ਸੋ ਸਤਿ ਸ਼੍ਰੀ ਅਕਾਲ ਜੀ। ਮੈਂ ਸਿਰਾ ਕੋਟਰ ਪੇਸ਼ ਹਾਂ ਲੈ ਕੇ ਇੱਕ ਹੋਰ ਨਵਾਂ ਸ਼ੋਅ ਦ ਸਿਰਾ ਕੋਟਰ ਸ਼ੋਅ ਪੋਡਕਾਸਟ ਫਰੋਮ ਹੋਮ। ਇਸ ਸ਼ੋਅ ਦਾ ਇੱਕ ਨਵਾਂ ਐਪੀਸੋਡ ਜਿਹਦੇ ਵਿੱਚ ਆਪਣੇ ਨਾਲ ਨੇ ਅੰਗਦਜੀਤ ਸਿੰਘ। ਅੰਗਦ ਇੱਕ ਡਾਟਾ ਇੰਜੀਨੀਅਰ ਨੇ ਤੇ ਕਮਾਲ ਦੀ ਗੱਲ ਦੇਖੋ, ਤੁਸੀਂ ਕਹਿੰਦੇ ਹੋ ਪੰਜਾਬੀ ਕੀ ਕੁਝ ਕਰੀ ਜਾਂਦੇ ਆ, ਡਾਟਾ ਇੰਜੀਨੀਅਰ ਵੀ ਹੈਗੇ ਆ ਪੰਜਾਬੀ। ਸੋ ਇਹ ਜਿਹੜਾ ਇਵੋਲਵ ਹੋ ਰਿਹਾ, ਇਹ ਜਿਹੜਾ ਤੁਸੀਂ ਕਹਿ ਸਕਦੇ ਹੋ ਪ੍ਰੋਫੈਸ਼ਨ ਅੱਜ ਦੀ ਡੇਟ ਦੇ ਵਿੱਚ, ਡਾਟਾ ਇੰਜੀਨੀਅਰਿੰਗ, ਡਾਟਾ ਸਾਇੰਸ, ਡਾਟਾ ਐਨਾਲਿਟਿਕਸ। ਸੋ ਇਹਦੇ ਬਾਰੇ ਆਪਾਂ ਪੂਰਾ ਗੱਲ ਕਰਾਂਗੇ ਇਸ ਪੋਡਕਾਸਟ ਦੇ ਵਿੱਚ, ਤੇ ਅੰਗਦ ਦੀ ਪੂਰੀ ਜਰਨੀ ਜਾਣਾਂਗੇ ਤੇ ਸੁਣਾਂਗੇ ਵੀ ਕਿਵੇਂ ਜੋਬ ਲਿੱਤੀ ਜਾਂਦੀ ਹੈ ਤੇ ਕਿਵੇਂ ਤੁਸੀਂ ਇਸ ਫੀਲਡ ਦੇ ਵਿੱਚ ਐਂਟਰ ਕਰ ਸਕਦੇ ਹੋ। ਸੋ ਅੰਗਦ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। थैंक यू सर, थैंक यू मैंने इनवाइट करने वास्ते। ये मेरा फर्स्ट पॉडकास्ट है, मैं थोड़ा नर्वस हूँ पर ठीक है। ਨਹੀਂ ਨਰਵਸ ਨਹੀਂ ਹੋਣਾ, ਇੱਥੇ ਨਰਵਸ ਜਮਾ ਨਹੀਂ ਹੋਣਾ। ਇਹ ਤੁਸੀਂ ਘਰ ਵਾਂਗੂ ਸਮਝਣੀ ਹੈ ਗੱਲ। ਤੁਸੀਂ ਆਪਦੇ जी ਭਰਾ ਦੇ ਸਾਹਮਣੇ ਬੈਠੇ ਹੋ, ਵੱਡਾ ਭਰਾ हाँ ਮੈਂ जी हाँ जी ਵੱਡਾ ਹੀ ਹੋਊਗਾ ਸ਼ਾਇਦ, ਚਲੋ ਇਹ 'ਚ। हाँ जी हाँ जी हाँ जी। ਤੇ ਤੁਸੀਂ ਸਟਾਰਟਿੰਗ 'ਚੋਂ ਅੰਗਦ ਸਟਾਰਟਿੰਗ 'ਚ ਜਰਨੀ ਦੱਸੋ ਵੀ ਕਿੱਦਾਂ ਤੁਹਾਡੀ ਜਰਨੀ ਸਟਾਰਟ ਹੋਈ, ਮਤਲਬ ਬੀਟੈਕ ਤੋਂ ਲੈ ਕੇ, ਬਿਲਕੁਲ ਬਚਪਨ 'ਚ ਨਹੀਂ ਜਾਣਾ। ਤੇ ਕਿੱਦਾਂ ਤੁਸੀਂ ਡਾਟਾ ਇੰਜੀਨੀਅਰਿੰਗ ਦੀ ਫੀਲਡ ਦੇ ਵਿੱਚ ਵੜੇ ਤੇ ਅੱਜ ਕਿਹੜੀ ਕੰਪਨੀ ਤੁਸੀਂ ਜੋਬ ਕਰ ਰਹੇ ਹੋ ਤੇ ਕੀ ਕੰਮ ਕਰ ਰਹੇ ਹੋ। ਫਿਰ ਆਪਾਂ ਹੌਲੀ ਹੌਲੀ ਜਿਹੜਾ ਸਵਾਲ ਜਵਾਬ ਅੱਗੇ ਕਰਦੇ ਜਾਵਾਂਗੇ। ਇੱਥੋਂ ਸਟਾਰਟ ਕਰਦੇ ਹਾਂ ਆਪਾਂ। ਲੈਟਸ ਗੋ। ठीक है सर, ठीक है सर, ठीक है। मेरा बीटेक मतलब ਜਿਹੜੀ ਡੇਟਾ ਇੰਜੀਨੀਅਰ ਜਰਨੀ ਹੈ, ਪਹਿਲੇ ਮੈਂ ਡੇਟਾ ਇੰਜੀਨੀਅਰ ਨਹੀਂ ਸੀ। ਸਭ ਤੋਂ ਪਹਿਲੀ ਗੱਲ ਤਾਂ ਮੈਂ ਸਟਾਰਟ ਕੀਤਾ ਹੈ ਮੋਬਾਈਲ ਐਪਲੀਕੇਸ਼ਨ ਡਿਵੈਲਪਮੈਂਟ ਤੋਂ। ਓਕੇ। ਇੱਕ ਟੂਲ ਕਿਟ ਸਾਡੇ ਕੋਲ ਹੁੰਦੀ ਹੈ ਗੂਗਲ ਦਾ, ਫਲਟਰ, ਬੜਾ ਪਪੂਲਰ ਹੈ ਅਗਰ ਤੁਸੀਂ ਫਲਟਰ। ਸਰਚ ਕਰੋਗੇ। ਤੇ ਮੈਂ ਪਹਿਲੇ ਫਲਟਰ ਡਿਵੈਲਪਰ ਚਾਲੂ ਕੀਤਾ ਸੀ, ਐਜ਼ ਇਨ ਲਾਈਕ ਸੈਕਿੰਡ 'ਚ ਮੈਂ ਕੋਡ ਸਿੱਖਣਾ ਚਾਲੂ ਕਰਤਾ ਸੀ। ਤੇ ਮੇਰਾ ਇਹੀ ਸੀ, ਮੈਂ ਮੋਬਾਈਲ ਐਪਲੀਕੇਸ਼ਨ ਡਿਵੈਲਪਮੈਂਟ ਕਰਨੀ, ਪਰ ਉਹ 'ਚ ਚੀਜ਼ ਸੀ, ਮੈਨੂੰ ਯੂਆਈਸ ਇੰਨੇ ਅੱਛੇ ਨਹੀਂ ਲੱਗਦੇ ਸੀ। ਮੈਨੂੰ ਓਕੇ। ਫੰਕਸ਼ਨੈਲਿਟੀਜ਼, ਲੌਜਿਕ, ਇਹ ਚੀਜ਼ਾਂ ਜ਼ਿਆਦਾ ਪਸੰਦ ਸੀ, ਪਰ ਮੈਨੂੰ ਯੂਆਈਸ ਦਾ ਇੰਨਾ ਸ਼ਾਇਦ ਸ਼ੌਂਕ ਨਹੀਂ ਆ ਸੀ। ਮੈਂ 2022 ਵਿੱਚ ਮੇਰੇ ਕਾਲਜ ਨੇ ਕਿਹਾ ਕਿ ਇੱਕ ਸਮੈਸਟਰ ਦਿੰਦੇ ਤੁਹਾਨੂੰ ਕਿ ਜਾਂ ਤੁਸੀਂ ਇੰਟਰਨਸ਼ਿਪ ਕਰ ਲਓ ਜਾਂ ਤੇ ਟ੍ਰੇਨਿੰਗ ਕਰ ਲਓ, ਸਾਨੂੰ ਇਹਦੇ 'ਚ ਸਰਟੀਫਿਕੇਟ ਚਾਹੀਦਾ, ਸਾਨੂੰ ਨਹੀਂ ਮਤਲਬ ਕਿ ਕਿੱਥੋਂ ਕੀ ਕੀਤਾ। ਅੱਛਾ। ਮੈਂ ਕਿਹਾ ਠੀਕ ਹੈ। ਮੈਂ ਮਤਲਬ ਮੈਨੂੰ ਤਾਂ ਇੱਦਾਂ ਸੀ ਮੈਂ ਦਿੱਲੀ, ਗੁੜਗਾਉਂ ਜਾਵਾਂ, ਮੈਨੂੰ ਇੰਨਾ ਹੈਗਾ ਨਹੀਂ ਸੀ ਕਿ ਮੈਂ ਸ਼ਾਇਦ ਕਿਤੇ ਦੂਰ ਜਾਵਾਂ ਜਿਵੇਂ ਬੈਂਗਲੋਰ, ਪੁਣੇ। ਪਰ ਕਿਸੇ ਨੇ ਮੈਨੂੰ ਕਿਹਾ ਬਸ ਕੰਨੀ ਬਾਤ ਆ ਕਿ ਤੂੰ ਬੈਂਗਲੋਰ ਜਾ ਕੇ ਦੇਖ। ਮੈਂ ਕਿਹਾ ਠੀਕ ਹੈ। ਉਸ ਟਾਈਮ ਜੌਬ ਅਪਲਾਈ ਕਰਨਾ ਬੜਾ ਸਿੰਪਲ ਹੁੰਦਾ ਸੀ, ਸ਼ਾਇਦ ਮੇਰੀ ਲਿੰਕਡਇਨ ਦੀ ਪ੍ਰੋਫਾਈਲ ਬੜੀ ਸਹੀ ਸੀ ਉਸ ਟਾਈਮ ਤੇ ਮੈਂ ਅਪਲਾਈ ਕੀਤਾ ਤੇ ਮੈਨੂੰ ਫਸਟ ਮੈਂ ਇੰਟਰਵਿਊ ਦਿੱਤਾ ਇੰਟਰਨਸ਼ਿਪ ਦਾ, ਮੇਰਾ ਕ੍ਰੈਕ ਹੋ ਗਿਆ। ਤੇ ਮੈਂ ਫਿਰ ਐਜ਼ ਐਨ ਮੋਬਾਈਲ ਐਪਲੀਕੇਸ਼ਨ ਇੰਟਰਨ ਮਤਲਬ ਬੈਂਗਲੋਰ ਚਲਾ ਗਿਆ। ਠੀਕ ਹੈ। ਉੱਥੇ ਮੈਂ ਕੁਛ 1-2 ਮਹੀਨੇ ਕੰਮ ਕੀਤਾ, ਬਟ ਮੈਂ ਰਿਅਲਾਈਜ਼ ਕੀਤਾ ਬਹੁਤ ਨੀਸ਼ ਲੈਵਲ ਸਟਾਰਟਅਪ ਹੈ, ਸ਼ਾਇਦ ਮੈਨੂੰ ਇੰਨਾ ਸਿੱਖਣ ਨੂੰ ਮਿਲੇਗਾ ਨਹੀਂ, ਕਿਉਂਕਿ ਮੇਰਾ ਜਿਹੜਾ ਹੈਡ ਸੀ ਉਹ ਫਾਈਨੈਂਸ ਵਿੱਚ ਹੈਗੇ ਸੀ। ਉਹ ਸਿਰਫ ਮੈਨੂੰ ਇੰਸਟਰਕਸ਼ਨ ਦਿੰਦੇ ਸੀ ਕਿ ਇਹ ਮੈਨੂੰ ਆਊਟਪੁੱਟ ਚਾਹੀਦੀ ਹੈ, ਮੈਨੂੰ ਦਿਖਣਾ ਚਾਹੀਦਾ। ਬਟ ਮੈਂ ਉਹੋ ਜਿਹਾ ਬੰਦਾ ਜੋ ਇੰਟਰਨਲੀ ਕੋਡ ਮਤਲਬ ਬਹੁਤ ਕੁਆਲਿਟੀ ਨਾਲ ਲਿਖਦਾ, ਮੈਨੂੰ ਉਹ ਇੱਕ ਸਟਰਕਚਰ ਚਾਹੀਦਾ, ਆਰਕੀਟੈਕਚਰ ਚਾਹੀਦਾ, ਮੈਂ ਉਹੋ ਜਿਹਾ ਬੰਦਾ ਹਾਂ। ਮੈਨੂੰ ਹੈਗਾ ਮੈਥੋਂ ਸ਼ਾਇਦ ਇੱਥੋਂ ਸਿੱਖਣ ਨੂੰ ਨਹੀਂ ਮਿਲੇਗਾ। ਸੋ ਮੈਂ ਸਵਿਚ ਕੀਤਾ, 15 ਦਿਨ ਦੇ ਅੰਦਰ ਸਵਿਚ ਕਰ ਲਿਆ। ਬੈਂਗਲੋਰ ਦੇ ਅੰਦਰ ਹੀ ਮੈਨੂੰ ਇੱਕ ਨਵੀਂ ਇੰਟਰਨਸ਼ਿਪ ਮਿਲ ਗਈ, ਅੱਛਾ। ਜਿੰਨਾ ਮੈਨੂੰ ਪਹਿਲੇ ਸਟਾਈਪੈਂਡ ਦੇ ਦਿੰਦੇ ਸੀ ਔਰ ਤੋਂ ਡਬਲ ਸਟਾਈਪੈਂਡ ਮੈਨੂੰ ਉੱਥੇ ਮਿਲ ਜਾਂਦਾ ਸੀ। ਕੀ ਬਾਤ ਹੈ। ਤੇ ਮੈਂ ਫਿਰ ਉੱਥੇ ਕਰਤਾ, ਉੱਥੇ ਮੈਨੂੰ ਕਾਫੀ ਚੀਜ਼ਾਂ ਸਿੱਖਣ ਲਈ ਮਿਲਿਆ, ਕਿਉਂਕਿ ਉਹ ਕਾਫੀ ਅੱਛਾ ਸਟਾਰਟਅਪ ਸੀ ਉਹਨਾਂ ਦਾ। ਉਹ ਇੱਕ ਯੂਕੇ ਬੇਸਡ ਸਟਾਰਟਅਪ ਸੀ ਤੇ ਉਹ ਵੀ ਮਤਲਬ ਪੇਮੈਂਟ ਐਪਲੀਕੇਸ਼ਨਸ ਬਣਾਉਂਦੇ ਸੀ, ਉਹਦੇ ਵਿੱਚ ਮੈਂ ਹੈਗਾ ਸੀ। ਪਰ ਮੈਨੂੰ ਹੌਲੀ ਹੌਲੀ ਰਿਅਲਾਈਜ਼ ਹੋਇਆ ਕਿ ਮੈਂ ਯੂਐਸ 'ਚ ਅੱਛਾ ਨਹੀਂ ਹੈਗਾ, ਮੈਨੂੰ ਸਵਿਚ ਹੀ ਕਰਨਾ ਪੈਣਾ। ਓਕੇ। ਇਸ ਤੋਂ ਬਾਅਦ ਮੈਂ ਵਾਪਿਸ ਆ ਗਿਆ, ਮਤਲਬ ਮੇਰਾ ਕਾਲਜ ਦਾ ਇੱਕ ਸਮੈਸਟਰ ਸੀ, ਉਹ ਸਮੈਸਟਰ ਕੱਢਣ ਤੋਂ ਬਾਅਦ ਮੈਂ ਵਾਪਿਸ ਜਦੋਂ ਮੈਂ ਸਮੈਸਟਰ ਕਰ ਲਿਆ, ਮੈਨੂੰ ਪਤਾ ਲੱਗਾ ਰਿਸੈਸ਼ਨ ਆ ਗਿਆ, ਹੁਣ ਅੱਛਾ, ਜੌਬ ਕਿਹੜੇ ਸਾਲ ਮਿਲਣਾ ਦੀ ਗੱਲ ਹੈ ਇਹ? ਇਹ 2023। 2023 ਚ ਰਿਸੈਸ਼ਨ ਆ ਗਿਆ। ਓਕੇ। ਹਾਂਜੀ ਹਾਂਜੀ, 2023 ਚ ਹੁਣ ਰਿਸੈਸ਼ਨ ਆ ਗਿਆ। ਤੇ ਡੇਟਾ ਇੰਜੀਨੀਅਰ ਦੀ ਸਭ ਤੋਂ ਮਾੜੀ ਗੱਲ ਮੈਨੂੰ ਲੱਗਦੀ, ਕਿਉਂਕਿ ਉੱਥੇ ਤੁਹਾਨੂੰ ਬਿਲਕੁਲ ਬੇਸਿਕ ਜੌਬ ਨਹੀਂ ਮਿਲ ਸਕਦੀ, ਬਿਨਾਂ ਐਕਸਪੀਰੀਅੰਸ ਤੋਂ ਜੌਬ ਨਹੀਂ ਮਿਲ ਸਕਦੀ। ਰਾਈਟ ਰਾਈਟ ਬਹੁਤ ਰਾਈਟ। ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਹੈ, ਕਿਉਂਕਿ ਡੇਟਾ ਵਿੱਚ ਤੁਹਾਨੂੰ ਥੋੜਾ ਐਕਸਪੀਰੀਅੰਸ ਲੈਣਾ ਹੀ ਪੈਂਦਾ। ਤੇ ਮੈਂ ਸੋਚਿਆ ਮੈਨੂੰ ਡੇਟਾ ਜੌਬ ਨਹੀਂ ਮਿਲ ਰਹੀ, ਮੈਂ ਚਲੋ ਸਟਾਰਟ ਕਰਨ ਵਾਸਤੇ ਵਾਪਿਸ ਮੋਬਾਈਲ ਐਪਲੀਕੇਸ਼ਨ ਚਾਲੂ ਕਰਦਾ, ਕਿਉਂਕਿ ਇਸ ਟਾਈਮ ਬਹੁਤ ਮਾੜਾ ਹਾਲ ਹੈ, ਕੁਛ ਚਾਲੂ ਕਰਦਾ। ਪਰ ਉੱਥੇ ਵੀ ਉਹੀ ਹਾਲ ਸੀ, ਕੁਛ ਸਿੱਖਣ ਨੂੰ ਨਹੀਂ ਮਿਲ ਰਿਹਾ ਸੀ। ਬਸ ਜਿਹੜੇ ਸਟਾਰਟਅਪਸ ਹੁੰਦੇ ਨੇ ਸਰਵਿਸ ਬੇਸਡ, ਜੋ ਬਸ ਕੰਮ ਤੁਹਾਡੇ ਕੋਲ ਕਢਾਉਂਦੇ ਨੇ, ਕੁਛ ਸਿੱਖਣ ਨੂੰ ਨਹੀਂ ਮਿਲਦਾ ਕਿ ਰੱਦੀ ਤੋਂ ਰੱਦੀ ਕੋਡ ਲਿਖੀ ਜਾਓ, ਕੰਮ ਕਰੀ ਜਾਓ। ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਮੈਂ ਉਹ ਜੌਬ ਛੱਡੀ। ਮੈਂ 1 ਮਹੀਨਾ ਮੈਂ ਕਿਹਾ ਮੈਂ ਰੁਕਦਾ ਇੱਥੇ ਬੈਂਗਲੋਰ। ਓਕੇ।
ਮੈਂ ਬੈਂਗਲੋਰ 1 ਮਹੀਨਾ ਰੁਕਿਆ। ਮੈਨੂੰ ਹੂੰ, 2 ਜੌਬ ਮੈਂ ਕਰੈਕ ਕੀਤੀਆਂ। ਅੱਛਾ। ਇੱਕ ਹੈਦਰਾਬਾਦ ਦੀ ਐਜ਼ ਡੇਟਾ ਪਲੈਟਫਾਰਮ ਇੰਜੀਨੀਅਰ ਹੂੰ, ਤੇ ਇੱਕ ਬੈਂਗਲੋਰ ਦੀ ਇੰਟਰਨਸ਼ਿਪ ਸੀ, ਡੇਟਾ ਇੰਜੀਨੀਅਰਿੰਗ ਇੰਟਰਨਸ਼ਿਪ। ਓਕੇ। ਤੇ ਮੈਂ ਕਿਹਾ ਠੀਕ ਹੈ, ਡੇਟਾ ਇੰਜੀਨੀਅਰਿੰਗ ਇੰਟਰਨਸ਼ਿਪ ਵਿੱਚ ਮੈਨੂੰ ਕਾਫੀ ਅੱਛਾ ਸਟਾਈਪੈਂਡ ਮਿਲ ਜਾਂਦਾ ਸੀ। ਅਗਰ ਮੈਂ ਤੁਹਾਨੂੰ ਦੱਸਦਾ 35,000 ਸਟਾਈਪੈਂਡ ਸੀ ਬੈਂਗਲੋਰ ਦੇ ਅੰਦਰ ਉਸ ਟਾਈਮ। ਓ ਮੈਨ! ਇੰਨੀ ਕੁ ਤਾਂ ਸੈਲਰੀ ਮੇਰੇ ਹੋਊਗੀ ਵਾਸਤੇ ਚੰਡੀਗੜ੍ਹ ਵਾਲਿਆਂ ਦੀ। ਹਾਂਜੀ, ਬਿਲਕੁਲ, ਉਹ ਬਹੁਤ ਵਧੀਆ ਸੀ। ਹਾਂ, ਤੇ ਮੈਂ ਕਿਹਾ ਠੀਕ ਹੈ, ਮੈਂ ਜੁਆਇਨ ਕਰਦਾ। ਹਾਂ, ਕਿਉਂਕਿ ਮੈਨੂੰ ਸ਼ਿਫਟ ਵੀ ਹੋਣਾ ਪੈਣਾ ਸੀ ਹੈਦਰਾਬਾਦ, ਇਸ ਕਰਕੇ ਮੈਂ ਇੱਕ ਤਾਂ ਪੋਜੀਸ਼ਨ ਵੀ ਫਰੀਜ਼ ਹੋ ਗਈ ਸੀ। ਤੇ ਹੂੰ, ਮੈਂ ਕਿਹਾ ਚਲੋ ਠੀਕ ਹੈ, ਮੈਂ ਜੁਆਇਨ ਕਰਦਾ। ਮੈਂ ਇਹਨਾਂ ਨੂੰ ਮੈਂ ਸਿਲੈਕਸ਼ਨ ਹੋ ਗਿਆ ਮੇਰਾ, ਤੇ ਮੈਂ ਉਸ ਜਗ੍ਹਾ ਸ਼ਿਫਟ ਹੋ ਗਿਆ। ਤੇ ਬਾਅਦ ਚੋਂ 1 ਹਫ਼ਤੇ ਬਾਅਦ ਮੈਨੂੰ ਕਹਿੰਦੇ ਕਿ ਤੁਹਾਡਾ ਅਸੀਂ ਇਹਨਾਂ ਨੂੰ ਔਨ ਬੋਰਡ ਨਹੀਂ ਕਰ ਸਕਦੇ। ਓਕੇ। ਮੈਂ ਇੰਨਾ ਕੰਪਲੈਕਸ ਇੰਟਰਵਿਊ ਦੇ ਕੇ ਗਿਆ, ਸਭ ਹੂੰ, ਕੁਛ ਮਤਲਬ ਕਰੈਕ ਕੀਤਾ, ਫਿਰ ਨਹੀਂ ਕੁਛ ਹੋਇਆ। ਹੂੰ, ਮੈਂ ਵਾਪਿਸ ਆਇਆ। ਮੈਂ ਕੁਛ ਹੋਰ ਇੱਕ ਹੋਰ ਜੌਬ ਜੁਆਇਨ ਕੀਤੀ ਬੈਕ ਐਂਡ ਡਿਵਲਪ ਵਿੱਚ। ਹੂੰ, ਤੇ ਉਹਨਾਂ ਨੇ 4 ਦਿਨ ਬਾਅਦ ਮੇਰਾ ਲੇ ਆਫ ਕਰਤਾ। ਓਕੇ। ਹੇਅਰ ਕਮਸ ਅ ਮੇਬੀ ਇਹਨਾਂ ਦਾ ਟਵਿਸਟ। ਹਾਇਰ ਐਂਡ ਫਾਇਰ ਵਾਲਾ ਟ੍ਰਿਕ ਹੋਵੇ ਉਹਨਾਂ ਦਾ ਕੁਛ, ਕਿ ਉਹਨਾਂ ਨੂੰ ਬਸ ਚਾਹੀਦਾ ਹੈ। ਹੂੰ, ਉੱਥੇ ਫਿਰ ਮੇਰੇ ਕੋਲ ਕੁਛ ਆਪਸ਼ਨ ਨਹੀਂ ਬਚਿਆ, ਫਿਰ ਮੈਨੂੰ ਸਟਾਰਟਿੰਗ ਤੋਂ ਕਰਨਾ ਪਿਆ ਸਰਚ। ਉਸ ਤੋਂ ਬਾਅਦ ਮੈਨੂੰ 2-3 ਮਹੀਨੇ ਲੱਗੇ, ਕਿਉਂਕਿ ਰਿਸੈਸ਼ਨ ਪੀਕ ਤੇ ਹੈਗਾ ਸੀ। ਹੂੰ, ਮਤਲਬ ਇਹੋ ਜਿਹਾ ਟਾਈਮ ਆ ਗਿਆ ਸੀ, ਮੈਨੂੰ ਹੋਗਾ ਕਿ ਮੈਂ ਅਨਪੇਡ ਕੰਮ ਕਰ ਲਾਂ, ਕੁਛ ਕਰਨਾ ਹੈ, ਮੈਂ ਵਿਹਲਾ ਨਹੀਂ ਬਹਿ ਹੂੰ, ਸਕਦਾ। ਹੂੰ, ਐਂਡ ਉਸ ਤੋਂ ਬਾਅਦ ਮੈਨੂੰ ਜਨਵਰੀ 'ਚ ਮੈਂ ਇੰਟਰਵਿਊ ਦਿੱਤਾ, ਹੂੰ, ਇੱਕ ਜੂਨੀਅਰ ਡੇਟਾ ਇੰਜੀਨੀਅਰ ਵਾਸਤੇ। ਐਂਡ ਦੈਨ ਮੈਨੂੰ ਜੂਨੀਅਰ ਡੇਟਾ ਇੰਜੀਨੀਅਰ ਦੀ ਜੌਬ ਮਿਲੀ ਇੱਕ ਸਟਾਰਟਅਪ ਵਿੱਚ। ਅੱਛਾ ਸਟਾਰਟਅਪ ਸੀ, ਵਧੀਆ ਸਟਾਰਟਅਪ ਸੀ, ਉਹ 'ਚ 50-60 ਲੋਕੀ ਹੈਗੇ ਸੀ। ਹੂੰ, ਹੂੰ, ਉੱਥੇ ਮੈਂ ਆ ਤੇ ਗਿਆ, ਪਰ ਮੇਰਾ ਹੂੰ, ਦਿਮਾਗ 'ਚ ਇੱਕ ਸੀ ਕਿ ਮੈਂ ਹੂੰ, ਪਹਿਲੇ ਵੀ ਵਧੀਆ ਕੰਪਨੀ ਕਰੈਕ ਕੀਤੀ ਸੀ, ਮੈਂ ਹੁਣ ਵੀ ਵਧੀਆ ਕੰਪਨੀ ਕਰੈਕ ਕਰਨੀ ਹੈ। ਅੱਛਾ। ਹੁਣ ਜਾਂ ਬਾਅਦ 'ਚੋਂ ਜਿੱਦਾਂ ਮਰਜ਼ੀ। ਹੂੰ, ਮੈਂ 8 ਮਹੀਨੇ ਲਾਏ ਅੱਛਾ, ਉੱਥੇ। ਉਸ ਤੋਂ ਬਾਅਦ ਮੈਂ ਇੰਟਰਵਿਊ ਦਿੱਤਾ ਯੂਨਾਈਟਿਡ ਏਅਰਲਾਈਨਸ 'ਚ। ਕਿਆ ਬਾਤ ਹੈ! ਯੂਨਾਈਟਿਡ ਏਅਰਲਾਈਨਸ ਮੈਨੂੰ ਮਤਲਬ ਕੋਈ ਹੈਗਾ ਨਹੀਂ ਸੀ ਕਿ ਸ਼ਾਇਦ ਮੈਨੂੰ ਮਿਲੇ ਇਹ ਜੌਬ, ਕਿਉਂਕਿ ਮੈਨੂੰ ਲੱਗਾ ਮੈਨੂੰ ਇੰਟਰਵਿਊ ਕਾਲ ਆ ਗਿਆ, ਮੇਰੇ ਵਾਸਤੇ ਨਈ ਅਚੀਵਮੈਂਟ ਹੈ। ਹੂੰ, ਹੂੰ, ਜਿਸ ਤਰ੍ਹਾਂ ਮੈਨੂੰ ਪਹਿਲੇ ਵੀ ਇੰਟਰਵਿਊ ਕਾਲ ਆਉਂਦੇ ਸੀ, ਮੈਨੂੰ ਰੇਜ਼ਰਪੇ, IBM, ਕਿਆ ਬਾਤ ਹੈ ਯਾਰ! ਟਾਈਗਰ ਐਨਾਲਿਟਿਕਸ, ਇੱਥੋਂ ਮੈਨੂੰ ਇੰਟਰਵਿਊਜ਼ ਕਾਲ ਆਏ ਆ। ਮੈਂ ਸ਼ਾਇਦ ਪਰ ਰਿਸੈਸ਼ਨ ਨਾ ਪੀਕ ਤੇ ਸੀ, ਤੁਹਾਡੇ ਕੋਲ ਐਕਸਪੀਰੀਅੰਸ ਮੰਗਦੇ ਸੀ ਉਸ ਟਾਈਮ ਤੇ। ਹੂੰ, ਤੇ ਮੈਨੂੰ ਲੱਗਾ ਸੀ ਚਲੋ ਇਹਦਾ ਵੀ ਮੈਨੂੰ ਇੰਟਰਵਿਊ ਕਾਲ ਆਇਆ, ਦੇਖਦਾ ਮੈਂ ਇੰਟਰਵਿਊ ਦੇ ਕੇ। ਮੈਂ ਹੂੰ, ਫਰਸਟ ਦਿੱਤਾ, ਮੈਂ ਕਲੀਅਰ ਹੋ ਗਿਆ। ਸੈਕਿੰਡ ਹਾਂ, ਦਿੱਤਾ, ਮੈਂ ਕਲੀਅਰ ਹੋ ਗਿਆ। ਠੀਕ ਹੈ। ਥਰਡ ਐਚਆਰ ਰਾਉਂਡ ਸੀ, ਹਾਂ, ਉਹ ਵੀ ਮੈਂ ਦਿੱਤਾ, ਮੈਂ ਕਲੀਅਰ ਹੋ ਗਿਆ। ਮੈਂ ਅੱਜ ਯੂਨਾਈਟਿਡ ਏਅਰਲਾਈਨਸ 'ਚ ਹੈਗਾ, ਮੈਂ 5 ਮਹੀਨੇ ਹੋ ਗਏ। ਕਿਆ ਬਾਤ ਹੈ ਭਾਈ, ਦੈਨ ਕਿਆ ਬਾਤ ਹੈ! ਐਸੋਸੀਏਟ ਡੇਟਾ ਸਿਰਾ, ਇੰਜੀਨੀਅਰ। ਕਿਆ ਸੋ ਬਾਤ ਹੈ! ਜਰਨੀ ਥੋੜੀ ਸਟਰਗਲ ਸੀ, ਪਰ ਠੀਕ ਹੈ। ਬਹੁਤ-ਬਹੁਤ ਮੁਬਾਰਕਾਂ ਯਾਰ, ਪਹਿਲਾਂ ਤੁਸੀਂ ਯੂਨਾਈਟਿਡ ਏਅਰਲਾਈਨਸ 'ਚੋਂ। ਥੈਂਕ ਯੂ ਸੋ ਤੇ ਮਚ। ਅੰਗਦ, ਇੱਕ ਚੀਜ਼ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੇ ਸੁਣ ਰਹੇ ਆ, ਉਹਨਾਂ ਵਾਸਤੇ ਵੀ ਪੁੱਛਣਾ ਚਾਹੁੰਦਾ, ਉਹਨਾਂ ਦੇ ਬਿਹਾਫ ਤੇ ਪੁੱਛਣਾ ਚਾਹੁੰਦਾ। ਡੇਟਾ ਡੇਟਾ ਇੰਜੀਨੀਅਰ ਹੁੰਦਾ ਕੀ ਹੈ ਪਹਿਲੀ ਗੱਲ ਤਾਂ? ਜੇ ਇੱਕ ਮਤਲਬ ਇੱਕ ਬੱਚਾ ਸਮਝ ਲਓ, ਕੋਈ BCA ਕਰ ਰਿਹਾ, ਕੋਈ BTech ਕਰ ਰਿਹਾ, ਉਹ ਤੁਹਾਡੀ ਗੱਲ ਸੁਣ ਰਿਹਾ ਕਿ ਡੇਟਾ ਇੰਜੀਨੀਅਰ ਨੇ ਭਾਜੀ, ਤੇ ਇਹ ਹੈ ਕੀ ਚੀਜ਼ ਡੇਟਾ ਇੰਜੀਨੀਅਰ? ਸੌਫਟਵੇਅਰ ਇੰਜੀਨੀਅਰ ਸੁਣਿਆ, ਵਾਟ ਇਜ਼ ਡੇਟਾ ਇੰਜੀਨੀਅਰ? ਦੇਖੋ, ਡੇਟਾ ਇੰਜੀਨੀਅਰ ਦਾ ਮੇਨ ਕੰਮ ਹੈ ਰॉ ਡੇਟਾ ਨੂੰ ਲੈ ਕੇ ਆਣਾ। ਹੂੰ, ਕੋਈ ਵੀ ਰॉ ਡੇਟਾ ਹੋ ਸਕਦਾ ਹੈ। ਫॉर ਹੂੰ, ਐਗਜ਼ਾਮਪਲ ਕੋਈ ਐਪ ਹੈ, ਹੂੰ, ਉਹ ਆਪਣੇ ਇਵੈਂਟਸ ਜਨਰੇਟ ਕਰ ਰਿਹਾ ਲਗਾਤਾਰ, ਉਹ ਕਿੱਥੇ ਸਟੋਰ ਹੋ ਰਹੇ ਹੈ? ਹੂੰ, ਉਹ ਰॉ ਡੇਟਾ ਹੈ, ਉਹ ਕਿਸੇ ਕੰਮ ਦਾ ਨਹੀਂ ਹੈਗਾ। ਮੰਨ ਲਓ ਈਮੇਲਸ ਹੈ, ਉਹ ਈਮੇਲਸ ਜਨਰੇਟ ਹੋ ਰਹੀਆਂ ਨੇ, ਉਹ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਉਹ ਕਿਤੇ ਹੂੰ, ਸਟੋਰ ਪਈਆਂ ਹੋਈਆਂ ਫਾਲਤੂ। ਅਗਰ ਠੀਕ, ਕੋਈ ਬਿਜ਼ਨਸ ਵਾਲਾ ਬੰਦਾ ਆਏਗਾ ਐਂਡ ਕਹੇਗਾ ਮੈਨੂੰ ਕਿ ਅੰਗਦ ਮੈਨੂੰ ਇਹ ਦੱਸ ਕਿ ਇਸ ਮਹੀਨੇ ਕਿੰਨੇ ਲੋਕਾਂ ਕੋਲੋਂ ਈਮੇਲ ਗਈਆਂ ਹੂੰ, ਤੇ ਕਿੰਨੇ ਲੋਕਾਂ ਕੋਲੋਂ ਮਤਲਬ ਈਮੇਲ ਕਿਸੇ ਨੇ ਖੋਲੀ, ਕਿਸੇ ਕੋ ਨਹੀਂ ਪਹੁੰਚੀ। ਇਹ ਪਰ ਡੇਟਾ ਤਾਂ ਓਦਾਂ ਪਿਆ ਨਾ, ਹੂੰ, ਉਹਨੂੰ ਮੈਨੂੰ ਲੈ ਕੇ ਆਣਾ ਪੈਣਾ, ਪ੍ਰੋਸੈਸ ਕਰਨਾ ਪੈਣਾ, ਉਹਨੂੰ ਕਲੀਨ ਕਰਨਾ ਪੈਣਾ, ਤੇ ਮੈਂ ਕਿੱਥੇ ਲਾਈਕ ਸਟੋਰ ਕਰਾਂਗਾ ਉਹ ਡੇਟਾ ਪ੍ਰੋਸੈਸ ਕਰਕੇ। ਸੋ ਡੇਟਾ ਇੰਜੀਨੀਅਰ ਦਾ ਮੇਨ ਕੰਮ ਹੈ ਡੇਟਾ ਨੂੰ ਐਕਸਟ੍ਰੈਕਟ ਕਰਨਾ, ਪ੍ਰੋਸੈਸ ਕਰਨਾ। ਕਿਵੇਂ ਹੂੰ, ਪ੍ਰੋਸੈਸ ਹੋਏਗਾ, ਕਿਵੇਂ ਸਟੋਰ ਹੋਏਗਾ, ਉਹਦੇ ਤੇ ਅਗਰ ਮੈਂ ਐਨਾਲਿਟਿਕਸ ਪਰਫਾਰਮ ਕਰਨਾ ਤੇ ਕਿਵੇਂ ਉਹ ਤੋਂ ਮੈਂ ਕਰਾਵਾਂਗਾ ਐਨਾਲਿਟਿਕਸ ਪਰਫਾਰਮ। ਇਹ ਓਕੇ, ਡੇਟਾ ਇੰਜੀਨੀਅਰ ਦਾ, ਮੈਂ ਇਹਨੂੰ ਹੀ ਕਹਿੰਦੇ ਕੋਰ ਡੇਟਾ ਇੰਜੀਨੀਅਰਿੰਗ। ਓਕੇ, ਸਟੋਰੇਜ, ਪ੍ਰੋਸੈਸਿੰਗ, ਐਨਾਲਿਟਿਕਸ, ਓਕੇ, ਇਹ ਕੋਰ ਡੇਟਾ ਇੰਜੀਨੀਅਰਿੰਗ ਹੈਗੀ ਹੈ। ਠੀਕ ਹੈ। ਤੇ ਇਹਦੇ 'ਚ ਤੁਸੀਂ ਕੀ ਸਕਿੱਲਸ ਤੁਹਾਡੇ ਆ ਜਿਹੜੇ ਮਾਸਟਰ ਕਰਨੇ ਪੈਣੇ ਆਪਾਂ ਨੂੰ ਡੇਟਾ ਇੰਜੀਨੀਅਰ ਬਣਨ ਵਾਸਤੇ? ਪਹਿਲੇ ਤੇ ਕੰਪਨੀਜ਼ ਤੁਹਾਡਾ ਸਿਰਫ ਪਾਈਥਨ ਤੇ SQL ਦੇਖਦੀਆਂ ਸੀ ਕਿ ਤੁਹਾਨੂੰ ਅਗਰ ਪਾਈਥਨ SQL ਆਉਂਦਾ ਹੈ
ਅਗਰ ਤੁਸੀਂ SQL ਇੰਟਰਮੀਡੀਏਟ, ਬਹੁਤ ਬੇਸਿਕ ਨਹੀਂ, ਇੰਟਰਮੀਡੀਏਟ ਤੁਹਾਨੂੰ SQL ਆਉਂਦਾ ਹੈ, ਤੁਹਾਨੂੰ ਪਾਈਥਨ ਆਉਂਦਾ ਹੈ, ਤੁਸੀਂ ਇੱਕ ਡੇਟਾ ਇੰਜੀਨੀਅਰਿੰਗ ਦੀ ਜੌਬ ਵਾਸਤੇ ਜਾ ਰਹੇ ਹੋ। ਪਰ ਅੱਜ ਕੱਲ੍ਹ ਟੂਲਸ ਬਹੁਤ ਸਾਰੇ ਆ ਗਏ ਆ। ਸੋ ਮੈਂ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਸੁਜੈਸਟ ਕਰਾਂਗਾ ਪਾਈਥਨ SQL ਤੇ ਕਰੋ ਇੰਟਰਮੀਡੀਏਟ ਲੈਵਲ ਦੀ। ਨਾਲ ਦੇ ਨਾਲ ਇੱਕ ਟੂਲ ਹੁੰਦਾ ਹੈ ਅਪਾਚੇ ਸਪਾਰਕ। ਉਹ ਡੇਟਾ ਜਿਹੜਾ ਮੈਂ ਤੁਹਾਨੂੰ ਗੱਲ ਦੱਸੀ ਨਾ ਕਿ ਡੇਟਾ ਪ੍ਰੋਸੈਸ ਹੁੰਦਾ ਹੈ, ਅੱਜ ਕੱਲ੍ਹ ਉਹੀ ਟੂਲ ਯੂਜ਼ ਹੁੰਦਾ ਹੈ ਅਪਾਚੇ ਸਪਾਰਕ ਫॉर ਪ੍ਰੋਸੈਸਿੰਗ। ਅਪਾਚੇ ਸਪਾਰਕ ਅਪਾਚੇ ਸਪਾਰਕ ਦੇਖੋ, ਅਗਰ ਤੁਹਾਡੇ ਕੋਲ ਟੈਰਾਬਾਈਟਸ ਪੈਟਾਬਾਈਟਸ ਤੇ ਡੇਟਾ ਹੈ ਤਾਂ ਤੁਸੀਂ ਇਹਨੂੰ ਪ੍ਰੋਸੈਸ ਕਿੱਦਾਂ ਕਰੋਗੇ, ਹੈ ਨਾ? ਪ੍ਰੋਸੈਸ ਸੋ ਇਨ ਦਾ ਸੈਂਸ ਆਪਾਂ ਵਰਡ ਯੂਜ਼ ਕਰ ਰਹੇ ਹਾਂ ਪ੍ਰੋਸੈਸ, ਜੋ ਮੈਂ ਸਮਝ ਪਾ ਰਿਹਾ ਦੇਖੋ ਨਾ, ਤੇ ਮੈਂ ਇਹਨਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਦਾ ਜੋ ਦੇਖ ਰਹੇ ਆ ਕਿ ਡੇਟਾ ਇੱਕ ਸਰਵਰ ਦੇ ਵਿੱਚ, SQL ਸਰਵਰ ਦੇ ਵਿੱਚ ਆਪਣੇ ਕੋਲ ਬਹੁਤ ਸਾਰਾ ਪਿਆ, ਤੇ ਉਹਨੂੰ ਆਪਾਂ ਕੱਢਣਾ ਸਰਵਰ ਚੋਂ, ਉਹਨੂੰ ਰੀਡੇਬਲ ਫਾਰਮ ਦੇ ਵਿੱਚ ਪਾਉਣਾ ਇੱਕ ਲੇਮਨ ਟਰਮ ਦੇ ਵਿੱਚ, ਤਾਂ ਕਿ ਆਪਾਂ ਉਹਨੂੰ ਸਮਝ ਸਕੀਏ, ਰਾਈਟ? ਦਿਸ ਇਜ਼ ਵਾਟ ਡਾਟਾ ਇੰਜੀਨੀਅਰਿੰਗ, ਲਾਈਕ ਯੂ ਨੋ ਵੀ ਇੱਕ ਇਦਾਂ ਆਪਾਂ ਕਹਿ ਸਕਦੇ ਹਾਂ ਕਿ ਡਾਟਾ ਇੰਜੀਨੀਅਰਿੰਗ ਇਹ ਚੀਜ਼ ਹੈ। ਤੇ ਅਪਾਚੇ ਸਪਾਰਕ, ਹਾਂਜੀ ਮੈਂ ਤੁਹਾਨੂੰ ਬਹੁਤ ਬੇਸਿਕ ਦਾ ਦੱਸਦਾ ਪ੍ਰੋਸੈਸ ਦਾ ਮਤਲਬ ਕੀ ਹੈ। ਤੁਹਾਡੇ ਕੋਲ ਇੱਕ ਟੇਬਲ ਹੈ ਕਸਟਮਰ ਨਾਮ ਦਾ, ਔਰ ਚ ਇੱਕ ਫੁੱਲ ਨੇਮ ਨਾਮ ਦਾ ਇੱਕ ਕਾਲਮ ਹੈ, ਕਿਸੇ ਦਾ ਫੁੱਲ ਨੇਮ ਹੈ, ਜਿਵੇਂ ਮੇਰਾ ਹੈ ਅੰਗਦਜੀਤ ਸਿੰਘ, ਰਾਈਟ। ਮੈਨੂੰ ਰਿਕੁਆਇਰਮੈਂਟ ਆਂਦੀ ਜੀ ਅੰਗਦ ਤੁਸੀਂ ਕੰਮ ਕਰੋ, ਇਹ ਨੇਮ ਕਾਲਮ ਲਓ, ਫੁੱਲ ਨੇਮ ਜਿਹੜਾ ਹੈਗਾ ਉਹ ਚ ਕੀ ਕਰੋ, ਤੁਸੀਂ ਇਹਨੂੰ ਦੋ ਕਾਲਮ ਚ ਵੰਡ ਦਿਓ, ਫਸਟ ਨੇਮ ਲਾਸਟ ਨੇਮ। ਫਸਟ ਨੇਮ ਮੇਰਾ ਹੋਗਾ ਅੰਗਦਜੀਤ, ਫਿਰ ਲਾਸਟ ਨੇਮ ਸਿੰਘ ਹੋ ਗਿਆ, ਇਹ ਪ੍ਰੋਸੈਸ ਹੋ ਗਿਆ। ਤੁਸੀਂ ਇਹੀ ਡੇਟਾ ਕੱਢਿਆ ਤੇ ਪ੍ਰੋਸੈਸ ਕਰਤਾ, ਇਹ ਬਹੁਤ ਬੇਸਿਕ ਪ੍ਰੋਸੈਸਿੰਗ ਹੋ ਗਈ ਨਾ। ਹੁਣ ਕੋਈ ਜਿਸ ਤਰ੍ਹਾਂ ਮੈਂ ਯੂਨਾਈਟਿਡ 에ਅਰਲਾਈਨਸ 'ਚ ਕੰਮ ਕਰਦਾ, ਮੇਰੇ ਕੋ ਮੰਨ ਲਓ ਟਿਕਟ ਦਾ ਡੇਟਾ ਆਉਂਦਾ, ਹਨਾ, ਤੇ ਮੈਂ ਡੇਟਾ ਵੇਖਦਾ ਪਿਆ। ਹੁਣ ਟਿਕਟ ਦੇ ਜਿਹੜਾ ਡੇਟਾ ਹੁੰਦਾ ਹੈ ਉਹ 'ਚ ਸਾਡੇ ਕੋਲ ਆਈ ਥਿੰਕ PNR ਜਿਹੜਾ ਨੰਬਰ ਹੁੰਦਾ, ਤੁਸੀਂ ਸੁਣਿਆ ਨਾ PNR ਨੰਬਰ, ਤੇ ਯੂਨਾਈਟਿਡ 에ਅਰਲਾਈਨਸ ਜਾਂ ਹੋਰ 에ਅਰਲਾਈਨਸ 'ਚ 6 ਨੰਬਰ ਦਾ ਆਪਣਾ PNR ਨੰਬਰ ਹੁੰਦਾ। ਓਕੇ, ਹੁਣ ਮੈਂ ਡੇਟਾ ਦੇਖਦਾ ਪਿਆ ਤੇ ਮੈਂ ਚੈੱਕ ਕੀਤਾ, ਇੱਕ ਰੋ 'ਚ 5 ਨੰਬਰ ਲਿਖੇ ਹੈ, ਇੱਕ ਰੋ 'ਚ 5 ਨੰਬਰ ਲਿਖੇ, ਓਕੇ। ਇੱਕ ਰੋ ਵਿੱਚ ਮੇਰੇ ਕੋਲ ਡੇਟਾ ਆਇਆ ਜਿਹਦੇ ਵਿੱਚ ਮੈਂ ਦੇਖਿਆ 5 ਨੰਬਰ ਦੀ ਇੱਕ ਚੀਜ਼ ਹੈਗੀ ਹੈ, ਜੋ ਟਿਕਟ 6 ਨੰਬਰ ਦਾ ਹੋਣਾ ਚਾਹੀਦਾ, ਇਹ 5 ਦਾ ਹੈਗਾ, ਮਤਲਬ ਇਹ ਗਲਤ ਹੈ, ਕਰਪਟ ਡੇਟਾ ਹੈ, ਇਹਨੂੰ ਮੈਂ ਲੈ ਨਹੀਂ ਸਕਦਾ। ਬਸ ਇਹੀ ਪ੍ਰੋਸੈਸਿੰਗ ਹੈ, ਜੋ ਰਿਕੁਆਇਰਮੈਂਟ ਆਂਦੀ ਉਸ ਅਕੋਰਡਿੰਗ ਅਸੀਂ ਪ੍ਰੋਸੈਸ ਕਰਨਾ। ਹੁਣ ਇਹ ਡੇਟਾ ਕਲੀਨ ਹੋ ਗਿਆ, ਮੈਂ ਉਹ 5 ਵਾਲਾ ਕੱਢਦਾ ਬਾਅਦ 'ਚ, ਹੁਣ ਮੈਂ ਸਟੋਰ ਕਰਤਾ, ਮਤਲਬ ਮੇਰੇ ਕੋਲ ਕਲੀਨ ਡੇਟਾ ਹੈ। ਸਟੋਰ ਕਾਹਦੇ 'ਚ ਕਰਿਆ ਫਿਰ ਇਹ? ਸਟੋਰ ਬੜੇ ਅਲੱਗ-ਅਲੱਗ ਤੁਹਾਡੇ ਡੈਸਟੀਨੇਸ਼ਨਸ ਹੋ ਸਕਦੇ ਹੈ, ਤੁਹਾਡਾ SQL ਡੇਟਾਬੇਸ ਹੋ ਸਕਦਾ ਹੈ, NoSQL ਹੋ ਸਕਦਾ ਹੈ, ਆਬਜੈਕਟ ਸਟੋਰੇਜ ਜਿਵੇਂ S3 ਹੋ ਸਕਦਾ ਹੈ, ਕੋਈ ਫਾਈਲ ਨਾਰਮਲ ਤੁਸੀਂ ਲੋਕਲੀ ਵੀ ਸਟੋਰ ਕਰਾ ਸਕਦੇ ਹੋ ਅਗਰ ਕਿਸੇ ਨੂੰ ਚਾਹੀਦਾ ਤਾਂ। ਓਕੇ, ਮੇਕ ਸੈਂਸ। ਯੈਸ, ਮਤਲਬ ਤੁਸੀਂ ਡਾਟਾ ਕਿਸੇ ਸੋਰਸ ਚੋਂ ਕੱਢ ਕੇ ਉਹਨੂੰ ਇੱਕ ਹੋਰ ਸੋਰਸ 'ਚ ਕਨਵਰਟ ਕਰਦੇ ਹੋ, ਕਲੀਨ ਕਰਦੇ ਹੋ ਬੇਸਿਕਲੀ। ਕਲੀਨ ਕਰਨ ਤੋਂ ਬਾਅਦ ਉਹਨੂੰ ਸੈੱਟ ਕਰਕੇ, ਚੈੱਕ ਕਰਕੇ, ਫਿਲਟਰ ਕਰਕੇ, ਵਧੀਆ ਪ੍ਰੋਸੈਸਿੰਗ ਕਰਕੇ, ਦਿਸ ਇਜ਼ ਕਾਲਡ ਵਧੀਆ ਬੇਸਿਕਲੀ ਪ੍ਰੋਸੈਸਿੰਗ ਪ੍ਰੋਸੈਸਿੰਗ। ਕਰਕੇ, ਇਹ ਪ੍ਰੋਸੈਸਿੰਗ ਹੈ। ਜੀ, ਯੈਸ, ਤੇ ਹੁਣ ਜੀ, ਅਪਾਚੇ ਸਪਾਰਕ ਇੱਥੇ ਕੀ ਕੰਮ ਕਰਦਾ ਹੈ ਇਸ ਰੋਲ ਦੇ ਵਿੱਚ, ਇਸ ਹੁਣ ਪ੍ਰੋਸੈਸ ਦੇ ਵਿੱਚ ਹੁਣ ਕੀ ਹੈਲਪ ਕਰਦਾ ਹੈ? ਜੀ, ਹੁਣ ਮੰਨ ਲਓ ਕਿ ਤੁਹਾਡੇ ਕੋਲ 1 ਟੈਰਾਬਾਈਟ ਦਾ ਡੇਟਾ ਹੈ, ਹਨਾ, ਤੁਸੀਂ ਨਾਰਮਲੀ ਤਾਂ ਉਹਨੂੰ ਪ੍ਰੋਸੈਸ ਨਹੀਂ ਕਰ ਸਕਦੇ ਕਿਉਂਕਿ ਉਹ ਬਹੁਤ ਹੈਵੀ ਹੈ, ਤੇ ਅਪਾਚੇ ਸਪਾਰਕ ਤੁਹਾਨੂੰ ਅਲਾਉ ਕਰਦਾ ਹੈ ਕਿ ਤੁਸੀਂ ਉਹ ਡੇਟਾ ਲੈ ਕੇ ਆਓ ਮੇਰੇ ਕਲਸਟਰ 'ਚ। ਉਹ ਕਲਸਟਰ ਕੀ ਹੈ, ਹੋਗਾ ਸਾਡਾ ਪੈਰਲਲ ਐਗਜ਼ੀਕਿਊਸ਼ਨ ਦਿੰਦਾ ਤੁਹਾਨੂੰ, ਮਲਟੀ ਕਲਸਟਰ ਹੈ। ਓਕੇ, ਤੁਹਾਡੀ ਅਗਰ ਇੱਕ ਫਾਈਲ ਹੈ ਇੱਕ ਪੈਟਾਬਾਈਟ ਦੀ ਕੋਈ, ਤੇ ਉਹਨੂੰ ਡਿਵਾਈਡ ਕਰ ਦੇਗਾ ਅਲੱਗ ਆਪਣਾ ਫਾਈਲ ਸਾਈਜ਼ਸ ਵਿੱਚ, ਹਨਾ। ਇੱਕ ਮਾਸਟਰ ਨੋਡ ਹੋਏਗਾ, ਉਹਦੇ ਅੰਦਰ ਬਹੁਤ ਸਾਰੇ ਹੋਰ ਕੰਪਿਊਟਰਸ ਹੋਣਗੇ। ਲੇਮਨ ਟਰਮ 'ਚ ਕਹਾਂ, ਇੱਕ ਕੰਪਿਊਟਰ ਪ੍ਰੋਸੈਸਿੰਗ ਨਹੀਂ ਕਰ ਰਿਹਾ ਉੱਥੇ, ਤੁਹਾਡਾ ਇੱਕ CPU ਨਹੀਂ ਕਰ ਰਿਹਾ, ਮਲਟੀਪਲ ਪ੍ਰੋਸੈਸਿੰਗ ਹੋ ਰਹੀ ਹੈ ਇੱਕੋ ਟਾਈਮ ਤੇ। ਓਕੇ, ਉਹਨੂੰ ਸਾਰਾ ਕੰਬਾਈਨ ਕਰਕੇ ਫਿਰ ਉਹ ਤੁਹਾਡਾ ਅੱਗੇ ਪ੍ਰੋਸੈਸ ਕਰਦਾ ਹੈ ਉਸ ਚੀਜ਼ ਨੂੰ। ਇਹ ਅਪਾਚੇ ਸਪਾਰਕ ਕੰਮ ਕਰਦਾ ਬੇਸਿਕਲੀ। ਯੈਸ, ਹਾਂਜੀ। ਡੇਟਾ ਨੂੰ ਇਸ ਤੋਂ ਪਹਿਲੇ ਹਡੂਪ ਸੀ, ਹੁਣ ਅਪਾਚੇ ਸਪਾਰਕ ਆ ਗਿਆ। ਹਡੂਪ, ਓਕੇ। ਬੇਸਿਕਲੀ ਤੁਸੀਂ ਮਤਲਬ ਮਲਟੀਪਲ ਐਗਜ਼ੀਕਿਊਸ਼ਨ ਡਾਟਾ ਦੀ ਜਿਹੜੀ ਪ੍ਰੋਸੈਸਿੰਗ ਕਰਾਣੀ ਆ ਉਹ ਅਪਾਚੇ ਸਪਾਰਕ ਕੰਮ ਕਰਾਉਂਦਾ। ਅਪਾਚੇ ਸਪਾਰਕ, ਜੀ। ਤੇ ਇਹ ਜੇ ਸਿੱਖਣਾ ਹੋਵੇ ਕਿਸੇ ਨੇ, ਇਹਦੇ ਸੋਰਸਿਸ ਵਗੈਰਾ ਕਿੱਥੋਂ ਮਿਲਦੇ ਨੇ? YouTube ਤੇ ਹੈਗੇ ਅਵੇਲੇਬਲ? ਹਾਂਜੀ, YouTube ਤੇ ਤੁਸੀਂ ਸਿੱਖ ਸਕਦੇ ਹੋ। ਅਗਰ ਤੁਸੀਂ ਮਤਲਬ ਹਿੰਦੀ ਜਾਂ ਇੰਗਲਿਸ਼ 'ਚ ਜ਼ਿਆਦਾ ਹੈਗੇ, ਪੰਜਾਬੀ 'ਚ ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ ਨੇ। ਨਹੀਂ, ਚਲੋ ਹਿੰਦੀ 'ਚ ਸਮਝਦੇ ਆਪਣੇ ਲੋਕ। ਹਾਂਜੀ, ਤੇ ਤੁਸੀਂ ਅਗਰ ਅਪਾਚੇ ਸਪਾਰਕ ਟਿਊਟੋਰੀਅਲਸ ਲਿਖੋਗੇ ਤੇ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਅਗਰ ਇੰਗਲਿਸ਼ 'ਚ ਤੁਸੀਂ ਦੇਖਣਾ ਚਾਹੁੰਦੇ ਹੋ ਵਧੀਆ ਕੰਟੈਂਟ, ਕਿਉਂਕਿ ਵਧੀਆ ਕੰਟੈਂਟ ਮੈਂ ਵੇਖਦਾ ਕਈ ਵਾਰ ਨਾ ਇੰਗਲਿਸ਼ 'ਚ ਹੁੰਦਾ,
ਹਾਂ ਅਸੀਂ ਹਿੰਦੀ 'ਚ ਲੱਭਦੇ ਹਾਂ, ਪਰ ਇੰਗਲਿਸ਼ 'ਚ ਕੰਟੈਂਟ ਕਈ ਵਾਰ ਬਹੁਤ ਵਧੀਆ ਹੁੰਦਾ। ਇੱਕ ਚੈਨਲ ਬਿਲਕੁਲ ਹੈ ਡੇਟਾ ਇੰਜੀਨੀਅਰਿੰਗ ਨਾਮ ਦਾ, ਉਹ ਤਮਿਲਨਾਡੂ ਦਾ ਬੰਦਾ ਹੈ। ਉਹ ਇੰਗਲਿਸ਼ 'ਚ ਵੀ ਤੇ ਤਮਿਲ 'ਚ ਕਰਦਾ ਹੈ, ਤੇ ਓਕੇ ਇੰਗਲਿਸ਼ ਵਾਲਾ ਕਦੀ ਦੇਖੋਗੇ, ਬਹੁਤ ਵਧੀਆ ਉਹ, ਬਹੁਤ ਵਧੀਆ ਓਕੇ ਸਮਝਾਉਂਦਾ ਉਹ ਬੰਦਾ। ਇਹ ਤੁਹਾਡੀ ਜਿਹੜੀ ਗੱਲ ਹੈ ਨਾ ਮੈਂ ਵੱਡੀ ਕਰਦਾ ਹੋਰ ਆਪਣੇ ਹੂੰ, ਵਾਲੇ ਸੀਰੀਅਸਲੀ ਗੱਲ ਬਹੁਤ ਵਧੀਆ ਪੁਆਇੰਟ ਤੁਸੀਂ ਦੱਸਿਆ। ਹੂੰ, ਆਪਾਂ ਹੂੰ, ਨੂੰ ਕੀ ਪ੍ਰੋਬਲਮ ਆ ਬੇਸਿਕਲੀ ਪੰਜਾਬੀਆਂ ਦੀ ਉਹ ਗੱਲ ਕਰ ਰਿਹਾ ਮੈਂ ਕਿ ਹੂੰ, ਆਪਾਂ ਹਿੰਦੀ 'ਚ ਬੜਾ ਭੱਜਦੇ ਹਾਂ ਯਾਰ ਕਿ ਇੰਗਲਿਸ਼ ਨਾ ਸਾਨੂੰ ਦੇਖਣੀ ਪਵੇ। ਪਰ ਹੂੰ, ਮੈਂ ਤੁਹਾਨੂੰ ਅੱਜ ਇਸ ਪੋਡਕਾਸਟ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਆਈਟੀ ਚੁਣਨ ਦੀ ਸੁਪਨੇ ਸੋਚ ਰਹੇ ਹੋ ਨਾ ਤਾਂ ਹੂੰ, ਇੰਗਲਿਸ਼ ਨੂੰ ਤਾਂ ਯੂਜ਼ ਟੂ ਹੋ ਜਾਓ। ਇਹ ਤਾਂ ਹੂੰ, ਫੰਡਾਮੈਂਟਲ ਹੈ, ਬੇਸਿਕ ਹਾਂਜੀ, ਰਿਕੁਆਇਰਮੈਂਟ ਹੈ ਇਹ ਆਈਟੀ ਦੀ। ਤੇ ਹੂੰ, ਜੇ ਹੂੰ, ਤੁਸੀਂ ਇੰਗਲਿਸ਼ ਤੇ ਮਾਸਟਰ ਕਰ ਲਿਆ ਨਾ, ਹੁਣ ਚੈਟ ਜੀਪੀਟੀ ਆ ਗਿਆ, ਸੋ ਕੁਛ ਜੀਪੀਟੀਆਂ ਤੇ ਚੱਲ ਰਿਹਾ ਸਾਰਾ ਕੰਮ, ਏਆਈ ਤੇ ਮੋਸਟਲੀ ਤੁਸੀਂ ਡਿਪੈਂਡੈਂਟ ਹੋ ਚੁੱਕੇ ਹੋ। ਤੇ ਹੂੰ, ਹਲੇ ਵੀ ਤੁਸੀਂ ਇੰਗਲਿਸ਼ ਤੋਂ ਡਰੋਗੇ ਵੀ ਨਹੀਂ ਯਾਰ ਸਾਡਾ ਸਰ ਜੇ, ਤਾਂ ਫਿਰ ਤਾਂ ਮੇਰਾ ਵੀਰ ਭੁੱਲ ਜਾਓ, ਕਿਸੇ ਪਾਸੇ ਹੋਰ ਕਰ ਲਓ, ਆਈਲੈਸ ਕਰ ਲਓ, ਉੱਧਰ ਵੀ ਤਾਂ ਇੰਗਲਿਸ਼ ਸਿੱਖਣੀ ਪੈਂਦੀ ਹੈ, ਇਹ ਤਾਂ ਚੰਗਾ ਹਾਂਜੀ, ਹਾਂਜੀ, ਆਹ ਕਰ ਲਓ, ਹਨਾ। ਸੋ ਬਹੁਤ ਵਧੀਆ ਅੰਗ ਦਾ ਜਿਹੜਾ ਤੁਸੀਂ ਪੁਆਇੰਟ ਚੱਕਿਆ ਯਾਰ, ਬੜਾ ਇੰਟਰਸਟਿੰਗ ਤੁਸੀਂ ਦੱਸ ਰਹੇ ਹੋ। ਐਕਚੁਅਲੀ ਟੈਕਨੀਕਲ ਚੀਜ਼ਾਂ ਜਿਹੜੀਆਂ ਮੈਨੂੰ ਵੀ ਸਮਝ 'ਚ ਆ ਰਹੀਆਂ ਨੇ। ਮੈਂ ਥੋੜਾ ਜਿਹਾ ਹੈਗਾ ਯੂਜ਼ ਟੂ, ਕਿਉਂਕਿ ਸਾਡੀ ਕੰਪਨੀ ਵੀ ਇੱਕ ਜਿਹੜਾ ਸਾਡੀ ਕੰਪਨੀ ਦਾ ਐਂਡ ਹੈ ਉਹ ਬੇਸਿਕਲੀ ਬਿਗ ਹੂੰ, ਡਾਟਾ ਤੇ ਕੰਮ ਕਰਦੀ ਆ। ਸਾਡਾ ਵੀ ਪ੍ਰੋਡਕਟ ਹੈਗਾ ਇੱਕ ਅਪਾਚੇ ਸਪਾਰਕ ਵਰਗਾ। ਹੂੰ, ਹੂੰ, ਹੂੰ। ਤੇ ਅੱਜ-ਕੱਲ੍ਹ ਹਰ ਚੀਜ਼ਾਂ ਡੇਟਾ ਡਰਿਵਨ ਹੋ ਗਈਆਂ ਤੇ ਸਭ ਯੈਸ, ਮਤਲਬ ਹੋ ਰਿਹਾ। ਹਾਂ ਹੁਣ ਇੱਕ ਇਹ ਤੁਹਾਡੀ ਗੱਲ 'ਚ ਹੀ ਇਹ ਤਾਂ ਹੋ ਗਿਆ ਡਾਟਾ ਇੰਜੀਨੀਅਰਿੰਗ, ਤਿੰਨ ਚੀਜ਼ਾਂ ਤੁਸੀਂ ਦੱਸੀਆਂ, ਐਸਕਿਊਐਲ, ਪਾਈਥਨ ਤੇ ਅਪਾਚੇ ਸਪਾਰਕ। ਯੈਸ, These three ਜੀ। enough for to be a data engineer? ਹਾਂਜੀ, ਮਤਲਬ ਇਹ ਤੁਸੀਂ ਪਹਿਲੇ ਸਕਿੱਲਸ ਪੜ੍ਹ ਲਓ। ਮੈਂ ਤੁਹਾਨੂੰ ਲਰਨਿੰਗ ਦਾ ਬੈਸਟ ਮੈਥਡ ਦੱਸਦਾ। ਹੂੰ, ਇੱਕ ਸਕਿੱਲ ਪੜ੍ਹੋ, ਉਹਦੇ ਤੇ ਇੱਕ ਛੋਟਾ ਪ੍ਰੋਜੈਕਟ ਬਣਾਓ। ਤੀਜੀ ਓਕੇ, ਚੀਜ਼ ਤੁਸੀਂ ਕਰ ਸਕਦੇ ਹੋ, ਉਹਨੂੰ ਪੋਸਟ ਕਰ ਦਿਓ ਲਿੰਕਡਇਨ ਤੇ। ਠੀਕ ਹੈ। ਤੁਹਾਨੂੰ ਲਾਈਕਸ ਆਉਣਗੇ, ਤੁਹਾਨੂੰ ਮੋਟੀਵੇਸ਼ਨ ਮਿਲੇਗਾ, ਫਿਰ ਤੁਸੀਂ ਪ੍ਰੋਜੈਕਟ ਬਣਾਉਣ ਭੱਜੋਗੇ। ਨਹੀਂ ਪਰ ਡਾਟਾ ਹੂੰ। ਇੰਜੀਨੀਅਰ 'ਚ ਬੰਦਾ ਕੀ ਪ੍ਰੋਜੈਕਟ ਬਣਾਊਗਾ? ਇਹ ਤਾਂ ਆਪਾਂ ਸਿਰਫ ਡਾਟਾ ਕਲੀਨ ਕਰ ਰਹੇ ਹਾਂ ਤੇ ਪ੍ਰੋਸੈਸ ਕਰ ਰਹੇ ਹਾਂ। ਡੇਟਾ ਇੰਜੀਨੀਅਰਿੰਗ ਦਾ ਪ੍ਰੋਜੈਕਟ ਦੇਖੋ ਇਹੀ ਹੈਗਾ ਵਾ, ਤੁਸੀਂ ਮੰਨ ਲਓ ਕਿਸੇ ਨੂੰ ਕੋਈ ਇੰਟਰਵਿਊ ਪੈਨਲ ਤੇ ਉਹ ਤੁਹਾਨੂੰ ਪੁੱਛਦਾ ਤੁਸੀਂ ਕੀ ਪ੍ਰੋਜੈਕਟ ਬਣਾਇਆ? ਹਾਂ, ਤੁਸੀਂ ਕਹੋਗੇ ਮੈਂ ਸਟਾਕ ਡੇਟਾ ਜਿਹੜਾ ਇੱਕ ਮਤਲਬ ਲੋਕਲ ਤੇ ਤੁਸੀਂ ਤੇ 100 ਜੀਬੀ ਪ੍ਰੋਸੈਸ ਕਰ ਲਓ, ਬਹੁਤ ਵੱਡੀ ਗੱਲ ਹੈ। ਕਿ ਕਹੋ ਹਾਂ, ਜੀ ਮੈਂ ਸਟਾਕ ਦਾ 100 ਜੀਬੀ ਡੇਟਾ ਪ੍ਰੋਸੈਸ ਕੀਤਾ, ਮੈਥੋਂ ਅੱਛਾ, ਚੁੱਕਿਆ, ਮੈਂ ਪ੍ਰੋਸੈਸ ਕੀਤਾ, ਮੈਂ ਤੇ ਪਾਤਾ। ਠੀਕ ਹੈ। ਬੇਸਿਕ ਪ੍ਰੋਜੈਕਟ ਇਹੀ ਹੈ। ਹਾਂ, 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 ਇਹਦਾ ਤੁਹਾਨੂੰ ਰੀਪ੍ਰਜੈਂਟੇਸ਼ਨ ਕਰਨਾ ਪੈਣਾ, ਉਹ ਡਾਇਗਰਾਮ ਹੁੰਦਾ ਤੁਹਾਨੂੰ ਵਰਕ ਫਲੋ ਡਾਇਗਰਾਮ, ਉਹ ਬਣਾ ਕੇ ਤੁਸੀਂ ਬਸ ਦਿਖਾ ਸਕਦੇ ਹੋ ਕਿ ਹਾਂਜੀ ਏਦਾਂ ਚੱਲ ਰਿਹਾ, ਕਿਉਂਕਿ ਉਹ ਤੁਸੀਂ ਲਾਈਵ ਤਾਂ ਦਿਖਾ ਨਹੀਂ ਸਕਦੇ ਚੀਜ਼ਾਂ ਉਸ ਚੀਜ਼ ਹਾਂ, ਨੂੰ। ਹਾਂ, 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 ਤੇ ਏਦਾਂ ਹੀ ਤੁਸੀਂ ਉਹਨੂੰ ਰੀਪ੍ਰਜੈਂਟੇਸ਼ਨ ਕਰਨਾ ਹੈ। ਮਤਲਬ ਤੁਸੀਂ ਗਿਟਹਬ ਤੇ ਪਾ ਸਕਦੇ ਹੋ ਆਪਣਾ ਕੋਡ, ਜਾਂ ਲਿੰਕਡਇਨ ਤੇ ਪੋਸਟ ਪਾ ਦਿਓ, ਜਾਂ ਉਹਨੂੰ ਸੇਵ ਕਰ ਲਓ ਕਿ ਔਨ ਲਾਈਕ ਜਦੋਂ ਇੰਟਰਵਿਊ ਹੋਵੇ ਤੇ ਤੁਸੀਂ ਦਿਖਾ ਸਕੋ ਐਟਲੀਸਟ। ਓਕੇ, ਓਕੇ, ਰਾਈਟ, ਰਾਈਟ, ਮਤਲਬ ਇਸ ਪ੍ਰੋਸੈਸ 'ਚ ਆਪਾਂ ਜਾ ਸਕਦੇ ਹਾਂ। ਤੇ ਹੂੰ, ਹੁਣ ਹੂੰ, ਮੈਂ ਗੱਲ ਕਰਦਾ ਜਿਹੜੇ ਜ਼ਿਆਦਾਤਰ ਸਵਾਲ ਮੇਰੇ ਤੋਂ ਪੁੱਛੇ ਜਾਂਦੇ ਨੇ, ਕਿਸੇ ਡਾਟਾ ਐਨਾਲਿਟਿਕਸ ਵਾਲੇ ਰੋਲ ਦੇ ਵਿੱਚ ਆਉਣਾ। ਸੋ ਹੂੰ, ਡਾਟਾ ਐਨਾਲਿਟਿਕਸ ਕੀ ਹੈ ਤੇ ਡਾਟਾ ਇੰਜੀਨੀਅਰਿੰਗ ਕੀ ਹੈ? ਇਹ 'ਚ ਲੋਕ ਕਨਫਿਊਜ਼ ਨਾ ਹੋ ਜਾਣ। ਹੁਣ ਇਹਦੇ ਬਾਰੇ ਆਪਾਂ ਗੱਲ ਹੂੰ। ਕਰਦੇ ਹਾਂ। ਜੇ ਤੁਹਾਨੂੰ ਹੈ ਨੌਲੇਜ ਤਾਂ ਦੱਸੋ ਆਪਣੇ ਦਰਸ਼ਕਾਂ ਨੂੰ ਕਿ ਵਾਟ ਇਜ਼ ਡਾਟਾ ਇੰਜੀਨੀਅਰਿੰਗ ਤੇ ਵਾਟ ਇਜ਼ ਡਾਟਾ ਐਨਾਲਿਟਿਕਸ, ਤੇ ਇਹਦੇ 'ਚ ਕਿੰਨਾ ਕੁ ਮਤਲਬ ਕੀ ਰਿਲੇਸ਼ਨ ਐਕਚੁਅਲੀ ਹੈ, ਕੀ ਰਿਲੇਸ਼ਨ ਹੈ? ਓਕੇ, ਮੈਂ ਤੁਹਾਨੂੰ ਥੋੜਾ ਟੌਪ ਤੋਂ ਦੱਸਦਾ। ਹਾਂ ਸਾਡਾ ਹਾਂ ਹੈ ਬਿਲਕੁਲ। ਫੀਲਡ ਹੈ ਡੇਟਾ ਸਾਇੰਸ। ਕੋਈ ਵੀ ਅਗਰ ਅਸੀਂ ਡੇਟਾ ਸਾਇੰਸ ਕਹਿੰਦੇ ਹਾਂ, ਡੇਟਾ ਹਾਂ, ਸਾਇੰਸ ਦਾ ਮਤਲਬ ਹੀ ਹੈ ਡੇਟਾ ਦੇ ਬੇਸ ਤੇ ਜਿਹੜੇ ਪੈਟਰਨਸ, ਐਨਾਲਿਟਿਕਸ, ਪ੍ਰੋਸੈਸਿੰਗ ਇਹ ਸਭ ਆਉਂਦਾ ਉਹਦੇ 'ਚ। ਪ੍ਰੈਡਿਕਸ਼ਨ ਪਹਿਲੀ ਕਰਦੇ ਲੇਅਰ ਹਾਂ। ਆਉਂਦੀ ਹੈ ਡੇਟਾ ਇੰਜੀਨੀਅਰਿੰਗ। ਠੀਕ ਹੈ। ਪਹਿਲੀ ਲੇਅਰ ਆਉਂਦੀ ਡੇਟਾ ਇੰਜੀਨੀਅਰਿੰਗ, ਹਾਂ ਜਿੱਥੇ ਤੁਸੀਂ ਰॉ ਡੇਟਾ ਪ੍ਰੋਸੈਸ ਕਰਕੇ ਕਿਸੇ ਜਗ੍ਹਾ ਰੱਖਣਾ ਹੁੰਦਾ। ਕਲੀਨ ਡੇਟਾ ਠੀਕ, ਆ ਗਿਆ ਤੁਹਾਡੇ ਕੋਲ, ਹੁਣ ਤੁਹਾਡੇ ਕੋਲ ਬਿਲਕੁਲ। ਜਿਹੜਾ ਡੇਟਾ ਇੰਜੀਨੀਅਰ ਕਰਦਾ ਹੈ। ਹਾਂ, ਹੁਣ ਕੰਮ ਆਉਂਦਾ ਡੇਟਾ ਐਨਾਲਿਸਟ ਬੰਦੇ ਦਾ। ਓਕੇ। ਹੁਣ ਉਸ ਡੇਟਾ ਜਿਹੜਾ ਕਲੀਨ ਡੇਟਾ ਹੈ, ਉਹਦੇ ਤੇ ਉਹ ਇਨਸਾਈਟਸ ਬਣਾਉਂਦਾ। ਜਿਵੇਂ ਤੁਹਾਨੂੰ ਮੈਂ ਈਮੇਲ ਦੀ ਐਗਜ਼ਾਮਪਲ ਦਿੱਤੀ ਕਿ ਕਿਸੇ ਮੈਨੇਜਰ ਨੇ ਪੁੱਛਿਆ ਕਿ ਹਾਂ ਵੀ ਇਸ ਹਫਤੇ ਫਲਾਣੇ ਬੰਦੇ ਕੋ ਕਿਹੜਾ ਈਮੇਲ ਗਿਆ, ਹੂੰ, ਕਿੰਨੇ ਲੋਕਾਂ ਨੇ ਓਪਨ ਕੀਤਾ, ਹੂੰ। ਹਨਾ ਜੀ, ਓਪਨ ਕੀਤਾ ਤੇ ਕਿੰਨੇ ਲੋਕਾਂ ਨੇ ਕਲਿੱਕ ਕੀਤਾ ਉਸ ਈਮੇਲ ਤੇ। ਟੈਂਪਲੇਟਸ ਬੇਸਿਕਲੀ ਹੁੰਦੇ ਨਾ। ਹੂੰ, ਐਨਾਲਿਟਿਕਸ ਹੁੰਦਾ ਨਾ ਹਰ ਇੱਕ ਚੀਜ਼, ਜਿਵੇਂ YouTube ਹੂੰ, ਐਨਾਲਿਟਿਕਸ ਆਉਂਦੇ ਆ, ਸਟੈਟਸ ਜੀ, ਕਹਿ ਜੀ। ਲਈਏ ਆਪਾਂ ਮੋਟੀ ਜਿਹੀ ਭਾਸ਼ਾ 'ਚ, ਹਾਂਜੀ, ਹਾਂਜੀ। ਹੂੰ, ਸਟੈਟਸ ਹੂੰ, ਜਨਰੇਟ ਕਰਦੇ ਜਿਹੜੇ ਉਹ ਡਾਟਾ ਹੂੰ। ਐਨਾਲਿਸਟ ਕਰਦਾ। ਜੀ, ਹਨਾ। ਹੁਣ ਕਿਸੇ ਡੇਟਾ ਐਨਾਲਿਸਟ ਨੂੰ ਕੰਮ ਮਿਲ ਸਕਦਾ ਕਿ ਮੈਨੂੰ ਇਹ ਈਮੇਲ ਦੀ ਰਿਪੋਰਟ ਬਣਾ ਕੇ ਦੇ, ਇਹ ਹੂੰ, ਹਰ ਹਫਤੇ ਜਾਏਗੀ। ਤੋ ਹੂੰ, ਏਦਾਂ ਹੀ ਹੋਏਗਾ ਕਿ ਉਹ ਮੇਰੇ ਜੋ ਡੇਟਾ ਇੰਜੀਨੀਅਰ ਨੇ ਡੇਟਾ ਬਣਾ ਕੇ ਦਿੱਤਾ ਉਹਨੂੰ, ਹੂੰ, ਉਹਦੇ ਤੇ ਇਨਸਾਈਟਸ ਪਰਫਾਰਮ ਕਰੇਗਾ, ਹੂੰ, ਕੁਐਰੀ ਕਰੇਗਾ, ਉਹ ਹੂੰ। ਤੋਂ ਰਿਪੋਰਟ ਬਣਾਏਗਾ, ਡੈਸ਼ਬੋਰਡਿੰਗ ਕਰੇਗਾ, ਤੇ ਅੱਗੇ ਜੋ ਜਿੱਦਾਂ ਬਿਜ਼ਨਸ ਰਿਕੁਆਇਰਮੈਂਟ ਹੋਏਗੀ ਉੱਧਰ ਭੇਜ ਦੇਗਾ। ਠੀਕ ਹੈ, ਜੀ। ਰਾਈਟ। ਤੇ ਰਿਲੇਸ਼ਨ ਬਸ ਇਹੀ ਹੈ ਕਿ ਡੇਟਾ ਇੰਜੀਨੀਅਰ ਡੇਟਾ ਬਣਾ ਰਿਹਾ ਤੁਹਾਡੇ ਵਾਸਤੇ, ਤੇ ਹਾਂ, ਜਿਹੜਾ ਡੇਟਾ ਐਨਾਲਿਸਟ ਹੈ ਉਹ ਤੁਹਾਡੇ ਵਾਸਤੇ ਇਸ ਇਨਸਾਈਟਸ ਬਣਾ ਰਿਹਾ, ਡੇਟਾ ਨੂੰ ਸਮਝਾ ਰਿਹਾ ਤੁਹਾਨੂੰ, ਦੇਖੋ ਜੀ ਇਹ ਡੇਟਾ ਹੈ, ਇਹ ਏਦਾਂ ਹੈ, ਇਹ 'ਚ ਇੰਨਾ ਹੈ।
ਸਭ ਇਨਸਾਈਟਸ ਤੁਹਾਨੂੰ ਦੇ ਰਿਹਾ ਡੇਟਾ ਠੀਕ ਐਨਾਲਿਸਟ। ਠੀਕ ਹੈ, ਬਹੁਤ ਵਧੀਆ ਤੁਸੀਂ ਇਹਦਾ ਜਵਾਬ ਦਿੱਤਾ। ਤੇ ਇੱਥੇ ਆਪਾਂ ਇੱਕ ਐਡ ਬ੍ਰੇਕ ਲੈਂਦੇ ਹਾਂ। ਇਹ ਐਡ ਬ੍ਰੇਕ ਆ ਭਾਈ, ਜੇ ਤੁਸੀਂ ਡਾਟਾ ਸਾਇੰਸ ਦਾ ਰੋਡ ਮੈਪ ਲੈਣਾ ਚਾਹੁੰਦੇ ਹੋ ਤਾਂ ਮੇਰੇ ਇੰਸਟਾਗ੍ਰਾਮ ਚੈਨਲ ਤੇ ਇੱਕ ਰੀਲ ਪਈ ਆ, ਉੱਤੇ ਕਮੈਂਟ ਕਰ ਸਕਦੇ ਹੋ ਤੇ ਤੁਸੀਂ ਉੱਥੇ ਪੂਰਾ ਰੋਡ ਮੈਪ ਲੈ ਸਕਦੇ ਹੋ। ਜੋ ਵੀਰ ਨੇ ਦੱਸੀਆਂ ਗੱਲਾਂ ਉਹ 'ਚ ਵਧੀਆ ਤਰੀਕੇ ਨਾਲ ਹੋਰ ਵੀ ਐਕਸਪਲੇਨ ਕੀਤੀਆਂ ਹੋਈਆਂ, ਤੁਸੀਂ ਸੁਣ ਸਕਦੇ ਹੋ। ਤੇ ਨਾਲ ਦੀ ਨਾਲ ਸਾਡੀ ਇੱਕ ਵਰਕਸ਼ਾਪ ਹੈ ਐਂਡਰੋਇਡ ਐਪ ਡਿਵੈਲਪਮੈਂਟ ਵਰਕਸ਼ਾਪ ਹੈ, ਉਹ ਮੈਂ 1 ਘੰਟੇ ਦੀ ਮੈਂ ਖੁਦ ਲਾਈ ਹੋਈ ਹੈ। ਉਹ 'ਚ ਦੱਸਿਆ ਹੋਇਆ ਕਿ ਤੁਸੀਂ ਐਪ ਬਣਾ ਸਕਦੇ ਹੋ, ਉਹ 'ਚ ਕੋਡਿੰਗ ਆਉਂਦੀ ਆ ਨਹੀਂ ਆਉਂਦੀ ਆ, ਕਿਵੇਂ ਆਈਡੀਆ ਲੈ ਸਕਦੇ ਹੋ, ਐਪ ਬਣਾ ਸਕਦੇ ਹੋ ਤੇ ਕਿਵੇਂ ਤੁਸੀਂ ਉਹ ਤੋਂ ਰੈਵਨਿਊ ਜਨਰੇਟ ਕਰ ਸਕਦੇ ਹੋ। ਡਿਟੇਲ ਡਿਸਕ੍ਰਿਪਸ਼ਨ ਦਿੱਤੀ ਹੋਈ ਆ, ਤੁਸੀਂ ਮੈਨੂੰ ਡੀਐਮ ਕਰੋਗੇ ਤਾਂ ਵਰਕਸ਼ਾਪ ਬਾਏ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਵਰਕਸ਼ਾਪ ਮੈਂ ਦਿੱਤੀ ਹੈ ਚੈਟ ਜੀਪੀਟੀ ਤੇ। ਚੈਟ ਜੀਪੀਟੀ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ ਐਜ਼ ਅ ਬਿਗਨਰ, ਚਾਹੇ ਤੁਸੀਂ ਪ੍ਰੋਫੈਸ਼ਨਲ ਹੋ, ਕੋਈ ਵੀ ਕੰਮ ਕਰਦੇ ਹੋ ਤੁਸੀਂ, ਵਟਐਵਰ ਸਟੂਡੈਂਟ ਹੋ ਤੁਸੀਂ, ਬਾਹਰ ਇੰਟਰਨੈਸ਼ਨਲ ਸਟੂਡੈਂਟ ਹੋ, ਗਵਰਨਮੈਂਟ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ, ਵਟਐਵਰ ਯੂ ਆਰ ਡੂਇੰਗ, ਤੁਸੀਂ ਉਹ ਵਰਕਸ਼ਾਪ ਤੋਂ ਸਿੱਖ ਸਕਦੇ ਹੋ। ਚੈਟ ਜੀਪੀਟੀ ਕਿਵੇਂ ਚਲਾ ਸਕਦੇ ਹੋ ਤੇ ਤੁਸੀਂ ਬਾਏ ਕਰਨ ਲਈ ਡਿਸਕ੍ਰਿਪਸ਼ਨ ਦਿੱਤੀ ਹੋਈ ਆ, ਡਿਸਕ੍ਰਿਪਸ਼ਨ ਡਿਟੇਲ ਦਿੱਤੀ ਹੋਈ ਆ ਵਰਕਸ਼ਾਪ ਦੀ, ਤੇ ਮੈਨੂੰ ਇੰਸਟਾਗ੍ਰਾਮ ਤੇ ਡੀਐਮ ਕਰ ਦਿਓ ਤੇ ਦੋਨੋਂ ਵਰਕਸ਼ਾਪਾਂ ਤੁਸੀਂ ਲੈ ਸਕਦੇ ਹੋ। ਸੋ ਇਹ ਸਾਡੀ ਐਡ ਸੀ, ਇਹ ਹੁਣ ਖਤਮ ਹੋ ਗਈ ਕਿਉਂਕਿ ਸਾਡੇ ਕੋਲ YouTube ਮੋਨੇਟਾਈਜੇਸ਼ਨ ਦੀ ਆਪਸ਼ਨ ਹੈ ਨਹੀਂ, ਸੋ ਅਸੀਂ ਐਂ ਮੋਨੇਟਾਈਜ਼ ਕਰ ਰਹੇ ਹਾਂ ਆਪਦੇ ਪ੍ਰੋਡਕਟਸ ਨੂੰ। ਸੋ ਸੌਰੀ ਅੰਗਦ ਯਾਰ। ਤੇ ਹੁਣ ਮੇਰੀ ਗੱਲ ਆਈ ਕਿ ਤੁਸੀਂ ਦੱਸਿਆ ਵੀ ਡਾਟਾ ਇੰਜੀਨੀਅਰ 'ਚ ਨਾ ਡਾਇਰੈਕਟ ਜਿਹੜੀ ਆ ਜੋਬ ਨਹੀਂ ਮਿਲਦੀ, ਐਜ਼ ਅ ਫਰੈਸ਼ਰ ਥੋੜੀ ਜਿਹੀ ਦਿੱਕਤ ਆਉਂਦੀ ਆ। ਜੀ। ਫਿਰ ਕੀ ਬੰਦਾ ਕਰੇ ਜੇ ਬੰਦਾ ਕਿਸੇ ਡਾਟਾ ਇੰਜੀਨੀਅਰ ਬਣਨਾ ਚਾਹੁੰਦਾ, ਤੁਹਾਡੀ ਤਰ੍ਹਾਂ ਇੰਟਰਸਟ ਹੈ, ਤੁਸੀਂ ਕਹਿੰਦੇ ਹੋ, ਕਿੱਥੋਂ ਸ਼ੁਰੂਆਤ ਕਰੇ? ਉਹ ਡਾਟਾ ਐਨਾਲਿਟਿਕਸ ਪੜ੍ਹ ਕੇ ਫਿਰ ਆ ਜਾਏ ਤੁਹਾਡੇ ਲਵੇ, ਜਾਂ ਕੋਈ ਹੋਰ ਰੂਟ ਹੈ ਇਹਦਾ? ਮੈਂ ਕਹਾਂਗਾ ਟਰਾਈ ਕਰੋ ਕਿ ਡੇਟਾ ਇੰਜੀਨੀਅਰ ਦੀ ਇੰਟਰਨਸ਼ਿਪ ਲਵੋ ਕਿਸੇ ਵੀ ਓਕੇ। ਫੀਲਡ 'ਚ ਵੜਨ ਵਾਸਤੇ। ਜੋ ਜਿਸ ਤਰ੍ਹਾਂ ਡੇਟਾ ਸਾਇੰਟਿਸਟ ਦੀ ਜੌਬ ਡਾਇਰੈਕਟਲੀ ਨਹੀਂ ਮਿਲਦੀ ਤੇ ਲੋਕੀ ਡੇਟਾ ਸਾਇੰਸ ਇੰਟਰਨ ਕਰਦੇ, ਡੇਟਾ ਸਾਇੰਸ ਇੰਟਰਨਸ਼ਿਪ ਕਰਦੇ, ਉਦਾਂ ਹੀ ਡੇਟਾ ਇੰਜੀਨੀਅਰ ਦੀ ਜੌਬ ਕਈ ਵਾਰ ਤੁਹਾਨੂੰ ਡਾਇਰੈਕਟਲੀ ਨਹੀਂ ਮਿਲਦੀ। ਓਕੇ। ਤੁਹਾਨੂੰ ਮਤਲਬ ਕੁਛ ਤਾਂ ਐਕਸਪੀਰੀਅੰਸ ਹੋਣਾ ਚਾਹੀਦਾ। ਜਿਵੇਂ ਮੈਨੂੰ 8 ਮਹੀਨੇ ਦਾ ਐਕਸਪੀਰੀਅੰਸ ਸੀ, ਯੂਨਾਈਟਿਡ ਏਅਰਲਾਈਨਸ 'ਚ ਮੈਨੂੰ ਜੌਬ ਮਿਲ ਗਈ। ਹੂੰ 8 ਮਹੀਨੇ ਐਕਸਪੀਰੀਅੰਸ ਕੁਛ ਵੀ ਨਹੀਂ ਹੁੰਦਾ, ਪਰ ਕੁਛ ਹੂੰ ਤਾਂ ਹੈ। ਬਿਲਕੁਲ। ਉਦਾਂ ਹੀ ਡੇਟਾ ਇੰਜੀਨੀਅਰਿੰਗ ਦੀ ਇੰਟਰਨਸ਼ਿਪ ਤੁਸੀਂ ਕਰ ਲੈ ਸਕਦੇ ਹੋ, ਕੋਸ਼ਿਸ਼ ਕਰੋ। ਅਗਰ ਤੁਸੀਂ ਉਹ ਇੰਟਰਨਸ਼ਿਪ ਕਰ ਲਈ, ਟਰਾਈ ਕਰੋ ਉਸ ਇੰਟਰਨਸ਼ਿਪ ਨੂੰ ਕਨਵਰਟ ਕਰਨ 'ਚ ਫੁੱਲ ਟਾਈਮ 'ਚ। ਹੂੰ ਬਸ ਤੁਹਾਨੂੰ ਉੱਥੇ ਵੀ ਤੁਹਾਡਾ ਇੱਕ ਹੋ ਜਾਏਗਾ, ਤੁਸੀਂ ਡੇਟਾ ਇੰਜੀਨੀਅਰ ਫੁੱਲ ਟਾਈਮ ਬਣ ਗਏ ਹੋ। ਹੂੰ ਰਾਈਟ। ਤੇ ਹੁਣ ਇੰਟਰਨਸ਼ਿਪ ਦੀ ਗੱਲ ਕੀਤੀ ਹੈ ਤੁਸੀਂ, ਇੰਟਰਨਸ਼ਿਪ ਵੀ ਕਿਹੜਾ ਯਾਰ ਇੰਨੀ ਸੌਖੀ ਮਿਲਦੀ ਹੈ, ਇੰਨਾ ਕੰਪੀਟੀਸ਼ਨ ਆ। ਜਿਵੇਂ ਆਪਾਂ ਹੁਣ ਕੋਲ ਤੋਂ ਪਹਿਲਾਂ ਹੀ ਗੱਲ ਕਰ ਰਹੇ ਸੀ, ਤੁਸੀਂ ਦੱਸਿਆ ਸੀ ਵੀ ਤੁਹਾਡੇ ਜਿਹੜੀ ਜੋਬ ਸੀਗੀ 4000 ਐਂਟਰੀ ਆਈਆਂ ਸੀਗੀਆਂ। ਜੀ। ਇੰਟਰਨਸ਼ਿਪ ਵਾਸਤੇ ਕੋਈ ਟਿਪਸ ਜਾਂ ਟ੍ਰਿਕਸ ਦੱਸਣਾ ਚਾਹੋਗੇ ਵੀ ਜਿਹੜੇ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਆ, ਕਿ ਕਿਸ ਤਰ੍ਹਾਂ ਤੇ ਕਿੱਥੋਂ ਇੰਟਰਨਸ਼ਿਪ ਗ੍ਰੈਬ ਕਰਨ ਉਹ ਬੱਚੇ? ਮੇਨਲੀ ਮੈਂ ਤਾਂ ਵੈਸੇ ਲਿੰਕਡਇਨ ਪ੍ਰੈਫਰ ਕਰਦਾ ਕਿਸੇ ਵੀ ਹੂੰ ਜੌਬ ਤੇ, ਪਰ ਉੱਥੇ ਅੱਜ-ਕੱਲ੍ਹ ਇੰਨਾ ਜ਼ਿਆਦਾ ਟ੍ਰੈਫਿਕ ਹੋ ਗਿਆ ਨਾ, ਕਿਉਂਕਿ ਅਗਰ ਹੂੰ ਤੁਸੀਂ ਕਿਸੇ ਵੀ ਇੱਕ ਐਪਲੀਕੇਸ਼ਨ ਤੇ ਵੀ ਜਾਓਗੇ, ਉੱਥੇ ਹਜ਼ਾਰਾਂ 'ਚ ਐਪਲੀਕੈਂਟਸ ਹੁੰਦੇ ਨੇ। ਹੂੰ ਤੇ ਇੱਥੇ ਇਹੀ ਹੈ, ਇੱਕ ਟ੍ਰਿਕ ਹੈ ਮੈਂ ਤੁਹਾਨੂੰ ਦੱਸਦਾ ਵਾਂ, ਜਿਹੜੀ ਮੈਂ ਕਈਆਂ ਨੂੰ ਦੱਸਦਾ ਵਾਂ ਕਿ ਜਿਸ ਤਰ੍ਹਾਂ ਤੁਸੀਂ ਅਪਲਾਈ ਕੀਤਾ, ਹੂੰ ਅਪਲਾਈ ਕਰਕੇ ਛੱਡ ਨਾ ਦਿਓ, ਉਹਦਾ ਹੂੰ ਰਿਕਰੂਟਰ ਲੱਭੋ। ਹੂੰ ਇਹ ਸਿਰਫ ਇੰਟਰਨਸ਼ਿਪ ਵਾਸਤੇ ਨਹੀਂ ਦੱਸ ਰਿਹਾ, ਫੁੱਲ ਟਾਈਮ ਵਾਲੇ ਵੀ ਕਰ ਸਕਦੇ ਨੇ। ਓਕੇ। ਉਹਦਾ ਰਿਕਰੂਟਰ ਲੱਭੋ, ਉਹਨੂੰ ਰੀਚ ਆਊਟ ਕਰੋ। ਅੱਜ-ਕੱਲ੍ਹ ਡਾਇਰੈਕਟ ਅਪਲਾਈ ਤੇ ਜੌਬ ਮਿਲਣੀ ਬਹੁਤ ਥੋੜਾ ਟਫ ਹੋ ਗਿਆ। ਅਗਰ ਤੁਸੀਂ ਟਫ ਹੈ। ਰਿਕਰੂਟਰ ਦੇ ਨਜ਼ਰਾਂ 'ਚ ਆਓਗੇ ਕਿ ਇਹ ਬੰਦਾ ਇੰਟਰਸਟਿਡ ਹੈ, ਕੀ ਪਤਾ ਯਾਰ ਮੈਂ ਇੰਟਰਵਿਊ ਸ਼ੈਡਿਊਲ ਕਰਾਂ। ਇੱਕ ਤੇ ਇਹ ਚੀਜ਼ ਹੈਗੀ ਹੈ, ਤੁਸੀਂ ਅਪਲਾਈ ਕਰੋ ਤੇ ਨਾਲ ਹੀ ਆਪਣਾ ਜਿਹੜਾ ਰਿਕਰੂਟਰ ਨੂੰ ਆ, ਉਹ ਤੁਸੀਂ ਰੀਚ ਆਊਟ ਕਰ ਦਿਓ ਕਿ ਉਹਨੂੰ ਕਹੋ ਕਿ ਮੈਂ ਇੰਟਰਸਟਿਡ ਹਾਂ, ਆਪਣਾ ਰਿਜ਼ਿਊਮ ਸ਼ੇਅਰ ਕਰ ਦਿਓ। ਦੂਜੀ ਚੀਜ਼ ਹੈ ਕਿ ਆਪਣਾ ਲਿੰਕਡਇਨ ਪ੍ਰੋਫਾਈਲ ਬਿਲਡ ਕਰੋ। ਹੂੰ ਜ਼ਰੂਰ ਕਰੋ। ਮੈਂ ਜਦੋਂ ਦਾ ਯੂਨਾਈਟਿਡ ਏਅਰਲਾਈਨਸ ਆਇਆ ਵਾਂ, ਮੈਨੂੰ 2-3 ਵਾਰੀ ਬਿਨਾਂ ਅਪਲਾਈ ਕੀਤੇ ਆਫਰਸ ਆ ਰਹੇ ਨੇ ਜੌਬ ਦੇ। ਓਕੇ। ਕਿਉਂਕਿ ਮੇਰਾ ਲਿੰਕਡਇਨ ਪ੍ਰੋਫਾਈਲ ਅੱਛਾ ਹੈ, ਕਿਉਂਕਿ ਮੈਂ ਆਰਟੀਕਲ ਰਾਈਟਿੰਗ ਕਰਦਾ ਰਹਿਣਾ। ਓਕੇ। ਮੈਂ ਲੋਕਾਂ ਨਾਲ ਇੰਗੇਜਮੈਂਟ ਉੱਥੇ ਰੱਖਦਾ ਰਹਿਣਾ। ਇਸ ਕਰਕੇ ਨਾਲੇ ਪ੍ਰੋਜੈਕਟਸ ਵਗੈਰਾ ਵੀ ਪਾਉਂਦਾ ਰਹਿਣਾ। ਹੁਣ ਮੈਂ ਯੂਨਾਈਟਿਡ ਏਅਰਲਾਈਨਸ 'ਚ ਤਦ ਵੀ ਮੈਂ ਛੋਟੇ-ਮੋਟੇ ਪ੍ਰੋਜੈਕਟਸ ਬਣਾਉਂਦਾ ਰਹਿਣਾ। ਆਪਣੀ ਲਰਨਿੰਗ ਤੇ ਹੁੰਦੀ ਹੈ, ਨਾਲੇ ਲਿੰਕਡਇਨ ਦਾ ਤੁਹਾਡਾ ਇੰਗੇਜਮੈਂਟ ਵੀ ਹੋ ਜਾਂਦਾ। ਹੂੰ ਤੇ ਤੁਸੀਂ ਉਹ ਜ਼ਰੂਰ ਕਰੋ। ਤੀਜੀ ਚੀਜ਼ ਹੈ ਰਿਜ਼ਿਊਮ ਅੱਛਾ ਬਣਾਓ। ATS ਫ੍ਰੈਂਡਲੀ ਰਿਜ਼ਿਊਮ ਬਣਾਓ। ਹੂੰ ਤੇ ਮਤਲਬ ਰਿਜ਼ਿਊਮ ਦੀ ਬਹੁਤ ਸਾਰਾ ਮਤਲਬ ਕੀ ਕਹਿੰਦੇ ਟੂਲਸ ਹੁੰਦੇ ਨੇ। ਮੈਂ ਤੁਹਾਨੂੰ ਰეკਮੈਂਡ ਕਰਾਂਗਾ ਓਵਰਲੀਫ ਤੇ ਜਾਓ। ਕੋਈ ਇੱਕ ਅੱਛਾ। ਟੈਂਪਲੇਟ ਚੁੱਕੋ ਤੇ ਹੂੰ ਉਹ ਯੂਜ਼ ਕਰੋ। ਉਹ ਰਿਜ਼ਿਊਮ ਬਿਲਕੁਲ ਅੱਛੇ ਨਹੀਂ ਹੁੰਦੇ, ਜਿਹਦੇ 'ਚ ਫੋਟੋਜ਼ ਹੁੰਦੀਆਂ ਨੇ, ਤੁਹਾਡਾ ਇੱਕ ਲੱਗੀ ਹੁੰਦੀ ਹੈ ਜਾਂ ਬੜੇ ਸੋਹਣੇ ਲੱਗਦੇ ਨੇ। ਹੂੰ ਨਹੀਂ, ਬਲੈਕ ਐਂਡ ਵਾਈਟ ਜਿਹੜੇ ਹੁੰਦੇ ਨੇ ਬੈਸਟ ਹੁੰਦੇ ਨੇ ਰਿਜ਼ਿਊਮਸ ਉਹੀ, ਕਿਉਂਕਿ ਹੂੰ ATS ਜਿਹੜਾ ਟੂਲ ਹੈ ਨਾ, ਉਹੀ ਉਹਨੇ ਹੀ ਤੁਹਾਡਾ ਰਿਜ਼ਿਊਮ ਚੁੱਕਣਾ ਹੈ। ਅੱਛਾ।
ਉਹ ਤੋਂ ਫਿਲਟਰ ਹੋਏਗਾ, ਫਿਰ ਤੁਹਾਡਾ ਐਚਆਰ 'ਚ ਹੋ ਜਾਏਗਾ। ਐਚਆਰ ਕੋ ਡਾਇਰੈਕਟਲੀ ਕੁਛ ਨਹੀਂ ਜਾਂਦਾ। ਹੂੰ ਏਟੀਐਸ ਫ੍ਰੈਂਡਲੀ ਰਿਜ਼ਿਊਮ ਬਣਾਓ, ਲਿੰਕਡਇਨ ਪ੍ਰੋਫਾਈਲ ਅੱਛਾ ਕਰੋ, ਲੋਕਾਂ ਨਾਲ ਇੰਗੇਜਮੈਂਟ ਬਣਾਓ ਤੇ ਅਗਰ ਅਪਲਾਈ ਕਰ ਰਹੇ ਹੋ ਤੇ ਸਿਰਫ ਅਪਲਾਈ ਨਾ ਕਰੋ, ਨਾਲ ਦੇ ਨਾਲ ਰਿਕਰੂਟਰ ਨੂੰ ਰੀਚ ਆਊਟ ਕਰੋ। ਇਹੀ ਹੈ ਮੇਰੇ ਵੱਲੋਂ ਟਿਪਸ ਤੇ। ਰਾਈਟ ਸਹੀ ਗੱਲ ਕਹੀ ਆ ਤੁਸੀਂ। ਏਟੀਐਸ ਫ੍ਰੈਂਡਲੀ ਕੀ ਮਤਲਬ ਹੋਇਆ ਇਹਦਾ ਏਟੀਐਸ ਫ੍ਰੈਂਡਲੀ? ਏਟੀਐਸ ਮਤਲਬ ਹੁੰਦਾ ਐਪਲੀਕੇਸ਼ਨ ਟਰੈਕਰ ਸਿਸਟਮ ਹੁੰਦਾ, ਟਰੈਕਿੰਗ ਸਿਸਟਮ ਹੁੰਦਾ। ਓਕੇ। ਕਿਉਂਕਿ ਜਿਸ ਤਰ੍ਹਾਂ ਵੱਡੀ ਏਅਰਲਾਈਨਸ ਨੇ, ਯੂਨਾਈਟਿਡ ਏਅਰਲਾਈਨਸ ਹੀ ਲਗਾ ਲੈਣਾ ਮੈਂ। ਹੂੰ ਹੁਣ ਇਹਨਾਂ ਕੋਲ ਹਜ਼ਾਰਾਂ 'ਚ ਐਪਲੀਕੇਸ਼ਨਸ ਆਉਂਦੀਆਂ ਨੇ। ਹੂੰ ਹੁਣ ਇੱਕ ਐਪਲੀਕੇਸ਼ਨ ਤੋਂ ਕੋਈ ਪੜ੍ਹ ਨਹੀਂ ਸਕਦਾ। ਹੂੰ ਇਸ ਕਰਕੇ ਉਹ ਪਹਿਲੇ ਹੀ ਇੱਕ ਫਿਲਟਰ ਮੈਕੈਨਿਜ਼ਮ ਹੁੰਦਾ ਹੈ ਏਟੀਐਸ 'ਚ, ਜੋ ਰਿਜ਼ਿਊਮ ਬੇਸਡ ਆਫ ਕੀਵਰਡਸ ਹੁੰਦੇ। ਜਿਵੇਂ ਅਗਰ ਮੈਂ ਡਾਟਾ ਇੰਜੀਨੀਅਰ ਹਾਂ, ਮੇਰੇ ਕੀਵਰਡ ਉਹਨਾਂ ਨੇ ਪਾਏ ਸਪਾਰਕ, ਪਾਈਥਨ, ਹਨਾ, ਕੋਈ ਹੋਰ ਟੂਲ ਪਾਤਾ। ਉਹ ਦੇਖੇਗਾ ਮੇਰੇ ਰਿਜ਼ਿਊਮ 'ਚ ਨਾ ਕੀਵਰਡਸ ਹੈਗੇ, ਤੇ ਉਹਨੂੰ ਫਿਰ ਉਹ ਪਾਸ ਕਰ ਦੇਗਾ ਟੂ ਐਚਆਰ। ਅੱਛਾ। ਹੁਣ ਐਚਆਰ ਕੋ ਰਿਜ਼ਿਊਮ ਪਹੁੰਚ ਗਿਆ, ਹੂੰ ਹਨਾ। ਹੁਣ ਐਚਆਰ ਉੱਥੇ ਤੁਹਾਡਾ ਸ਼ਾਰਟ ਲਿਸਟਿੰਗ ਦਾ ਬੜਾ ਜ਼ਿਆਦਾ ਚਾਂਸ ਵੱਧ ਜਾਂਦਾ। ਪਰ ਜੇ ਤੁਹਾਡਾ ਰਿਜ਼ਿਊਮ ਇਦਾਂ ਦਾ ਹੋਇਆ ਜੋ ਪਾਰਸ ਹੀ ਨਹੀਂ ਕਰ ਪਾਇਆ ਸਿਸਟਮ, ਤੇ ਹੂੰ ਫਿਰ ਉਹ ਐਚਆਰ ਤੋਂ ਪਹੁੰਚੇਗਾ ਨਹੀਂ, ਸ਼ਾਰਟ ਲਿਸਟ ਨਹੀਂ ਹੋਗੇ ਤੁਸੀਂ, ਭਾਵੇਂ ਤੁਸੀਂ ਮੈਂ ਕਹਿੰਦਾ ਜੋ ਮਰਜ਼ੀ ਕੀਤਾ ਹੋਵੇ। ਪਰ ਤੁਸੀਂ ਰਿਜ਼ਿਊਮ ਅਗਰ ਤੁਹਾਡਾ ਪਾਰਸ ਨਹੀਂ ਹੁੰਦਾ ਨਾ ਏਟੀਐਸ 'ਚ ਵੱਡੀ ਹੂੰ ਕੰਪਨੀਆਂ, ਹੂੰ ਫਿਰ ਬਹੁਤ ਔਖਾ ਹੋ ਜਾਂਦਾ ਉਸ ਚੀਜ਼ 'ਚ। ਸਮਝ ਗਿਆ। ਮਤਲਬ ਤੁਸੀਂ ਕਹਿ ਰਹੇ ਹੋ ਵੀ ਕੀਵਰਡਸ ਆਪਾਂ ਉਦਾਂ ਦੇ ਰੱਖੀਏ ਜਿੱਦਾਂ ਦੇ ਜੇਡੀਜ਼ 'ਚ ਲਿਖੇ ਹੋਏ ਆ। ਫੋਰ ਐਗਜ਼ਾਮਪਲ ਜੀ। ਜੇ ਡਾਟਾ ਇੰਜੀਨੀਅਰ ਆ ਤਾਂ ਪਾਈਥਨ ਤਾਂ ਲਿਖੀ ਹੋਣੀ ਚਾਹੀਦੀ ਹੈ ਤੁਹਾਡੇ ਰਿਜ਼ਿਊਮੇ 'ਚ। ਓਕੇ ਨਹੀਂ, ਰਿਜ਼ਿਊਮ ਦਾ ਟੈਂਪਲੇਟ ਹੋਣਾ ਉਸ ਤਰ੍ਹਾਂ ਦਾ ਬੜਾ ਇੰਪੋਰਟੈਂਟ ਹੈ। ਹੂੰ ਅਗਰ ਤੁਸੀਂ ਮਤਲਬ ਜਿਸ ਤਰ੍ਹਾਂ ਸਜਾ ਕੇ ਲਿਖਿਆ ਹੋਇਆ ਬੋਲਡ ਲੈਟਰਸ ਹਾਂ ਜਾਂ ਫੋਟੋ ਲਾਈ ਹੋਈ ਹੈ, ਉਹ ਸਿਸਟਮ ਕੀ ਹੈ ਉਹਨੂੰ ਪਾਰਸ ਨਹੀਂ ਕਰ ਪਾਉਂਦਾ। ਜਿਵੇਂ ਤੁਸੀਂ ਅੱਛਾ ਟੈਕਨੀਕਲ ਸਕਿੱਲਸ 'ਚ ਲਿਖਿਆ ਹੋਇਆ ਹੈ ਪਾਈਥਨ, ਸੀਕੁਅਲ, ਹੂੰ ਪਰ ਉਹ ਤੁਹਾਡਾ ਕਰੀਬ ਜਦੋਂ ਉਹਨੇ ਪਾਰਸ ਕੀਤਾ, ਉਹਨੇ ਨਾਰਮਲ ਟੈਕਸਟ 'ਚ ਦੇਖਿਆ, ਤੁਹਾਡੇ ਕੀਵਰਡ ਫਾਊਂਡ ਹੀ ਨਹੀਂ ਹੋਏ ਇਹਨੂੰ, ਉਹਨੇ ਪਾਸ ਹੀ ਨਹੀਂ ਕੀਤਾ ਤੁਹਾਡਾ ਰਿਜ਼ਿਊਮ। ਇਸ ਕਰਕੇ ਇੱਕ ਓਕੇ ਟੂਲ ਹੈ ਓਵਰਲੀਫ, ਉਹ ਕੋਡ ਓਵਰਲੀਪ ਬੇਸਡ, ਹਾਂਜੀ, ਕੋਡ ਬੇਸਡ ਰਿਜ਼ਿਊਮ ਜਨਰੇਟ ਕਰਦਾ ਹੈ। ਉਹ ਅੱਛਾ ਤੁਸੀਂ ਯੂਜ਼ ਕਰੋਗੇ, ਉਹ ਤੁਹਾਡਾ ਕਾਫੀ ਏਟੀਐਸ ਫ੍ਰੈਂਡਲੀ ਹੋ ਜਾਏਗਾ। ਓਕੇ ਹੂੰ। ਸਹੀ ਹੈ ਯਾਰ। ਓਵਰਲੀਪ ਭਾਈ ਸੁਣ ਲਓ ਜਿਹੜੇ ਰਿਜ਼ਿਊਮੇ ਬਣਾ ਰਹੇ ਆ, ਤੇ ਸਹੀ ਹੈ ਯਾਰ ਸਹੀ ਹੈ। ਤੇ ਡਾਟਾ ਐਨਾਲਿਟਿਕਸ ਸੌਰੀ ਡਾਟਾ ਸਾਇੰਸ ਦੀ ਗੱਲ ਕਰ ਰਹੇ ਸੀਗੇ ਤੁਸੀਂ, ਹੈ ਨਾ? ਹੂੰ, ਡਾਟਾ ਸਾਇੰਸ ਦੀ ਜੋਬ ਵੀ ਡਾਇਰੈਕਟ ਨਹੀਂ ਮਿਲਦੀ, ਹੈ ਨਾ? ਜੀ, ਬੜਾ ਔਖਾ ਹੈ ਇੰਟਰਨ ਥੋੜਾ। ਉਹ ਵੀ ਇੰਟਰਨਸ਼ਿਪ ਕਰਨੀ ਪੈਣੀ ਹੈ ਪਹਿਲਾਂ। ਇੰਟਰਨਸ਼ਿਪ ਕਰ ਸਕਦੇ ਹੋ ਜੀ। ਜਾਂ ਤੇ ਅੱਜ ਸਟਾਰਟਅਪਸ ਅੱਜਕੱਲ ਹਾਇਰ ਕਰਦੇ ਨੇ, ਮਤਲਬ ਹੂੰ ਕਈ ਵਾਰ ਐਸੋਸੀਏਟ ਡਾਟਾ ਸਾਇੰਟਿਸਟ ਜੋ ਸਭ ਤੋਂ ਪਹਿਲਾ ਰੋਲ ਹੁੰਦਾ ਤੁਹਾਡਾ ਜੂਨੀਅਰ, ਐਸੋਸੀਏਟ ਉਹ ਡਾਟਾ ਵੀ ਤੁਸੀਂ, ਸਾਇੰਟਿਸਟ ਹਾਂਜੀ, ਕਰਦੇ ਉਹ ਕੀ ਹੈ ਤੁਸੀਂ ਡਾਟਾ ਟਰਾਈ ਕਰ ਸਕਦੇ। ਸਾਇੰਟਿਸਟ? ਡਾਟਾ ਸਾਇੰਟਿਸਟ ਹੁਣ ਥਰਡ ਲੇਅਰ ਆ ਗਈ, ਜਿਵੇਂ ਤੁਹਾਨੂੰ ਦੱਸਿਆ ਫਰਸਟ ਲੇਅਰ ਡਾਟਾ ਇੰਜੀਨੀਅਰ ਹੈ, ਹਾਂ ਸੈਕੰਡ ਲੇਅਰ ਡਾਟਾ ਐਨਾਲਿਸਟ ਹੈ ਜੋ ਇਨਸਾਈਟਸ ਪਰਫਾਰਮ ਕਰਨ ਦੇ ਹੁੰਦੇ। ਓਕੇ ਥਰਡ ਆ ਗਿਆ ਹੁਣ, ਜਿਹੜਾ ਉਹੀ ਡਾਟਾ ਲਏਗਾ ਜੋ ਡਾਟਾ ਇੰਜੀਨੀਅਰ ਨੇ ਬਣਾਇਆ ਹੈ, ਪਰ ਉਹ ਤੇ ਪ੍ਰੈਡਿਕਟਿਵ ਮਾਡਲਸ ਬਣਾਏਗਾ। ਕਿ ਹੂੰ ਜਿਵੇਂ ਵੈਦਰ ਡਾਟਾ ਹੈ, ਉਹਦੇ ਕੋਲ ਵੈਦਰ ਡਾਟਾ ਤੇ ਹੈ, ਪਰ ਉਹ ਤੇ ਉਸ ਡਾਟਾ ਨੂੰ ਮਾਡਲ ਤੇ ਟ੍ਰੇਨ ਕਰਕੇ ਉਹ ਪ੍ਰੈਡਿਕਟਿਵ ਮਾਡਲਸ ਬਣਾਉਂਦੇ ਆ ਹੁਣ। ਹੂੰ ਉਹਨੂੰ ਡਾਟਾ ਸਾਇੰਟਿਸਟ ਦਾ ਕੰਮ ਹੈ, ਉਹ ਪੂਰਾ ਸਮਝੇਗਾ, ਡੋਮੇਨ ਨੌਲੇਜ ਹੋਣੀ ਚਾਹੀਦੀ ਹੈ ਉਹਨੂੰ। ਹੂੰ ਜਿਵੇਂ ਅਗਰ ਵੈਦਰ ਦਾ ਬੰਦਾ ਹੈ ਤਾਂ ਉਹਨੂੰ ਵੈਦਰ ਦੀ ਨੌਲੇਜ ਹੋਣੀ ਚਾਹੀਦੀ, ਅੱਛਾ ਹਨਾ। ਉਹ ਵੈਦਰ ਦੀ ਨੌਲੇਜ ਨੂੰ ਲੈ ਕੇ ਫਿਰ ਉਹ ਡਾਟਾ ਸਾਇੰਟਿਸਟ ਮਤਲਬ ਫਿਰ ਉਹ ਮਾਡਲਸ ਪ੍ਰਿਪੇਅਰ ਕਰਦਾ ਐਸੀ ਡਾਟਾ ਤੋਂ। ਹੂੰ ਤੇ ਡਾਟਾ ਸਾਇੰਟਿਸਟ ਦਾ ਮੇਨ ਕੋਰ ਕੰਮ ਇਹੀ ਹੈ, ਪ੍ਰੈਡਿਕਟਿਵ ਐਨਾਲਿਟਿਕਸ ਕਰਨਾ। ਠੀਕ ਹੈ। ਪ੍ਰੈਡਿਕਸ਼ਨ ਜੀ, ਕਰਨੀ ਹੈ ਬੇਸਿਕਲੀ। ਜੀ, ਜੀ, ਤੁਸੀਂ ਜੀ। ਡਾਟਾ ਸਾਫ਼ ਕਰਕੇ ਦੇਤਾ, ਡਾਟਾ ਇੰਜੀਨੀਅਰ ਨੇ ਸਾਫ਼ ਸੁਥਰਾ ਕਰਕੇ। ਜੀ। ਡਾਟਾ ਐਨਾਲਿਟਿਕਸ ਨੇ ਉਹਦੇ ਕੀ ਕਰਿਆ ਕੰਮ ਵੀ ਭਾਈ ਇਹ ਚੋਂ ਕੀ ਉਹ ਨਿਕਲ ਰਿਹਾ, ਇਨਸਾਈਟਸ ਆ ਸਕਦੇ, ਯੈਸ। ਇਨਸਾਈਟਸ ਕੀ ਆ ਸਕਦਾ, ਇਹ ਡਾਟਾ ਕੀ ਕਹਿਣਾ ਚਾਹ ਰਿਹਾ ਬੇਸਿਕਲੀ ਸਿੱਧੀ ਭਾਸ਼ਾ ਦੇ ਵਿੱਚ। ਜੀ, ਜੀ, ਜੀ। ਉਹ ਤੋਂ ਬਾਅਦ ਜਿਹੜਾ ਥਰਡ ਕੰਮ ਆਉਂਦਾ ਡਾਟਾ ਸਾਇੰਟਿਸਟ ਦਾ, ਉਹਨੇ ਕੀ ਕਰਨਾ ਵੀ ਉਹ ਆਸ ਡਾਟਾ ਦੇ ਬੇਸ ਤੇ ਅੱਗੇ ਕੀ ਹੋਣਾ ਫਿਊਚਰ ਦੇ ਵਿੱਚ ਪ੍ਰੈਡਿਕਸ਼ਨਸ यस, ਕਰਨੀਆਂ। जी, जी, ਠੀਕ ਹੈ, बिल्कुल। ਆਹੀ ਚੀਜ਼ ਹੈ ਨਾ? हाँ जी, बिल्कुल। ਆਹੀ ਫਲੋ ਹੈ। ਓਕੇ ਤੇ ਫਿਰ ਇਹੀ ਜਿਹੜਾ ਡਾਟਾ ਸਾਇੰਟਿਸਟ ਵਾਲਾ ਕੰਮ ਆ, ਇਹੀ ਅੱਗੇ ਜਾ ਕੇ ਮੇਰੇ ਖਿਆਲ ਜਿਹੜਾ ਏਆਈ ਨੂੰ ਫੀਡ ਕਰਦੇ ਆ ਆਪਾਂ ਚੀਜ਼ਾਂ, ਉਹ ਵੀ करेक्ट, ਬੇਸ ਇਹੀ यस, ਹੈ, ਇਹਦਾ ਕਨੈਕਸ਼ਨ ਹੈਗਾ यस। ਇਹਨਾਂ ਦਾ ਕੋਈ? हाँ जी, बिल्कुल। मतलब आजकल ਜਿਹੜੇ ਜਨਰੇਟਿਵ ਏਆਈ ਹੈ ਉਹ ਇੱਕ ਅਲੱਗ ਚੀਜ਼ ਹੈ ਬਿਲਕੁਲ। ਉਹ ਹੂੰ ਮਤਲਬ ਟ੍ਰੈਡੀਸ਼ਨਲ ਐਮਐਲ ਵਗੈਰਾ ਚੀਜ਼ ਨਹੀਂ ਹੈ। ਉਹ ਜਿਸ ਤਰ੍ਹਾਂ ਐਲਐਲਐਮ ਕਹਿੰਦੇ ਲਾਰਜ ਲੈਂਗੁਏਜ ਮਾਡਲ, ਉਹ ਹੂੰ ਇੰਟਰਨੈਟ ਦੇ ਬਹੁਤ ਮਤਲਬ ਕਾਫੀ ਸਾਰਾ ਇੰਟਰਨੈਟ ਡਾਟਾ ਹੁੰਦਾ ਉਹ ਤੇ ਟ੍ਰੇਨ ਹੋਏ ਹੁੰਦੇ ਨੇ। ਹੂੰ ਤੇ ਅੱਜਕੱਲ ਜਿਹੜੇ ਜਨਰੇਟਿਵ ਏਆਈ ਐਪਲੀਕੇਸ਼ਨਸ ਨੇ, ਉਹ ਹੂੰ ਮਤਲਬ ਉਹਨਾਂ ਨੂੰ ਅਸੀਂ ਕਹਿੰਦੇ ਰੈਗ ਐਪਲੀਕੇਸ਼ਨਸ। ਯੈਸ ਰੈਗ ਮੈਂ ਸੁਣੀ ਹੋਈ ਹੈ ਟਰਮ ਇਹ। ਹਾਂ ਜੀ। ਹੂੰ ਤੇ ਮਤਲਬ ਉਹ ਤੁਸੀਂ ਵਿਦ ਯੂਜ਼ ਆਫ ਐਲਐਲਐਮਸ ਤੁਸੀਂ ਉਹ ਜਨਰੇਟਿਵ ਏਆਈ ਐਪਲੀਕੇਸ਼ਨ ਬਣਾ ਸਕਦੇ ਹੋ। ਕੋਈ ਵੀ ਬਣਾ ਸਕਦਾ, ਬਹੁਤ ਸਿੰਪਲ ਹੈ ਅੱਜਕੱਲ ਰੈਗ ਐਪਲੀਕੇਸ਼ਨਸ ਬਣਾਉਣਾ। ਓਕੇ ਹੂੰ। ਸਹੀ ਹੈ ਤੁਸੀਂ ਯੂਜ਼ ਕਰਦੇ ਹੋ
ਆਪਣੇ AI ਆਪਣੇ ਕੰਮ ਦੇ ਵਿੱਚ? ਵੈਸੇ ਮੈਂ ਕੋਰ ਡਾਟਾ ਇੰਜੀਨੀਅਰ ਹਾਂ, ਪਰ ਹੁਣ ਮੈਨੂੰ ਇੱਕ ਕੰਮ ਮਿਲਿਆ ਜਨਰੇਟਿਵ AI ਦਾ ਹੀ ਆ, ਉੱਥੇ ਵੀ ਕਰ ਅੱਛਾ, ਰਿਹਾ ਕੰਮ। ਕੀ ਕਰ ਰਹੇ ਹੋ ਉਹਦੇ 'ਚ? ਮਤਲਬ ਮੈਂ ਤੁਹਾਨੂੰ ਫੁੱਲ ਇਨਸਾਈਟਸ ਨਹੀਂ ਦੱਸ ਸਕਦਾ ਕਿਉਂਕਿ ਥੋੜਾ ਕੌਨਫੀਡੈਂਸ਼ੀਅਲ ਹੁੰਦਾ ਹੈ। ਹਾਂ, ਇਟਸ ਓਕੇ, ਪਰ ਕੋਈ ਮੇਨਲੀ ਇਹੀ ਹੈ ਕਿ ਸਾਡੇ ਕੋਲ ਕੁਛ ਡਾਕੂਮੈਂਟਸ ਹੈਗੇ ਨੇ, ਕੁਛ ਹੂੰ, ਕੰਪਨੀ ਦੇ, ਤੇ ਮਤਲਬ ਉਹ ਕੁਛ Q&A ਪਰਪਸ ਵਾਸਤੇ ਹੈਗੇ ਆ। ਹੁਣ ਕੀ ਹੁੰਦਾ ਕਿ ਡਾਕੂਮੈਂਟਸ ਬਹੁਤ, ਅਗਰ ਤੁਸੀਂ 100 ਡਾਕੂਮੈਂਟ ਨੇ, ਅਗਰ ਤੁਹਾਨੂੰ ਕੋਈ ਪ੍ਰੋਬਲਮ ਫੇਸ ਹੋ ਗਈ ਕੁਛ, ਤਾਂ ਤੁਸੀਂ ਲੱਭਣ ਜਾਓਗੇ ਕਿ ਹਾਂ ਜੀ ਕੀ ਹੋ ਗਿਆ, ਇਹ 'ਚ ਕੋਈ ਦਿੱਕਤ ਆ ਗਈ, ਪਤਾ ਨਹੀਂ ਕਿਹੜੇ ਡਾਕੂਮੈਂਟ 'ਚ ਲੱਭੀਏ। ਹੁਣ ਇਹੀ ਹੂੰ, 100 ਡਾਕੂਮੈਂਟ ਅਗਰ ਅਸੀਂ AI 'ਚ ਫੀਡ ਕਰ ਦਈਏ, ਜਨਰੇਟਿਵ AI 'ਚ, ਤਾਂ ਉੱਥੇ ਸਿਰਫ ਸਵਾਲ ਲਿਖੇਗਾ ਕਿ ਮੈਨੂੰ ਇਹ ਫਿਕਸ ਕਰਨਾ ਹੈ, ਮੈਨੂੰ ਦੇ ਦੇ। ਉਹ ਤੁਹਾਨੂੰ ਡਾਕੂਮੈਂਟ 'ਚ ਲੱਭ ਕੇ ਉਹ ਚੀਜ਼ ਤੁਹਾਨੂੰ LLM ਜਿਹੜਾ ਜਨਰੇਟਿਵ AI ਐਪਲੀਕੇਸ਼ਨ ਹੈ, ਉਹ ਤੁਹਾਨੂੰ ਸਿੰਪਲੀਫਾਈਡ 'ਚ ਕਰਕੇ ਦੇ ਦੇਗਾ ਕਿ ਇਹ ਓਕੇ, ਫਲਾਣੇ ਪੇਜ ਤੇ ਇਹ ਲਿਖਿਆ ਹੋਇਆ, ਅਗਰ ਤੈਨੂੰ ਮੇਰੇ ਸਵਾਲ 'ਚ ਕੁਛ ਲੱਗਣ ਦਿਆ ਤਾਂ ਤੂੰ ਦੇਖ ਸਕਦਾ, ਇਹ ਡਾਕੂਮੈਂਟ ਪਿਆ ਹੈ ਮੇਰੇ ਕੋਲ। ਓਕੇ, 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 ਬੇਸਿਕਲੀ ਇਹ ਹਾਂਜੀ, ਚੈਟਬॉट टाइप हो गया कि ਚੈਟਬॉट टाइप हो गया जी। चैटबॉट जी, जी। असिस्टेंस टाइप हो ਗਿਆ ਨਾ। हुँ। ਇਹ ਅੱਜ ਕੱਲ ਯਾਰ, ਅੱਜ ਕੱਲ ਇਹ ਚੀਜ਼ ਨਾ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ, ਜਿਹੜੀ ਚੀਜ਼ ਤੁਸੀਂ ਦੱਸੀ ਆ हुँ, ਇਹਦੀ ਬਹੁਤ ਡਿਮਾਂਡ ਹੋ ਗਈ। ਹਰ जी। ਇੱਕ ਪ੍ਰੋਡਕਟ ਦੇ ਨਾਲ ਪਹਿਲਾਂ ਮੈਨੂਅਲ ਦਿਆ ਕਰਦੇ ਸੀਗੇ, ਡਾਕੂਮੈਂਟਸ ਪਰ ਮੈਨੂਅਲਸ ਦਿਆ ਕਰਦੇ ਸੀਗੇ ਵੀ ਇਹ ਸੌਫਟਵੇਅਰ ਇਦਾਂ हुँ, ਆਪਰੇਟ ਕਰਨਾ। हुँ, ਹੁਣ ਇਹ ਚੀਜ਼ਾਂ ਨਾਲ ਅਸਿਸਟੈਂਟ ਦਿਆ ਅਸਿਸਟੈਂਸ ਦੇਣੀ ਪੈਂਦੀ ਹੈ ਕਿ ਤੁਸੀਂ ਸਰਚ ਕਰੋ ਤੇ ਮਿਲ ਜੂਗਾ ਤੁਹਾਨੂੰ। हुँ, जी। ਸਹੀ ਹੈ, ਸਹੀ ਹੈ, ਸਹੀ ਹੈ। ਤੇ ਯੂਨਾਈਟਿਡ 에ਅਰਲਾਈਨਸ 'ਚ ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਮੈਨੂੰ ਹੋ ਗਏ 5 ਮਹੀਨੇ ਹੋ ਗਏ ਹੁਣ ਤੇ। 5 ਮਹੀਨੇ ਹੋ ਗਏ। ਕੀ हुँ, ਪੁੱਛਿਆ हुँ। ਸੀਗਾ ਇੰਟਰਵਿਊ 'ਚ ਉਹਨਾਂ ਨੇ? ਦੇਖੋ ਮੈਂ ਤੁਹਾਨੂੰ ਕਹਾਂਗਾ ਕਿ ਯੂਨਾਈਟਿਡ 에ਅਰਲਾਈਨਸ ਦਾ ਇੰਟਰਵਿਊ ਜ਼ਿਆਦਾ ਸੌਖਾ ਸੀ, ਜਿਹੜਾ ਮੈਂ ਇੰਟਰਨਸ਼ਿਪ ਵਾਸਤੇ ਦਿੱਤਾ ਸੀ ਬੈਂਗਲੋਰ 'ਚ। ਸਹੀ ਹੈ ਭਾਈ। ਉਹ ਜਿਹੜਾ ਬੈਂਗਲੋਰ ਦਾ ਇੰਟਰਵਿਊ ਸੀ, ਉਹ 'ਚ ਮੇਰੇ ਕੋਲ 1.5 ਘੰਟੇ ਦਾ ਇੱਕ ਸੀਕੁਅਲ ਰਾਊਂਡ ਹੁੰਦਾ ਉੱਥੇ। ਅੱਛਾ। 1.5 ਘੰਟੇ ਦਾ ਇੱਕ ਮਤਲਬ ਕੰਪਲੈਕਸ ਸੀਕੁਅਲ ਪ੍ਰੋਬਲਮ ਹੁੰਦੀ ਹੈ, ਉਹਨੂੰ ਹੂੰ, ਬ੍ਰੇਕ ਡਾਊਨ ਕਰਕੇ ਤੁਹਾਨੂੰ ਮਤਲਬ ਲਾਈਵ ਲਿਖਣਾ ਪੈਂਦਾ ਸੀਕੁਅਲ। ਕੋਡ। ਹਾਂ, ਬਿਲਕੁਲ ਸੀਕੁਅਲ ਕੋਡ ਲਿਖਣਾ ਪੈਂਦਾ ਹੈ, ਤੇ ਉਹ ਤੇ ਬਹੁਤ ਕੰਪਲੈਕਸ ਸੀ। ਮੈਂ ਹੂੰ, ਫਿਰ ਮੈਂ ਐਕਸਪੈਕਟ ਕਰਦਾ ਸੀ ਕਿ ਹਾਂ ਯੂਨਾਈਟਿਡ 'ਚ ਵੀ ਸ਼ਾਇਦ ਪੁੱਛਣਗੇ, ਪਰ ਓਨਾ ਨਹੀਂ ਪੁੱਛਿਆ ਉਹਨਾਂ ਨੇ, ਉਸ ਲੈਵਲ ਦਾ ਨਹੀਂ ਪੁੱਛਿਆ। ਕੀ ਪੁੱਛਿਆ ਮੈਂ ਦੱਸ ਦਿੰਨਾ, ਹੂੰ। ਬੇਸਿਕ DSA ਕੁਐਸਚਨਸ ਪੁੱਛਦੇ ਨੇ ਤੁਹਾਨੂੰ, ਤੁਹਾਨੂੰ ਵੀ ਸਟ੍ਰਿੰਗ ਤੇ ਡੀਐਸਏ ਐਰੇ, ਪੁੱਛਦੇ ਆ? ਡਾਟਾ ਇੰਜੀਨੀਅਰ ਨੂੰ ਵੀ ਡੀਐਸਏ ਦੀ ਲੋੜ ਹੈ? ਥੋੜਾ ਬਹੁਤ ਬੇਸਿਕ ਸਟ੍ਰਿੰਗ ਐਂਡ ਐਰੇਜ਼ ਪੁੱਛਣਗੇ, ਓਕੇ। ਸਭ ਨੂੰ ਪੁੱਛਣਗੇ। ਤੇ ਹੂੰ, ਪਰ ਸੀਕੁਅਲ ਉਹੀ ਇੰਟਰਮੀਡੀਏਟ ਪੁੱਛਿਆ ਸੀ, ਇੱਕ ਕੁਐਸਚਨ ਪੁੱਛਿਆ ਸੀ, ਪਰ ਉਹਨਾਂ ਨੇ ਮੈਨੂੰ ਕੋਡ ਲਿਖਣ ਲਈ ਨਹੀਂ ਕਿਹਾ, ਲੌਜਿਕ ਪੁੱਛਦੇ ਨੇ। ਇੰਟਰਵਿਊ ਤੇ ਡਿਪੈਂਡ ਕਰਦਾ ਅਗਰ ਉਹ ਕਹਿ ਦੇ ਹੂੰ, ਤੁਹਾਨੂੰ ਤੇ। ਹੂੰ, ਹੂੰ, ਇੱਕ ਤੇ ਇਹ ਹੁੰਦਾ, ਬਾਕੀ ਪ੍ਰੋਜੈਕਟ ਡਿਸਕਸ਼ਨ ਹੁੰਦਾ ਕਿਉਂਕਿ ਤੁਸੀਂ ਜਿਹੜੇ ਲਾਸਟ ਕੰਪਨੀ 'ਚ ਗਏ ਹੋ, ਹੂੰ, ਉਹ ਅਗਰ ਤੁਸੀਂ ਕੀ ਪ੍ਰੋਜੈਕਟ ਕੀਤਾ, ਹੂੰ। ਕੀ ਵਰਕਫਲੋ ਸੀ, ਡਾਟਾ ਇੰਜੀਨੀਅਰਸ ਵਰਕਫਲੋਜ਼ ਬਹੁਤ ਪੁੱਛਦੇ ਨੇ, ਕੀ ਅੱਛਾ। ਵਰਕਫਲੋ ਸੀ, ਕਿਸ ਤਰ੍ਹਾਂ ਦਾ ਡਾਟਾ ਸੀ, ਤੁਸੀਂ ਕੀ ਕੀਤਾ, ਹੂੰ, ਮਤਲਬ ਉਹ ਤੁਹਾਨੂੰ ਮੇਜਰਲੀ ਪੁੱਛਦੇ ਨੇ। ਇਹ ਅੱਛਾ। ਪਹਿਲਾ ਰਾਊਂਡ ਸੀ ਟੈਕਨੀਕਲ, ਫਿਰ ਹੁੰਦਾ ਮੈਨੇਜਰੀਅਲ ਪਲੱਸ ਟੈਕਨੀਕਲ ਰਾਊਂਡ, ਉਹਨੂੰ ਤੁਸੀਂ ਟੈਕਨੀਕਲ ਹੀ ਸਮਝੋ। ਉੱਥੇ ਵੀ ਪ੍ਰੋਜੈਕਟ ਡਿਸਕਸ਼ਨ ਹੁੰਦੀ। ਮੇਨਲੀ ਇਹੀ ਦੇਖਦੇ ਕਿ ਬੰਦਾ ਮਤਲਬ ਕਿੰਨਾ ਟੈਕਨੀਕਲ ਹੈ, ਉਹਨੂੰ ਕਿੰਨੀ ਸਮਝ ਹੈ, ਜੈਨੂਨ ਹੈ ਕਿ ਬਸ ਏਦਾਂ ਹੀ ਆ ਗਿਆ। ਹੂੰ। ਐਂਡ ਥਰਡ HR ਰਾਊਂਡ ਹੁੰਦਾ, ਜਿਹ 'ਚ ਤੁਹਾਡਾ ਸੈਲਰੀ ਡਿਸਕਸ਼ਨ ਹੋ ਗਿਆ, ਉਹ ਤਾਂ ਚਲੋ ਫਾਰਮੈਲਿਟੀ ਪਰਕਸ ਟਾਈਪ ਹੋ ਹੈ। ਗਏ, ਉਹ ਜਸਟ ਉਹ ਫਾਰਮੈਲਿਟੀ ਹੁੰਦੀ ਹੈ। ਹੂੰ, ਉਹ 'ਚ ਮਤਲਬ ਤੁਸੀਂ ਸਿਲੈਕਟਿਡ ਹੁੰਦੇ ਹੋ, ਸਮਝੋ ਤੁਸੀਂ। ਹੂੰ। ਸਹੀ ਹੈ ਉਸ ਯਾਰ, ਤੋਂ ਬੜਾ ਬਾਅਦ ਸਿੰਪਲ ਜਿਹਾ ਤੁਹਾਡਾ ਤੁਹਾਨੂੰ ਬਿਲਕੁਲ ਹੀ ਸਿੰਪਲ ਲੱਗਿਆ ਮੈਨੂੰ। ਹਾਂ, ਤੇ ਪਰ ਮਤਲਬ ਹੂੰ, ਤੁਹਾਨੂੰ ਬੈਂਗਲੋਰ ਦੱਸਾਂਗਾ, ਤੁਸੀਂ ਕਹੋਗੇ ਇਹ ਤਾਂ ਬਹੁਤ ਔਖਾ ਹੈਗਾ ਇੰਟਰਨਸ਼ਿਪ ਵਾਸਤੇ। ਹਾਂ, ਮੈਂ ਉਹੀ ਪੁੱਛਣਾ ਚਾਹ ਰਿਹਾ ਸੀਗਾ ਕਿ ਤੁਸੀਂ ਦੱਸ ਰਹੇ ਸੀ ਕਿ 4000 ਐਪਲੀਕੇਸ਼ਨਸ ਆਈਆਂ ਸੀਗੀਆਂ। ਜੀ। ਤੇ ਉਹਨਾਂ ਨੂੰ ਤੁਹਾਡੇ 'ਚ ਇਹੋ ਜਿਹਾ ਕੀ ਲੱਗਿਆ, ਮਤਲਬ ਤੁਹਾਡੇ 'ਚ ਕੀ ਸਪੈਸ਼ਲਿਟੀ ਸੀਗੀ ਜਿਹੜੀ ਤੁਸੀਂ ਇਹ ਜੌਬ ਕਰੈਕ ਕਰ ਪਾਏ? ਮੈਂ ਨਾ ਇੱਕ ਟੂਲ ਹੈ 에ਅਰਫਲੋ ਨਾਮ ਦਾ, ਹੂੰ, ਓਪਨ ਸੋਰਸ ਟੂਲ ਹੈ। ਇੱਕ ਓਪਨ ਸੋਰਸ ਵੀ ਹੈ, ਕੁਛ ਕੰਪਨੀਜ਼ ਵੀ ਮੈਨੇਜ ਕਰਦੀਆਂ ਆਪਣਾ-ਆਪਣਾ। ਮੈਂ ਸ ਸੌਰੀ ਮੈਂ ਉਸ ਕੰਪਨੀ 'ਚ ਨਾ 에ਅਰਫਲੋ ਬਹੁਤ ਯੂਜ਼ ਹੁੰਦਾ ਸੀ। ਹੂੰ, ਹੂੰ। ਤੇ ਮੈਂ ਨਾ 에ਅਰਫਲੋ ਵਿੱਚ ਕਾਫ਼ੀ ਮਤਲਬ ਇਨ ਡੈਪਥ ਕੰਮ ਕਰ ਚੁੱਕਾ ਹੋਇਆ। ਹੁਣ ਮੈਂ ਕਸਟਮਾਈਜ਼ਡ ਕੋਡ ਵੀ ਲਿਖਦਾ ਵਾਂ, ਜੋ ਅੱਛਾ। ਨਾਰਮਲੀ ਲੋਕੀ ਜ਼ਿਆਦਾ ਪ੍ਰੈਫਰ ਨਹੀਂ ਕਰਦੇ। ਕੀ ਹੁੰਦਾ ਕਿਉਂਕਿ ਮੈਂ ਕਸਟਮਾਈਜ਼ ਕੋਡ? ਕਸਟਮਾਈਜ਼ ਕੋਡ ਹੁੰਦਾ ਕਿ ਤੁਹਾਡੇ ਕੋਲ 에ਅਰਫਲੋ ਦੀ ਡਿਫਾਲਟ ਕੁਛ ਚੀਜ਼ਾਂ ਹੁੰਦੀਆਂ ਨੇ, ਹੂੰ, ਹੂੰ। ਹਨਾ? ਤੁਸੀਂ ਉਸ ਫੰਕਸ਼ਨੈਲਿਟੀ ਨੂੰ ਓਵਰਰਾਈਡ ਕਰਕੇ ਆਪਣਾ ਕੁਛ ਬਣਾ ਰਹੇ ਹੋ ਤੁਸੀਂ, ਓਕੇ, ਓਕੇ, ਠੀਕ ਹੈ। ਹਨਾ? ਜਿਵੇਂ ਓਪਨ ਸੋਰਸ ਕੰਟਰੀਬਿਊਸ਼ਨ ਅਸੀਂ ਕਰਦੇ ਹਾਂ ਨਾ, ਹੂੰ, ਹੂੰ, ਹੂੰ। ਉਸ ਟਾਈਪ ਦੀ ਉਹ ਮੈਂ ਚੀਜ਼ ਥੋੜਾ ਬਹੁਤ ਕਰ ਰਿਹਾ ਸੀ। ਠੀਕ ਤੇ ਹੈ। ਉਹਨਾਂ ਨੂੰ ਇੱਕ 에ਅਰਫਲੋ ਚਾਹੀਦਾ ਸੀ, ਸਪਾਰਕ ਮੈਂ ਆਲਰੇਡੀ ਕਰ ਰਿਹਾ ਸੀ। ਹੂੰ, ਤੇ ਇੱਕ ਮੈਂ ਪਿੱਛੇ ਉਸ ਤੋਂ ਪਹਿਲੇ ਇੱਕ ਇੰਟਰਨਸ਼ਿਪ ਕੀਤੀ ਸੀ, ਉਹ 'ਚ ਥੋੜਾ ਬਹੁਤ ਡਾਟਾ ਦਾ ਕੰਮ ਸੀ, ਤੇ ਮੈਂ ਥੋੜਾ ਇਲੈਬੋਰੇਟ ਕਰਕੇ ਲਿਖਤਾ ਸੀ, ਹਾਈਲਾਈਟ ਕਰਨ ਵਾਸਤੇ।
ਉਹਦਾ ਉਹਨਾਂ ਨੂੰ ਉਹ ਵੀ ਲੱਗਾ ਹੋਣਾ ਕਿ ਠੀਕ ਹੈ। ਹੂੰ ਐਂਡ ਹਾਂ ਬਸ ਇੰਨਾ ਹੀ ਸੀ। ਅੱਛਾ ਬਾਕੀ ਇਹਨਾਂ ਨੇ ਇੱਕ ਅਸਾਈਨਮੈਂਟ ਦਿੱਤੀ ਸੀ ਮੈਨੂੰ, ਮੈਂ ਉਹ ਉਹਨਾਂ ਨੇ ਮੈਨੂੰ ਦੁਪਹਿਰੇ ਦਿੱਤੀ ਸੀ, ਮੈਂ ਰਾਤ ਤੱਕ ਉਹਨਾਂ ਨੂੰ ਭੇਜ ਵੀ ਦਿੱਤੀ ਸੀ, ਤਾਂ ਉਹ ਕਹਿੰਦੇ ਸੀ ਫਿਰ ਬੜੀ ਸਪੀਡ ਹੈ ਤੇਰੀ। ਆਹ ਤਾਂ ਤੁਸੀਂ ਦੱਸਿਆ ਹੀ ਨਹੀਂ ਵੀ ਆਹ ਕੁਝ ਵੀ ਕਰਾਇਆ ਉਹਨੂੰ। ਹਾਂਜੀ ਹਾਂਜੀ। ਮੇਨ ਅਸਾਈਨਮੈਂਟ ਤੇ ਮੈਨੂੰ ਆਹ ਵਰਕਫਲੋ ਵਾਲਾ ਤੁਹਾਡਾ ਏਅਰਫਲੋ ਹੂੰ। ਏਅਰਫਲੋ ਵਾਲਾ ਕੰਮ ਨਹੀਂ ਨਹੀਂ, ਇਹ ਮੈਂ ਤੁਹਾਨੂੰ ਜਿਹੜਾ ਚੀਜ਼ ਦੱਸ ਰਿਹਾ ਵਾਂ 4000 ਐਪਲੀਕੇਸ਼ਨ ਵਾਲੀ, ਇਹ ਜੂਨੀਅਰ ਡੇਟਾ ਇੰਜੀਨੀਅਰ ਦੇ ਟਾਈਮ ਤੋਂ ਹੋਇਆ ਸੀ। ਓਕੇ ਓਕੇ ਯੂਨਾਈਟਿਡ 에ਅਰਲਾਈਨਸ ਦੇ ਟਾਈਮ ਤੇ ਕੋਈ ਅਸਾਈਨਮੈਂਟ ਨਹੀਂ ਹੋਇਆ ਸੀ ਮੇਰਾ। ਓਕੇ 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 ਸਹੀ ਹੈ ਹਾਂਜੀ ਸਹੀ ਹਾਂਜੀ। ਹੈ। ਅਸਾਈਨਮੈਂਟ 'ਚ ਕੀ ਪੁੱਛਿਆ ਸੀ ਉਹਨਾਂ ਨੇ? ਅਸਾਈਨਮੈਂਟ 'ਚ ਮੇਰੇ ਕੋਲ ਉਹੀ 에ਅਰਫਲੋ ਦਾ ਹੀ ਮਤਲਬ ਪ੍ਰੋਸੈਸ ਹੈਗਾ ਸੀ, ਉਹ ਮੈਨੂੰ ਬਣਾਉਣਾ ਸੀ ਬਸ। ਓਕੇ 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 ਸਹੀ ਹੈ ਯਾਰ, ਡਾਟਾ ਇੰਜੀਨੀਅਰ ਫੀਲਡ ਵੀ ਵਧੀਆ ਲੱਗ ਰਿਹਾ ਮੈਨੂੰ ਵੈਸੇ। ਡੇਟਾ ਇੰਜੀਨੀਅਰ 'ਚ ਚੱਕਰ ਹੈ ਕਿ ਬਹੁਤ ਟੂਲਸ ਹੈ, ਪੜ੍ਹਦੇ ਰਹੋ ਅੱਛਾ ਪੜ੍ਹਦੇ ਰਹੋ ਪੜ੍ਹਦੇ ਰਹੋ। ਹੁਣ ਟੂਲਸ ਕਰੰਟਲੀ ਮੈਂ ਅੱਛਾ ਸਿੱਖ ਰਿਹਾ ਡੇਟਾ ਬ੍ਰਿਕਸ ਮਤਲਬ ਹੂੰ ਪ੍ਰੋਪਰ ਅਲੱਗ ਹੈ ਹੁਣ ਟੂਲ। ਹੂੰ ਜਿਹੜਾ ਤੁਹਾਨੂੰ ਸਪਾਰਕ ਜ਼ਿਕਰ ਕਰਨ ਆ, ਉਹ ਮੇਨਟੇਨ ਕਰਦਾ ਡੇਟਾ ਬ੍ਰਿਕਸ। ਪਰ ਅੱਛਾ ਸਾਨੂੰ ਨਹੀਂ ਮੇਨਟੇਨ ਕਰਨ ਦੀ ਲੋੜ ਕਿ ਯਾਰ ਸਰਵਰ ਅਪ ਕਰੋ, ਯਾਰ ਇਹਦੀ ਰੈਮ ਘਟ ਗਈ ਵਧਾਓ। ਅਸੀਂ ਹੂੰ ਨਹੀਂ ਕਰਨਾ, ਅਸੀਂ ਪੈਸਾ ਦੇਣਾ ਹੈ ਡੇਟਾ ਬ੍ਰਿਕਸ ਨੂੰ, ਉਹ ਹੂੰ ਸਾਨੂੰ ਸਰਵਰ ਕੌਨਫੀਗਰੇਸ਼ਨ ਤੇ ਸਭ ਕੁਝ ਦੇ ਦੇਗਾ, ਅਸੀਂ ਬਸ ਉੱਤੇ ਕੋਡ ਰਨ ਕਰਨਾ। ਠੀਕ ਹੈ। ਹੂੰ। ਤੇ ਹੁਣ ਯੂਨਾਈਟਿਡ 에ਅਰਲਾਈਨਸ ਤੇ ਤੁਸੀਂ ਦੱਸਿਆ ਸੀਗਾ ਮੈਂ ਟਿਕਟ ਦਾ ਡਾਟਾ ਸਰਚ ਕਰਦੇ, ਬੇਸਿਕਲੀ ਕਿਹੜੇ ਡਾਟਾ ਤੇ ਕੰਮ ਕਰ ਰਹੇ ਹੋ ਹੁਣ ਅੱਜ ਕੱਲ੍ਹ? ਅਹ, ਕਿਸ ਤਰ੍ਹਾਂ ਦਾ ਡੇਟਾ ਹੁੰਦਾ ਤੁਸੀਂ ਉਹ ਪੁੱਛ ਰਹੇ ਹੋ? ਹਾਂਜੀ ਹਾਂਜੀ ਮੇਨਲੀ ਤੇ ਏਵੀਏਸ਼ਨ ਦਾ ਡੇਟਾ ਹੁੰਦਾ ਹੈ, ਹੂੰ ਮਤਲਬ ਤੁਹਾਡਾ ਗਰਾਊਂਡ ਆਪਰੇਸ਼ਨਸ ਹੋ ਸਕਦੇ ਨੇ, ਕਰੂ ਡੇਟਾ ਹੋ ਸਕਦਾ ਹੈ, ਹਾਂ ਹਨਾ? ਅਗਰ ਅਸੀਂ ਕੋਈ ਐਡਸ ਰਨ ਕਰਦੇ ਹਾਂ ਉਹਦਾ ਡੇਟਾ ਹੋ ਸਕਦਾ ਹੈ, ਕਸਟਮਰ ਦਾ ਡੇਟਾ ਹੋ ਸਕਦਾ ਹੈ, ਫਾਈਨੈਂਸ ਦਾ ਡੇਟਾ ਹੋ ਸਕਦਾ ਹੈ। ਮੇਨਲੀ ਮੇਰਾ ਤੇ ਹੱਲੇ ਵੈਸੇ ਮੈਂ ਜਨਰੇਟਿਵ ਏਆਈ ਤੇ ਕੰਮ ਕਰ ਰਿਹਾ, ਤੇ ਮੈਨੂੰ ਇੱਕ ਇਨੋਵੇਸ਼ਨ, ਪਹਿਲੇ ਮੈਂ ਆਇਆ ਤੁਹਾਨੂੰ ਦੱਸਿਆ ਮੈਂ ਕੋਰ ਡੇਟਾ ਇੰਜੀਨੀਅਰ ਸੀ, ਫਿਰ ਹੂੰ ਇਹਨਾਂ ਨੇ ਮੈਨੂੰ ਡੇਟਾ ਇਨੋਵੇਸ਼ਨ 'ਚ ਪਾਤਾ। ਹੂੰ ਫਿਰ ਉਸ ਤੋਂ ਬਾਅਦ ਫਿਰ ਮੈਂ ਹੁਣ ਕੋਰ ਡੇਟਾ ਇੰਜੀਨੀਅਰਿੰਗ ਵੱਲ ਸ਼ਿਫਟ ਹੋਵਾਂਗਾ ਜੈਨ ਏਆਈ ਤੋਂ ਬਾਅਦ। ਹੂੰ ਤੇ ਮੇਜਰਲੀ ਇਹੀ ਡੇਟਾ ਹੁੰਦਾ ਕਿ ਜੋ ਐਵੀਏਸ਼ਨ ਰਿਲੇਟਿਡ ਡੇਟਾ ਹੈ, ਜੋ ਪਲੇਨ 'ਚ ਹੋ ਰਿਹਾ ਔਰ ਇੱਕ ਇਵੈਂਟਸ ਹੈ, ਪਲੇਨ 'ਚ ਵਾਈਫਾਈ ਵਗੈਰਾ ਵੀ ਹੁੰਦਾ, ਉਹ ਵੀ ਹਾਂ ਡੇਟਾ ਕहीं ਕੈਪਚਰ ਕਰਦੇ ਹਾਂ। ਅੱਛਾ ਤਾਂ ਉਹ ਉਸ ਡੇਟਾ ਦੇ ਬੇਸ ਤੇ ਕਿਹੜੀਆਂ ਐਡਸ ਰਨ ਕਰੀਏ, ਉਹ ਵੀ ਅਸੀਂ ਦੱਸਦੇ ਹਾਂ। ਓਕੇ ਉਹ ਡੇਟਾ ਅਸੀਂ ਕਿਉਂਕਿ ਉਹ ਵਾਈਫਾਈ ਦਾ ਡੇਟਾ ਕੀ ਹੈ, ਇਟਸ ਜਸਟ ਲੌਗਸ ਨੇ ਬਸ ਉਹ। ਯੈਸ ਉਹ ਯੈਸ ਤੁਸੀਂ ਕਲੀਨ ਕਰਕੇ ਕਿਸੇ ਡੇਟਾਬੇਸ 'ਚ ਪਾਓਗੇ ਤਾਂ ਹੀ ਉਹ ਯੂਜਫੁਲ ਹੋਏਗਾ ਨਾ। ਹਾਂ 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 ਬਸ ਅਸੀਂ ਉਹ ਚੀਜ਼ਾਂ ਕਰ ਰਹੇ ਹਾਂ। ਹੁਣ ਤੇ ਕਾਫੀ ਹੋਰ ਵੀ ਚੀਜ਼ਾਂ ਆ ਰਹੀਆਂ ਨੇ, ਮਤਲਬ ਡੇਟਾ ਇੰਕਰੀਜ਼ ਹੀ ਹੋਏਗਾ, ਤੁਸੀਂ ਘਟਣ ਕਿਹਾ ਵਾਲਾ ਤਾਂ ਕੋਈ ਕੰਮ ਵਾਈਫਾਈ ਦਾ ਡਾਟਾ ਯੂਜ਼ ਕਰਕੇ ਐਡਸ ਕਿਹੜੀਆਂ ਨੇ? ਮੈਂ ਸਮਝਿਆ ਨਹੀਂ ਗੱਲ ਵੀ ਕਿੱਥੇ ਐਡਸ ਰਨ ਕਰਨੀਆਂ ਉਹ। ਆਪਣਾ ਕੀ ਕਹਿੰਦੇ ਜਿਹੜਾ ਸਾਡਾ ਬੈਕ ਸੀਟ ਤੇ ਟੀਵੀ ਵਗੈਰਾ ਨਹੀਂ ਲੱਗੇ ਹੁੰਦੇ, ਹਾਂ ਹਾਂ ਹੁਣ ਉਹਦੇ ਤੇ ਅਸੀਂ ਅਗਰ ਐਡਸ ਦਿਖਾਣੀ ਹਾਂ ਹੈ, ਸਮਝ ਗਿਆ ਤਾਂ ਕਿ ਉਹ ਅਸੀਂ ਯੂਜ਼ਰ ਵਾਈਫਾਈ ਦਾ ਕੋਈ ਕਿਸੇ ਦੀ ਐਕਟੀਵਿਟੀ ਹੈ, ਕੋਈ ਹੂੰ ਚੇਅਰ ਸਰਚ ਕਰਨ ਦਾ, ਕੋਈ ਕੁਛ ਹੈ, ਜਿਸ ਤਰ੍ਹਾਂ ਤੁਸੀਂ ਨਾਰਮਲੀ ਦੇਖਦੇ ਹੋ, ਸਮਝ ਗਿਆ ਮੈਂ ਤੁਸੀਂ ਸਮਝ ਗਿਆ ਫਲਿੱਪਕਾਰਟ ਤੇ ਚੇਅਰ ਸਰਚ ਕਰਦੇ, ਤੁਹਾਨੂੰ ਉੱਥੇ ਆਫਿਸ ਚੇਅਰ ਇੰਸਟਾਗ੍ਰਾਮ ਤੇ ਚਾਲੂ ਹੋਣਾ ਸ਼ੁਰੂ ਹੋ ਜਾਣਾ। ਆਰਟੀਫੀਸ਼ੀਅਲ ਇੰਟੈਲੀਜੈਂਸ ਕਾਇੰਡ ਤੁਸੀਂ ਯੂਜ਼ ਕਰਦੇ ਹੋ ਉਹਨੂੰ, ਹਾਂ, ਡਾਟਾ ਯੂਜ਼ ਯੈਸ। ਕਰਕੇ ਉਹ ਉਦਾਂ ਦੀ ਐਡਸ ਫਿਰ ਫੀਡ ਕਰਦੇ ਹੋ ਬੰਦਿਆਂ ਨੂੰ। ਹਾਂ, ਉਹ ਰਾਈਟ ਬਿਲਕੁਲ ਰੀਅਲ ਟਾਈਮ ਨਹੀਂ ਹੁੰਦਾ ਐਡਸ ਦਾ, ਮਤਲਬ ਉਹ ਹਾਂ ਅਸੀਂ ਇੱਕ ਮਾਰਕੀਟਿੰਗ ਦੇਖਦੇ ਹਾਂ, ਜਿੱਦਾਂ ਹੂੰ ਮਾਰਕੀਟਿੰਗ ਕਵੇ। ਵੀ ਕਿੱਦਾਂ ਦੇ ਕਸਟਮਰਸ ਫਲਾਈ ਕਰ ਰਹੇ ਆ, ਕਿੱਦਾਂ ਦੇ ਬੰਦੇ ਫਲਾਈ ਕਰਦੇ, ਕੀ ਇੰਟਰਸਟ ਨੇ ਉਹਨਾਂ ਦੇ, ਜੀ ਜੀ ਬਿਲਕੁਲ ਹੈਨਾ? ਬਿਲਕੁਲ। ਹੂੰ ਸਹੀ ਹੈ ਸਹੀ ਹੈ ਸਹੀ ਹੈ। ਡਾਟਾ ਇੰਜੀਨੀਅਰਿੰਗ ਹੈ, ਗੁੱਡ ਫੀਲਡ ਯਾਰ। ਤੁਸੀਂ ਯਾਰ ਦੱਸਿਆ ਤੁਸੀਂ ਕਿਹੜੇ ਕਾਲਜ ਤੋਂ? ਕਾਲਜ ਦੀ ਅਸੀਂ ਗੱਲ ਕੀਤੀ ਮੈਂ ਜੀ ਅੰਮ੍ਰਿਤਸਰ ਕਾਲਜ ਹਾਂ, ਅੰਮ੍ਰਿਤਸਰ ਗਰੁੱਪ ਆਫ ਕਾਲਜਸ। ਯਾਰ, ਕੈਂਪਸ ਔਨ ਕੈਂਪਸ ਪਲੇਸਮੈਂਟ ਹੁੰਦੀ ਸੀ ਉੱਥੇ? ਉੱਥੇ ਮਤਲਬ ਥੋੜਾ ਘੱਟ ਸੀ, ਮੈਂ ਨਾ ਜ਼ਿਆਦਾਤਰ ਆਫ ਕੈਂਪਸ ਇੰਟਰਸਟਿਡ ਸੀ, ਮੈਂ ਦਿੱਤਾ ਹੀ ਨਹੀਂ ਜ਼ਿਆਦਾ ਔਨ ਕੈਂਪਸ, ਮੈਂ ਸ਼ੁਰੂ ਅੱਛਾ ਤੋਂ ਆਫ ਕੈਂਪਸ ਰਿਹਾ ਹਾਂ। ਇਹ ਕਿਉਂ? ਮੈਨੂੰ ਜਿਹੜੀਆਂ ਪਹਿਲੀ ਗੱਲ ਤੇ ਮੇਰਾ ਫੀਲਡ ਸੀ ਫਲਟਰ ਸੀ, ਫਲਟਰ ਦੇ ਰਿਗਾਰਡਿੰਗ ਕੋਈ ਕੰਪਨੀ ਨਹੀਂ ਆਣੀ। ਹੂੰ ਉਹ ਜਿਹੜੀ ਕੰਪਨੀ ਆਉਂਦੀ ਸੀ ਉਹ ਜਰਨਲ ਪੋਜੀਸ਼ਨ ਹੁੰਦੀਆਂ ਸੀ ਕਿ ਉਹਨਾਂ ਨੇ ਬੰਦਾ ਟ੍ਰੇਨ ਕਰਨਾ, ਉਸ ਤੋਂ ਬਾਅਦ ਤੁਹਾਨੂੰ ਪਾ ਦੇਣਾ ਕਿਸੇ ਵੀ ਪ੍ਰੋਜੈਕਟ 'ਚ ਪਾ ਦੇਣਗੇ। ਹੂੰ ਮੈਨੂੰ ਸਪੈਸੀਫਿਕ ਕੰਮ ਕਰਨਾ ਸੀ ਕਿ ਓਕੇ ਮੈਂ ਅਗਰ ਫਲਟਰ 'ਤੇ ਕੰਮ ਕਰ ਰਿਹਾ, ਮੈਂ ਫਲਟਰ ਚਾਹੀਦਾ, ਮੈਂ ਕੁਝ ਹੋਰ ਨਹੀਂ ਕਰ ਸਕਦਾ। ਹੂੰ ਇਸ ਕਰਕੇ ਮੈਂ ਹਮੇਸ਼ਾ ਆਫ ਕੈਂਪਸ ਗਿਆ। ਔਨ ਕੈਂਪਸ ਫਿਰ ਮੇਰੇ ਵਾਸਤੇ ਮਤਲਬ ਔਖਾ ਹੋ ਜਾਣਾ ਸੀ, ਨਾਲੇ ਉਹਨਾਂ ਸ਼ਾਇਦ ਪੇ ਵੀ ਨਾ ਹੁੰਦਾ, ਪੇਮੈਂਟ ਮਤਲਬ ਸੈਲਰੀ ਵੀ ਨਹੀਂ ਹੁੰਦੀ ਸ਼ਾਇਦ। ਹੁਣ ਤੁਸੀਂ ਕਿੱਥੇ ਰਹਿ ਰਹੇ ਹੋ? ਮੈਂ ਰਹਿੰਦਾ ਜੀ ਗੁੜਗਾਉਂ 'ਚ। ਕੋਈ ਦਿੱਕਤ ਤਾਂ ਨਹੀਂ ਹੈ ਇੱਥੇ? ਨਹੀਂ ਕੋਈ ਦਿੱਕਤ ਨਹੀਂ ਹੈ, ਸਭ ਸਹੀ ਹੈ। ਤੇ ਮੈਂ ਇਹ ਪੁੱਛਣਾ ਚਾਹ ਰਿਹਾ ਸੀ, ਜਿਵੇਂ ਤੁਸੀਂ ਆਫ ਕੈਂਪਸ ਕੀਤੀ ਆ, ਹੁਣ ਆਫ ਕੈਂਪਸ ਕੋਈ ਲੈਣਾ ਚਾਹੁੰਦਾ ਤਾਂ ਕੀ ਟ੍ਰਿਕਸ, ਕੀ ਮਤਲਬ ਕੀ ਸੁਝਾਅ ਦੇਣਾ ਚਾਹੋਗੇ? ਟ੍ਰਿਕਸ ਤਾਂ ਨਹੀਂ ਕਹਿ ਸਕਦੇ ਵੈਸੇ, ਸੁਝਾਅ ਕੀ ਦੇਣਾ ਚਾਹੋਗੇ ਕਿ ਆਫ ਕੈਂਪਸ ਤੁਸੀਂ ਆਹ ਕਰਦੇ ਹੋ ਜੇ ਤਾਂ ਛੇਤੀ ਜੋਬ ਜਿਹੜੇ ਮਿਲਣ ਦੇ ਚਾਂਸ ਹੈਗੇ ਆ? ਕਿਉਂਕਿ ਮੋਸਟਲੀ ਯਾਰ, ਲਿੰਕ ਸੌਰੀ, ਮੋਸਟਲੀ ਇਹ ਹੈ ਕਿ
ਔਨ ਕੈਂਪਸ ਨਹੀਂ ਹੋ ਪਾਉਂਦੀ ਕਈਆਂ ਦੀ, ਹੂੰ, ਤੇ ਉਹਨਾਂ ਵਾਸਤੇ ਕੀ ਤੁਹਾਡੀ ਰਾਏ ਆ? ਠੀਕ ਹੈ। ਮੈਂ ਕਵਾਂਗਾ ਲਿੰਕਡਇਨ ਪ੍ਰੋਫਾਈਲ, ਮੈਂ ਜੋ ਪਹਿਲੇ ਵੀ ਗੱਲਾਂ ਦੱਸੀਆਂ, ਤਾਂ ਲਿੰਕਡਇਨ ਪ੍ਰੋਫਾਈਲ ਬਿਲਡ ਕਰੋ, ਬਹੁਤ ਹੂੰ ਇੰਪੋਰਟੈਂਟ ਹੈ। ਹੂੰ ਚੰਗੀ ਲਿੰਕਡਇਨ ਪ੍ਰੋਫਾਈਲ ਤੇ ਮਤਲਬ ਤੁਹਾਨੂੰ ਖੁਦ ਬ ਖੁਦ ਆਫਰਸ ਆਉਣਗੇ। ਅੱਛਾ। ਏਦਾਂ ਦਾ ਇੱਕ ਟਾਈਮ ਆ ਜਾਂਦਾ, ਖੁਦ ਬ ਖੁਦ ਆਫਰ ਆਉਣਗੇ ਤੁਹਾਨੂੰ। ਹੂੰ ਤੇ ਬਾਕੀ ਹੈ ਆਪਣਾ ਰਿਜ਼ਿਊਮ ਅੱਛਾ ਕਰੋ, ATS ਫ੍ਰੈਂਡਲੀ ਕਰੋ। ਹੂੰ ਤੇ ਬਾਕੀ ਕਿ ਜਦੋਂ ਤੁਸੀਂ ਅਪਲਾਈ ਕਰਦੇ ਹੋ, ਰਿਕਰੂਟਰ ਨੂੰ ਜ਼ਰੂਰ ਰੀਚ ਆਊਟ ਕਰੋ, ਉਹਦੇ ਬਿਨਾ ਕੁਝ ਨਹੀਂ ਹੋਣਾ। ਇਹ ਸਭ ਬਹੁਤ ਕਰਨ ਤੋਂ ਬਾਅਦ ਵੀ ਅੰਗਦ ਕੁਛ ਤੁਹਾਡੇ ਰਿਜ਼ੂਮੇ 'ਚ ਹੋਣਾ ਵੀ ਤਾਂ ਚਾਹੀਦਾ ਨਾ, ਕਿ ਜਿੱਦਾਂ ਤੁਸੀਂ ਹੁਣ ਇੰਟਰਨਸ਼ਿਪਸ ਲਿੱਤੀਆਂ, ਤੁਸੀਂ ਜੀ, ਪ੍ਰੋਜੈਕਟ ਵਗੈਰਾ ਕੀਤੇ ਸੀਗੇ ਪਹਿਲਾਂ ਕੋਈ? ਹਾਂਜੀ, ਮੈਂ ਪਰਸਨਲ ਪ੍ਰੋਜੈਕਟਸ ਬਣਾਉਂਦਾ ਰਿਹਾ ਪਹਿਲੇ। ਇਹ ਪ੍ਰੋਜੈਕਟ ਕਿੱਥੋਂ ਲੈਣ ਬੱਚੇ, ਕਿੱਥੋਂ ਆਈਡੀਆ ਲੈਣ, ਜਾਂ ਕੋਈ ਵੈਬਸਾਈਟ ਹੈ ਜਾਂ ਕੋਈ ਪਲੇਟਫਾਰਮ ਹੈ ਜਿੱਥੇ ਇਦਾਂ ਦੇ ਪ੍ਰੋਜੈਕਟ ਮਿਲ ਜਾਂਦੇ ਛੋਟੇ ਮੋਟੇ, ਕਿ ਜਿੱਥੇ ਉਹ ਹੱਥ ਅਜਮਾ ਸਕਦੇ ਆ? ਹਾਂ, ਦੇਖੋ ਜੀ, ਪਹਿਲੇ ਸਭ ਕਹਿੰਦੇ ਨਾ ਯੂਨੀਕ ਪ੍ਰੋਜੈਕਟ ਬਣਾਓ, ਯੂਨੀਕ ਪ੍ਰੋਜੈਕਟ ਬਣਾਓ। ਇਹ ਹਾਂ ਚੀਜ਼ ਸਟਾਰਟਿੰਗ ਤੇ ਕਦੀ ਨਹੀਂ ਹੁੰਦੀ। ਸਭ ਤੋਂ ਹਾਂ ਪਹਿਲੇ ਤੁਸੀਂ ਬੇਸਿਕ ਪ੍ਰੋਜੈਕਟ ਬਣਾਓ, ਤੇ ਹਾਂ ਬੇਸਿਕ ਬਣਾਓਗੇ ਫਿਰ ਅੱਗੇ ਵਧੋਗੇ, ਫਿਰ ਹਾਂ ਹਾਂ ਯੂਨੀਕ ਕਰੋਗੇ ਨਾ। ਪਹਿਲੇ ਹਾਂ ਬੇਸਿਕ ਤੋਂ ਸ਼ੁਰੂਆਤ ਕਰੋ। ਹਾਂ ਪਹਿਲੇ ਬੇਸਿਕ ਪ੍ਰੋਜੈਕਟਸ ਬਣਾਓ, ਉਹਨਾਂ ਨੂੰ ਤੁਸੀਂ ਗਿਟਹਬ ਤੇ ਜ਼ਰੂਰ ਪਾਓ। ਉਹ ਬੜਾ ਗਿਟਹਬ। ਹੀ ਜ਼ਰੂਰੀ ਹੈ। ਹਾਂ, ਇੱਕ ਤਾਂ ਤੁਹਾਡਾ ਕੋਡ ਸੇਵ ਰਹੇਗਾ, ਇੱਕ ਤਾਂ ਹਾਂ ਕਿਸੇ ਨੂੰ ਤੁਸੀਂ ਕਹਿਣਾ ਮੈਨੂੰ ਕੋਡ ਦਿਖਾ, ਹਾਂ ਤੇ ਗਿਟਹਬ ਦਾ URL ਭੇਜੋਗੇ, ਜਾਂ ਲੈ ਫੜੋ ਜੀ ਮੇਰਾ ਹਾਂ ਕੋਡ। ਹਾਂ ਇੱਕ ਤੇ ਉਹ ਹੈ। ਹਾਂ ਅ, ਬਾਕੀ ਹੈ ਫਿਰ ਤੁਸੀਂ ਯੂਨੀਕ ਆਈਡੀਆਜ਼, ਜੋ ਯੂਜ਼ ਕੇਸਿਸ ਹੁੰਦੇ ਨੇ, ਜਿਸ ਤਰ੍ਹਾਂ ਤੁਸੀਂ ਕੁਝ ਯੂਜ਼ ਕੇਸ ਲੈਣਾ ਡੇਟਾ ਇੰਜੀਨੀਅਰਿੰਗ ਦੇ, ਤੁਸੀਂ ਇੰਟਰਨੈਟ ਸਰਚ ਕਰੋ ਜੀ ਕਿ ਮੈਨੂੰ ਡੇਟਾ ਇੰਜੀਨੀਅਰਿੰਗ ਯੂਜ਼ ਕੇਸਿਸ ਆ ਜਾਣ। ਹੂੰ ਹੁਣ ਉਹਨਾਂ ਦੇ ਤਾਂ ਬਹੁਤ ਵੱਡੇ ਵੱਡੇ ਯੂਜ਼ ਕੇਸ ਹੋਣਗੇ, ਉਹਨਾਂ 'ਚ ਕੋਈ ਕੁਝ ਹਿੱਸਾ ਜੋ ਤੁਹਾਨੂੰ ਇੰਟਰਸਟਿੰਗ ਲੱਗੇ, ਉਹ ਤੁਸੀਂ ਆਪਣੇ ਪ੍ਰੋਜੈਕਟ ਤੇ ਇੰਪਲੀਮੈਂਟ ਕਰਨਾ ਚਾਲੂ ਕਰੋ। ਨਾਲੋਂ ਓਕੇ। ਨਾਲ ਤੁਸੀਂ ਸਿੱਖੀ ਜਾਓ। ਹੂੰ ਫਿਰ ਜਦੋਂ ਤੁਸੀਂ ਸਿੱਖ ਲਿਆ, ਆਪਣਾ ਗਿਟਹਬ ਤੇ ਵਗੈਰਾ ਪਾ ਕੇ ਤੁਸੀਂ ਉਹਨੂੰ ਲਿੰਕਡਇਨ ਤੇ ਐਡ ਕਰ ਸਕਦੇ ਹੋ ਕਿ ਮੈਂ ਪ੍ਰੋਜੈਕਟ ਬਣਾਇਆ। ਸਹੀ ਹੈ। ਪਰਸਨਲ ਪ੍ਰੋਜੈਕਟਸ ਬਹੁਤ ਇੰਪੋਰਟੈਂਟ ਨੇ, ਅਗਰ ਤੁਸੀਂ ਇੰਟਰਨਸ਼ਿਪ ਲੈਣੀ ਹੈ, ਉਹਦੇ ਬਿਨਾ ਕੁਝ ਨਹੀਂ ਹੋ ਸਕਦਾ। ਮਤਲਬ ਇੰਟਰਨਸ਼ਿਪ ਲੈਣ ਵਾਸਤੇ ਪ੍ਰੋਜੈਕਟ ਚਾਹੀਦੇ ਆ, ਜੋਬ ਲੈਣ ਜੀ, ਵਾਸਤੇ ਇੰਟਰਨਸ਼ਿਪ ਚਾਹੀਦੀ ਆ, ਜੀ। ਤੇ ਜ਼ਿੰਦਗੀ ਜੀਣ ਵਾਸਤੇ ਜੋਬ ਚਾਹੀਦੀ ਆ। ਕੁੱਲ ਮਿਲਾ ਕੇ ਗੱਲ ਇਹ ਹੈ। ਹਾਂ, ਸਹੀ ਹੈ ਕੁਛ ਨਾ ਸਹੀ ਹੈ। ਕੁਛ ਰਿਕੁਆਇਰਮੈਂਟ ਤਾਂ ਹੁੰਦੀ ਹੈ, ਜਿਵੇਂ ਹਾਂ ਨਾ, ਸਹੀ ਗੱਲ ਹੈ। ਕੁਛ ਨਾ ਕੁਛ ਪਾਉਣ ਵਾਸਤੇ ਕੁਛ ਨਾ ਕੁਛ ਤੁਹਾਨੂੰ ਹੋਣਾ ਪਊਗਾ। ਹੂੰ, ਸੋ ਹੂੰ, ਨੀਂਦ ਹੂੰ, ਨੂੰ ਆਪਦੀ ਖਾਓ ਤੇ ਇੰਟਰਨਸ਼ਿਪ ਵੱਲ ਲੱਗੋ। ਜਿਨ੍ਹਾਂ ਦੇ ਹੂੰ, ਕਾਲਜ 'ਚ ਪਲੇਸ ਕੰਪਨੀ ਨਹੀਂ ਆਉਂਦੀ, ਹੂੰ, ਜਿਨ੍ਹਾਂ ਦੇ ਕਾਲਜ 'ਚ ਕੰਪਨੀ ਆਉਂਦੀ ਆ, ਉਹ ਸਿਰਾ ਕੋਡਰ ਦੀਆਂ ਗੱਲਾਂ ਸੁਣੋ, C++ ਤੇ DSA ਕਰੋ, ਤੇ ਹੂੰ। ਤਿਆਰੀ ਕਰੋ ਕੰਪਨੀਆਂ ਦੀ। ਹਾਂਜੀ, ਜੋ DSA ਤੇ ਜ਼ਰੂਰ ਕਰੋ, ਮਤਲਬ ਐਟਲੀਸਟ ਹਾਂ ਦੇਖੋ, ਬੇਸਿਕ ਤਾਂ ਕਰੋ DSA ਕਰੋ। ਤਾਂ ਯਾਰ ਬਾਈ ਦੱਸੀ ਜਾਂਦੇ ਆ ਕਿ ਇਹਨਾਂ ਨੂੰ ਵੀ ਪੁੱਛਿਆ ਗਿਆ ਸੀ DSA, ਭਾਵੇਂ ਬੇਸ ਲੈਵਲ ਦਾ ਹੀ ਪੁੱਛਿਆ ਗਿਆ, ਬਟ ਹੂੰ, ਸਟਿਲ ਹੂੰ, ਤੁਹਾਨੂੰ ਥੋੜਾ ਬਹੁਤਾ ਆਈਡੀਆ ਹੋਣਾ ਚਾਹੀਦਾ। ਇਹ ਸਾਰੀ ਕੰਪਨੀਆਂ ਪੁੱਛਦੀਆਂ ਮੇਰੇ ਹੂੰ, ਖਿਆਲ ਯਾਰ, ਹਨਾ? ਹੂੰ, ਹੂੰ। ਨਹੀਂ, DSA ਮੈਂ ਤਾਂ ਪੁੱਛ। ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਫਲਟਰ ਇੰਜੀਨੀਅਰ ਸੀ, ਕਿਉਂਕਿ ਉਹ ਤੁਸੀਂ ਜਦੋਂ ਫਲਟਰ ਇੰਜੀਨੀਅਰ ਹੁੰਦੇ ਹੋ, ਉਹ ਸੌਫਟਵੇਅਰ ਇੰਜੀਨੀਅਰ ਦੀ ਕੈਟਾਗਰੀ 'ਚ ਆਉਂਦੇ ਹੋ ਤੁਸੀਂ, ਹੂੰ ਹਨਾ? ਤੇ ਉੱਥੇ ਮੈਨੂੰ DSA ਕੰਪਲੈਕਸ ਪੁੱਛਿਆ ਗਿਆ ਸੀ ਥੋੜਾ ਜਿਹਾ, ਉੱਥੇ ਕੀ ਪੁੱਛਿਆ ਸੀਗਾ? ਕਿਉਂਕਿ ਉੱਥੇ ਮੈਨੂੰ ਇੱਕ ਕੁਐਸਚਨ ਪੁੱਛਿਆ ਸੀ, ਇੱਕ ਕਨਸੈਪਟ ਹੁੰਦਾ ਹੈ ਹੈਮਰ ਸਟ੍ਰਿੰਗ। ਓਕੇ ਉਹ ਮਤਲਬ ਕੋ ਸਟ੍ਰਿੰਗ ਐਂਡ ਐਰੇਜ਼ ਦੇ ਬੇਸ ਤੇ ਕੁਐਸਚਨ ਮੈਨੂੰ ਪੁੱਛਿਆ ਸੀ। ਓਕੇ। ਅਗਰ ਤੁਸੀਂ ਇੱਕ ਗੱਲ ਯਾਦ ਰੱਖੋ, ਅਗਰ ਤੁਸੀਂ ਜਿੰਨਾ ਨਾਰਥ 'ਚ ਹੈਗੇ ਹੋ, ਹੂੰ ਉਹਨਾਂ ਦਾ ਨਾ ਤੁਹਾਡਾ ਥੋੜਾ ਇੰਟਰਵਿਊ ਕਰੀ ਥੋੜਾ ਸੌਖਾ ਹੋ ਸਕਦਾ ਹੈ। ਜਿੰਨਾ ਸਾਊਥ 'ਚ ਜਾਓਗੇ, ਉਹਨਾਂ ਤੁਹਾਡਾ ਲੈਵਲ ਵੱਧਦਾ ਜਾਏਗਾ। ਹੂੰ ਅਗਰ ਤੁਸੀਂ ਸਾਊਥ ਦੀ ਜੌਬ ਕਰੈਕ ਕਰ ਸਕਦੇ ਹੋ, ਬੈਂਗਲੋਰ, ਪੁਣੇ, ਹੈਦਰਾਬਾਦ, ਫਿਰ ਤੁਸੀਂ ਨਾਰਥ 'ਚ ਬੜੇ ਆਰਾਮ ਨਾਲ ਕਰ ਸਕਦੇ ਹੋ। ਇਹ ਚੀਜ਼ ਹੈਗੀ, ਇਹ ਫੈਕਟ ਮੈਂ ਨੋਟ ਕੀਤਾ ਹੈ। ਗੱਲਬਾਤ ਕਿਉਂਕਿ ਹੈ, ਉਹ ਸਹੀ ਹੈ। ਬਹੁਤ ਬਹੁਤ ਔਖਾ ਪੁੱਛਦੇ ਨੇ ਲੋਕ, ਬਹੁਤ ਟੈਕਨੀਕਲ ਹੁੰਦੇ ਨੇ ਉਹ। ਹੂੰ ਉਹ ਤੁਸੀਂ ਮਤਲਬ ਉਹਨਾਂ ਕੋਲ ਬਚ ਕੇ ਨਹੀਂ ਜਾ ਸਕਦੇ। ਤੇ ਉੱਥੇ ਯਾਰ ਐਕਸਪੋਜ਼ਰ ਵੀ ਵਧੀਆ ਮਿਲਦਾ ਹੋਊਗਾ, ਹਨਾ? ਤੁਸੀਂ ਉੱਥੇ ਸਾਊਥ 'ਚ ਰਹਿ ਕੇ ਆਏ ਹੋ, ਬੰਗਲੌਰ। ਬਹੁਤ ਵਧੀਆ ਜੀ, ਬਹੁਤ ਵਧੀਆ। ਜਿੱਥੇ ਮੈਂ ਰਹਿੰਦਾ ਸੀ ਸਟਾਰਟਿੰਗ ਤੇ, ਮੈਂ ਇਹੋ ਜਿਹੇ ਰੋਲ ਸੁਣੇ ਜੋ ਮੈਂ ਅੱਜ ਤੱਕ ਮਤਲਬ, ਤੁਸੀਂ ਕਦੀ ਮੈਡੀਕਲ ਕੋਡਰ ਸੁਣਿਆ? ਮੈਡੀਕਲ ਡਾਕਟਰ ਦੱਸਣੇ ਆ। ਮੈਡੀਕਲ ਕੋਡਰ ਹੁੰਦਾ ਹੈ ਜਿਹੜਾ ਮਤਲਬ ਕੋਈ ਦਵਾਈਆਂ ਦੇ ਬੇਸ ਤੇ ਕੁਛ ਕੋਡਿੰਗ ਜਾਂ ਕੁਛ ਕਰਦਾ ਹੈ। ਮਤਲਬ ਮੈਨੂੰ ਖੁਦ ਨਹੀਂ ਸਮਝ ਲੱਗਾ ਹੈ, ਕਿਉਂਕਿ ਉਹ ਕੁਛ ਦੱਸ ਅਲੱਗ ਹੀ ਦੱਸ। ਬੋਲ ਲੈਂਦਾ ਹੈ ਇਹ ਬੰਦਾ। ਦਵਾਈਆਂ ਦੇ ਬੇਸ ਤੇ ਕੀ? ਮੇਰੀ ਮੈਡੀਕਲ ਡਿਵਾਈਸ ਨਾ ਬਣਾਉਂਦਾ ਹੋਵੇ ਉਹ? ਕੁਛ, ਹਾਂ, ਕੁਛ ਮੇਬੀ ਕੁਛ ਕਰਦਾ ਉਹਨੇ। ਮੈਂ ਸੁਣੀ ਜ਼ਿਆਦਾ ਐਕਚੁਅਲੀ, ਇੰਟਰੈਕਸ਼ਨ ਹੋਈ ਨਹੀਂ ਮੇਰੀ। ਇਹ ਟਰਮ ਮੈਂ ਸੁਣੀ ਐਕਚੁਅਲੀ। ਮੈਂ ਇਹ ਟਰਮ ਕਿਉਂ ਸੁਣੀ ਆ, ਮੇਰੇ ਨੋਨ ਦੇ ਵਿੱਚ ਮੇਰੇ ਇੱਕ ਰਿਲੇਟਿਵ ਹੈਗੇ, ਉਹ ਡੈਂਟਿਸਟ ਆ, ਤੇ ਉਹਨਾਂ ਨੇ ਦੱਸਿਆ ਸੀ ਜਦੋਂ ਮੈਂ ਆਪਣੀ ਜੋਬ ਛੱਡੀ, ਸਰਕਾਰੀ ਜੋਬ, ਕਹਿੰਦੇ ਵੀ ਸਾਡੀ ਲਾਈਨ 'ਚ ਤਾਂ ਕਹਿੰਦੇ ਇਹ ਹੁੰਦਾ ਰਹਿੰਦਾ, ਕਿੱਦਾਂ ਕਿ ਇੱਕ ਡਾਕਟਰ ਸੀਗਾ ਉਹਨਾਂ ਦੇ ਨਾਲ ਹੀ, ਡਾਕਟਰ ਤੋਂ ਬਾਅਦ ਕੋਡਿੰਗ ਕਰਨ ਲੱਗ ਗਏ ਉਹ। ਓਕੇ। ਤੇ ਕਹਿੰਦੇ ਅੱਜ ਕੱਲ੍ਹ ਉਹ ਬੰਦਾ ਕਮਾਲ ਇਸ ਤਰ੍ਹਾਂ ਕਰ ਰਿਹਾ ਕਿ ਉਹ ਮੈਡੀਕਲ ਡਿਵਾਈਸਿਸ ਦੀ ਕੋਡਿੰਗ ਕਰਦਾ ਹੈ, ਕਿਉਂਕਿ ਉਹਨੂੰ ਐਜ਼ ਅ ਡਾਕਟਰ ਉਹਨੂੰ ਨੌਲੇਜ ਤਾਂ ਹੈ ਇਹਨਾਂ ਚੀਜ਼ਾਂ ਦੀ। ਤੇ ਹੁਣ ਉਹ ਕੀ ਕਰ ਰਿਹਾ ਹੈ, ਨੌਲੇਜ ਤਾਂ ਹੈ ਉਹਨੂੰ, ਤੇ ਮੈਡੀਕਲ ਡਿਵਾਈਸਿਸ ਦੀ ਕੋਡਿੰਗ ਵਗੈਰਾ ਕਰਕੇ ਬਹੁਤ ਵਧੀਆ ਮਤਲਬ ਕਰ ਰਿਹਾ ਸੈਟਿੰਗ ਉਹ। ਮੈਂ ਯਾਰ ਕਮਾਲ ਹੈ।
ਉਦੋਂ ਸ਼ਾਇਦ ਮੈਂ ਸੁਣੀ ਸੀ ਕਿ ਇਦਾਂ ਦੇ ਹੁੰਦੇ ਆ। ਇਹਨਾਂ ਕੰਪਨੀਆਂ ਨੂੰ ਉਹ ਚੀਜ਼ ਹੁੰਦੀ ਜਿਹੜੇ ਥੋੜੇ ਮੈਡੀਕਲ ਬੈਕਗ੍ਰਾਉਂਡ ਤੋਂ ਹੋਣ, ਵੀ ਤਾਂ ਕਿ ਸਮਝ ਹਾਂਜੀ, ਹਾਂਜੀ, ਸਕਣ ਇਹ ਬਿਲਕੁਲ। ਚੀਜ਼ਾਂ, ਟਰਮਸ ਜਿਹੜੀਆਂ ਹੁੰਦੀਆਂ ਸਾਡੀ ਸਮਝ ਸਕਣ। ਹੁਣ ਜੇ ਆਪਣੇ ਵਰਗਾ ਬੰਦਾ ਫੋਰ हुँ, ਐਗਜ਼ਾਮਪਲ ਕੋਈ हुँ, ਮੈਡੀਕਲ ਇੱਦਾਂ ਦੀ ਕੋਈ ਕੰਪਨੀ ਚਲਾ ਜਾਵੇ ਜਿਹੜੀ ਮੈਡੀਕਲ ਡਿਵਾਈਸਿਸ ਬਣਾਉਂਦੀ ਹੈ हुँ, ਪ੍ਰੋਪਰਲੀ, हुँ, ਬੀਪੀ ਵਗੈਰਾ ਦੀ, ਹੈ ਨਾ, ਫਿਰ ਉਹ ਟਰਮਸ ਆਪਣੇ ਕਲੀਅਰ ਨਹੀਂ ਨਾ ਹੋਣਗੀਆਂ। हुँ, हाँ जी, बिल्कुल, वो ਫੋਰ नहीं ਐਗਜ਼ਾਮਪਲ होਣਗੀਆਂ। ਮੈਂ ਈਡੀਏ ਡੋਮੇਨ ਦੇ ਵਿੱਚ ਹਾਂ, ਇਲੈਕਟ੍ਰੋਨਿਕਸ ਡਿਜ਼ਾਈਨ ਆਟੋਮੇਸ਼ਨ, हुँ, हुँ, ਤੇ ਬੇਸਿਕਲੀ ਇਹ ਸੈਮੀਕੰਡਕਟਰ ਇੰਡਸਟਰੀ ਦੇ ਅਸੀਂ ਸੌਫਟਵੇਅਰ ਬਣਾਉਂਦੇ ਹਾਂ, ਹਨਾ। ਤੇ ਇਹਦੇ ਵਿੱਚ ਜਿਹੜਾ ਬੰਦਾ ਇਲੈਕਟ੍ਰੀਕਲ ਬੈਕਗਰਾਉਂਡ ਤੋਂ, ਨਾ ਇਲੈਕਟ੍ਰੀਕਲ ਜਾਂ ਇਲੈਕਟ੍ਰੋਨਿਕਸ ਬੈਕਗਰਾਉਂਡ ਤੋਂ, ਉਹਨੂੰ ਥੋੜਾ ਜਿਹਾ ਈਜ਼ੀ हुँ, हुँ, ਰਹਿੰਦਾ। ਮਤਲਬ ਸਾਡੇ हुँ, ਵਾਸਤੇ ਵੀ हुँ, ਈਜ਼ੀ ਹੈ ਖੈਰ, ਕਿਉਂਕਿ हुँ, ਕੁਝ हुँ, ਕੁਝ ਟਰਮਸ ਨੇ ਜਿਹੜੀ ਸਾਨੂੰ ਪੜ੍ਹਨੀਆਂ ਪਈਆਂ ਹੁਣ ਆ ਕੇ, ਵੀ ਇਦਾਂ ਆਪਾਂ ਵੀ ਖੈਰ ਪੜ੍ਹਦੇ ਹਾਂ ਉਹ ਫਸਟ ਈਅਰ ਦੇ ਵਿੱਚ ਜਾਂ ਸੈਕੰਡ ਈਅਰ ਦੇ ਵਿੱਚ, ਉਹ ਗੇਟਸ ਵਗੈਰਾ, हुँ, ਸੈਮੀਕੰਡਕਟਰ ਨਾ, ਲੌਜੀਕਲ ਐਕਸਪ੍ਰੈਸ਼ਨ, ਬੂਲੀਅਨ हाँ जी, ਅਲਜਬਰਾ, ਤੇ ਸਾਨੂੰ ਹੁਣ हुँ, ਯੂਜ਼ ਹੁੰਦਾ ਉਹ ਬਹੁਤ ਕੁਝ। ਤਾਂ ਇਦਾਂ ਨੇ, ਥੋੜੀ ਇੰਟਰਮਿਕਸ ਨੇ ਸਾਰੀਆਂ ਹੀ ਡੋਮੇਨਸ ਆਪਸ ਦੇ ਵਿੱਚ। हुँ। ਤੇ ਵਧੀਆ ਚੀਜ਼ ਲੱਗੀ ਯਾਰ, ਮੈਡੀਕਲ ਕੋਡਰ ਹੈ। ਕਦੋਂ ਆਪਾਂ ਇਹ ਮਤਲਬ ਬਹੁਤ ਬਣਾਵਾਂਗੇ ਇੱਕ ਮੈਡੀਕਲ ਅਲੱਗ-ਅਲੱਗ ਕੋਡਰ। ਬੰਦੇ ਮੈਨੂੰ ਉੱਥੇ ਮਿਲੇ, ਕਿਉਂਕਿ ਹਾਂ ਉਹ ਮਤਲਬ ਇੰਨਾ ਜ਼ਿਆਦਾ ਹੈਗਾ ਨਾ, ਕੋਈ ਮੈਂ ਕਹਿੰਦਾ ਮੈਂ VFX 3D VFX ਕੋਡ ਕਰਦਾ। ਕੀ ਬਾਤ ਹੈ, ਇਹ ਵੀ ਮਤਲਬ ਬਹੁਤ ਗੇਮ ਵਧੀਆ। ਉਹ 'ਚ ਲੱਗਾ ਹੋਣਾ ਨਾ, ਗੇਮਿੰਗ ਇੰਡਸਟਰੀ 'ਚ ਲੱਗਾ ਹੋਣਾ। ਆਹ, ਕੋਈ ਕਹਿੰਦਾ ਮੈਂ ਜਿਸ ਤਰ੍ਹਾਂ ਦੀ ਸੈਮੀਕੰਡਕਟਰ ਗਿਆ, ਮੈਂ ਉਹ ਆਈ ਥਿੰਕ ਉਹ ਕਾਰਸ ਵਾਸਤੇ ਜਿਹੜੇ ਸੈਂਸਰ ਹੁੰਦੇ ਆ, ਹਾਂ ਉਹ ਹਾਂ ਹਾਂ, ਪ੍ਰੋਗਰਾਮ ਕਰਦਾ ਸੀ ਉਹ ਬੰਦਾ। ਸਮਝ ਗਿਆ, ਐम्बेडेड ਮਤਲਬ ਚੱਲ ਰਿਹਾ। ਅਲੱਗ-ਅਲੱਗ, ਇਹ ਨਹੀਂ ਕੋਈ ਬੰਦਾ ਕਿ 4 ਬੰਦੇ ਵੈਬ ਡਿਵੈਲਪਮੈਂਟ ਦੇ ਬੈਠੇ ਐ। ਹਾਂ, ਇਸੇ ਕਰਕੇ ਮੈਂ ਅਲੱਗ-ਅਲੱਗ ਕਹਿੰਦਾ ਬੰਦੇ। ਯਾਰ, ਤੁਸੀਂ ਮੈਨੂੰ ਸੁਣਿਆ ਹੋਊਗਾ, ਮੈਂ ਬਹੁਤ ਕਹਿੰਦਾ ਵੀ ਯਾਰ ਆਪਦੇ ਆਪ ਨੂੰ ਚੰਡੀਗੜ੍ਹ ਮੋਹਾਲੀ ਤੱਕ ਰਿਸਟ੍ਰਿਕਟ ਨਾ ਰੱਖੋ। ਇਹ ਜੀ, ਤਾਂ ਬਿल्कुल। ਬਹੁਤ ਵੱਡਾ ਡੋਮੇਨ ਹੈ ਯਾਰ, हुँ, हुँ, ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ ਕੀ ਕੁਝ ਹੋਈ ਜਾਂਦਾ ਇਹਦੇ 'ਚ। हुँ, हुँ, ਆਪਾਂ बिल्कुल, ਉੱਥੇ बिल्कुल। ਹੀ ਅੜ ਕੇ ਖੜੇ ਆਂ ਵੀ ਵੈਬ ਡਿਵੈਲਪਮੈਂਟ, ਵਰਡਪ੍ਰੈਸ ਤੇ ਬਸ ਆਹ ਮੋਬਾਈਲ ਐਪ ਡਿਵੈਲਪਮੈਂਟ ਤੱਕ ਹੀ ਠੀਕ ਆ, ਵੀ ਸਾਨੂੰ ਤਾਂ ਇੰਨਾ ਹੀ हाँ ਠੀਕ ਆ। जी। ਨਾ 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 ਨਾ, ਇੱਕ हुँ, ਵਾਰ ਤੁਸੀਂ ਜਾਓ ਤਾਂ ਸਹੀ, ਭਾਵੇਂ ਵਾਪਸ ਆ ਜਿਓ। ਜਿਵੇਂ हाँ। ਬਾਈ ਦੱਸੀ ਜਾਂਦਾ ਵੀ ਜੇ ਉੱਥੇ ਕਰੈਕ ਕਰ ਲਿਆ, ਇੱਥੇ ਤਾਂ ਫਿਰ ਜਮਾਂ ਹੀ ਕੰਮ ਤੁਹਾਨੂੰ ਸੌਖਾ ਲੱਗਣਾ ਹੈ। हुँ, हुँ। ਪਰ ਇੱਕ ਵਾਰ ਆਪਦੇ ਆਪ ਨੂੰ ਦਿਖਾਓ ਤਾਂ ਸਹੀ ਦੁਨੀਆ ਯਾਰ, ਜਵਾਨ ਮੋੜਿਓ, ਕੀ ਕੀ ਗੱਲ ਹੋ ਗਈ ਕਿ ਨਹੀਂ। हाँ, बिल्कुल। ਆਪਣੇ ਵਾਲੇ बिल्कुल, ਪਤਾ ਨਹੀਂ बिल्कुल। ਕਿਉਂ ਯਾਰ ਖਤਮ ਹੀ ਹੋਏ ਪਏ ਨੇ, ਵੀ ਜਾਂ ਤਾਂ ਬਾਹਰ ਹੀ ਚਲੇ ਜਾਣਾ ਜਾਂ ਫਿਰ ਪੰਜਾਬ ਨਾ, ਵੀ ਸਾਨੂੰ ਘਰ ਤੋਂ ਬਾਹਰ ਨਾ ਕੱਢੋ, ਵਰਕ ਫਰੋਮ ਹੋਮ ਹੀ ਦੇ ਦਿਓ, ਉਹ ਵੀ ਵੈਬ ਡਿਵੈਲਪਮੈਂਟ 'ਚ। ਕਿਸੇ ਦੀ ਘਰ ਤੋਂ ਸਟੈਪ ਬਾਹਰ ਪੱਟ ਨਾ ਲਈਏ। ਹਾਂਜੀ, ਹਾਂਜੀ। ਮੈਂ ਕਿਉਂ? ਪੰਜਾਬੀ ਵੈਬ ਸੀਰੀਜ਼ 'ਚ ਇੱਕ ਲਾਈਨ ਸੁਣੀ ਸੀ, ਉਹ ਹਾਂ 'ਚ ਮਤਲਬ ਕੁੜੀ ਕਨਵਿੰਸ ਕਰਦੀ ਮੁੰਡੇ ਨੂੰ ਕਿ ਹਾਂ ਅਸੀਂ ਪੂਨੇ, ਬੈਂਗਲੋਰ ਸ਼ਿਫਟ ਹੋ ਜਾਵਾਂਗੇ, ਹਾਂ। ਤੇ ਮੁੰਡਾ ਕਹਿੰਦਾ ਨਹੀਂ, ਨਹੀਂ ਇੰਨੀ ਦੂਰ ਨਹੀਂ, ਕੈਨੇਡਾ ਹੀ ਚੱਲ ਜਾਵਾਂਗੇ। ਨਹੀਂ ਚਲੋ, ਉਹ ਵੀ ਰੀਜ਼ਨਸ ਨੇ, ਪਰ ਮੈਂ ਬੇਸਿਕਲੀ ਹਾਂਜੀ, ਆਈਟੀ ਵਾਲਿਆਂ ਵਾਸਤੇ ਕਹਿੰਦਾ ਕਿ ਤੁਸੀਂ ਇੱਕ ਵਾਰ ਆਪਦੇ ਨਾ ਇਹ ਜਿਹੜੀਆਂ ਜੰਜੀਰਾਂ ਨੇ ਦਿਮਾਗ ਦੀਆਂ ਤੋੜੋ। हुँ, ਇੱਕ ਵਾਰ ਹਾਂਜੀ, ਨਿਕਲੋ ਹਾਂਜੀ। ਬਾਹਰ, ਜਾਓ, ਜਾ ਕੇ हुँ, ਦੇਖ हुँ। ਕੇ ਆਓ ਯਾਰ। ਕੀ ਪਤਾ ਤੁਹਾਨੂੰ ਦੇਖ, ਅੱਬਲ ਤਾਂ ਤੁਸੀਂ ਉੱਥੇ ਹੀ ਸੈੱਟ ਹੋ ਜਾਓਗੇ, ਮੈਂ ਤੁਹਾਨੂੰ ਦੱਸੀ ਜਾਂਦਾ। हुँ, ਉਹਨਾਂ हुँ, ਦੀ हुँ। ਬਹੁਤ ਸਿਰਾ ਕੰਮ ਹੈ। ਤੇ हुँ, ਜੇ हुँ। ਤੁਸੀਂ ਵਾਪਸ ਆਉਣਾ ਚਾਹੁੰਦੇ ਆ ਜਾਓ, ਇੱਥੇ ਕੋਈ ਵਧੀਆ ਚੀਜ਼ ਹੀ ਲੈ ਕੇ ਆਓਗੇ। ਕੋਈ ਐਂ ਥੋੜਾ ਵੀ हुँ, बिल ਬਹੁਤ ਤੁਹਾਨੂੰ ਉੱਥੇ ਫੜ ਕੇ ਹੀ ਰੱਖ ਲੈਣਗੇ, ਜੰਜੀਰਾਂ ਨਾਲ ਬੰਨ੍ਹ ਕੇ ਰੱਖ ਲੈਣਗੇ, ਬਾਈ ਵੀ ਤਾਂ ਆ ਗਿਆ ਹੁਣ ਨਾਰਥ 'ਚ। ਹਾਂਜੀ, ਤੇ ਹਾਂਜੀ। ਮੈਂ ਵੀ ਦੱਸਦਾ, ਮੈਂ ਨੋਇਡਾ ਰਿਹਾ 5 ਸਾਲ ਯਾਰ, ਬਾਈ ਜਿਹੜੇ ਬੰਦੇ ਉੱਥੇ ਮਿਲੇ ਮੈਨੂੰ ਤਾਂ ਪੰਜਾਬ 'ਚ ਤਾਂ ਨਹੀਂ ਮਿਲੇ, ਹਾਲੇ ਤੱਕ ਤਾਂ ਨਹੀਂ ਮਿਲੇ। हुँ, ਤੁਸੀਂ ਯਾਰ ਖੂਹ ਦੇ ਡੱਡੂ ਨਾ ਬਣ ਕੇ ਰਹੋ ਵੀ ਨਾ ਇੱਥੇ ਹੀ ਜੋ ਸਾਰਾ ਕੁਝ ਕਰ, ਨਹੀਂ ਬਹੁਤ ਕੁਛ ਆ। ਆ ਬਾਈ हुँ, ਦੱਸੀ हुँ। ਜਾਂਦਾ ਮੈਡੀਕਲ ਕੋਡਰ, ਖਬਰ ਆ ਤੁਸੀਂ ਵੀ ਕੋਈ ਕੋਈ ਹੋਰ ਕੋਡਰ ਲੱਭ ਲਓ ਉੱਥੇ, ਕੋਈ ਨਵੀਂ ਚੀਜ਼ ਹੀ ਆਉਂਦੀ ਆ, ਉਹ ਚੀਜ਼ ਆਪਾਂ ਸਿੱਖ ਲੈਂਦੇ ਆ, ਇੱਥੇ ਆ ਕੇ ਆਪਾਂ ਇੰਪਲੀਮੈਂਟ ਕਰ ਦਈਏ ਪੰਜਾਬ 'ਚ। हाँ जी, बिल्कुल, ਇਹ ਵੀ बिल्कुल। ਚੀਜ਼ ਆ ਨਾ ਯਾਰ, ਕਿੰਨੀਆਂ ਚੀਜ਼ਾਂ ਹੁਣ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਵੀ ਮੈਂ ਉੱਥੇ ਆ ਦੇਖ ਕੇ ਆਇਆ, ਇੱਥੇ ਨਵਾਂ ਉਹ ਆਈਡੀਆ ਇੰਪਲੀਮੈਂਟ ਕਰ ਦਿੰਦੇ ਆ ਤੇ ਇੱਥੇ ਸਿਰਾ ਲਾ ਦਿੰਦੇ ਆ। ਏਦਾਂ ਤੁਸੀਂ ਜਾਓ ਸਾਊਥ 'ਚ, ਬੈਂਗਲੋਰ, ਪੂਨੇ, ਹੈਦਰਾਬਾਦ, ਕਿੰਨੀਆਂ ਕਮਾਲ ਦੀਆਂ ਚੀਜ਼ਾਂ ਹੋਈ ਜਾਂਦੀ ਆ। ਸਹੀ ਆ ਅੰਗਦ ਬਾਈ, ਬਿਲਕੁਲ। ਸਹੀ ਆ, ਬਹੁਤ ਵਧੀਆ। ਹੋਰ ਫਿਰ ਕਿਵੇਂ ਹਾਲੇ ਮੈਂ ਚੱਲਦੀ ਤੁਹਾਨੂੰ ਲਾਈਫ? ਸਿਰਫ ਹਾਂ ਡਾਟਾ ਇੰਜੀਨੀਅਰ ਦੱਸਿਆ, ਹਾਂ, ਹੋਰ ਵੀ ਬੜੀਆਂ ਡਾਟਾ ਗਵਰਨੈਂਸ ਇੰਜੀਨੀਅਰ ਹੁੰਦਾ ਇੱਕ। ਆਹ ਕੀ ਹੁੰਦਾ ਹੈ? ਡਾਟਾ ਗਵਰਨੈਂਸ ਹੁੰਦਾ ਹੈ ਕਿ ਜਿਸ ਤਰ੍ਹਾਂ ਫੋਰ ਐਗਜ਼ਾਮਪਲ ਲਾ ਲਓ, ਫਾਈਨੈਂਸ, ਕੋਈ ਅਮਰੀਕਨ ਐਕਸਪ੍ਰੈਸ ਪਤਾ ਤੁਹਾਨੂੰ ਕੰਪਨੀ? ਹਾਂ ਹਾਂ ਹਾਂ, ਬਿਲਕੁਲ। ਉਹ ਫਾਈਨੈਂਸ 'ਚ ਹੈਗੀ, ਹੁਣ ਉਹਨਾਂ ਦਾ ਡਾਟਾ ਬੜਾ ਕ੍ਰਿਟੀਕਲ ਹੁੰਦਾ। ਹਾਂ। ਹੁਣ ਉਹ ਨਾ ਰੂਲ ਸੈੱਟ ਕਰਦੇ ਕਿ ਅਗਰ ਇਸ ਜਗ੍ਹਾ ਡਾਟਾ ਪਿਆ, ਇਹ ਇਨਕ੍ਰਿਪਟਡ ਹੋਏਗਾ, ਹੂੰ ਹਨਾ? ਕਿ ਇਸ ਬੰਦੇ ਨੂੰ ਐਕਸੈਸ ਨਹੀਂ ਮਿਲ ਸਕਦਾ, ਅਗਰ ਇਹ ਡਾਟਾ ਇੱਥੇ ਤੋਂ ਇੱਥੇ ਜਾਂਦਾ ਹੈ ਤੇ ਇਹ ਇਨਕ੍ਰਿਪਟ ਹੋ ਕੇ ਜਾਏਗਾ, ਇੱਥੇ ਡਿਕ੍ਰਿਪਟ ਹੋਏਗਾ। ਹੂੰ, ਹੁਣ ਉਹ ਕੌਣ ਕਰਦਾ ਹੈ? ਜਿਹੜਾ ਰੂਲ ਬਣਾਉਂਦਾ ਹੈ, ਡਾਟਾ ਗਵਰਨੈਂਸ ਇੰਜੀਨੀਅਰ। ਕੀ ਬਾਤ ਹੈ, ਡਾਟਾ ਗਵਰਨੈਂਸ ਇੰਜੀਨੀਅਰ। ਹਾਂਜੀ, ਪਰ ਉਹ ਥੋੜਾ ਸੀਨੀਅਰ ਰੋਲ ਹੁੰਦਾ, ਮਤਲਬ 5-10 ਸਾਲ ਤੋਂ ਉੱਤੇ ਹੁੰਦਾ ਸ਼ਾਇਦ ਉਹ। ਅੰਗਦ ਮੈਨੂੰ ਤੇਰੀ ਮੈਂਟਰਸ਼ਿਪ ਲੈਣੀ ਪਊਗੀ, ਵਧੀਆ ਰੀਲਸ ਦੇ ਆਈਡੀਆ ਦੇ ਰਿਹਾ ਤੂੰ, ਡਾਟਾ ਗਵਰਨੈਂਸ ਇੰਜੀਨੀਅਰ, ਜੀ, ਮੈਡੀਕਲ ਜੀ, ਕੋਡਰ, ਬਿਲकुल। ਡਾਕਟਰਾਂ ਨੂੰ हाँ ਵੀ ਆਪਾਂ जी। ਕੋਡਿੰਗ 'ਚ ਲੈ ਕੇ ਆਉਣਾ ਹੁਣ ਵਿੱਚ। ਹੁਣ ਤੱਕ ਤਾਂ ਮੈਂ ਕਹਿੰਦਾ ਕਿ ਨੋ ਆਈਟੀ ਬੈਕਗ੍ਰਾਉਂਡ ਆ, ਮੈਂ ਕਹੂੰਗਾ ਜੇ ਮੈਡੀਕਲ ਬੈਕਗ੍ਰਾਉਂਡ ਹੈ ਫਿਰ ਵੀ ਕੋਡਿੰਗ ਕਰਨਾ ਚਾਹੁੰਦੇ ਤਾਂ ਆ ਜਾਓ, हाँ जी, ਮੈਡੀਕਲ ਕੋਡਰ ज़रूर। ਇਜ਼ देयर। ਕੀ ਬਾਤ ਹੈ ਯਾਰ, ਕਮਾਲ ਦੀ ਗੱਲ ਦੱਸੀ ਇਹ ਤਾਂ ਮੈਡੀਕਲ ਕੋਡਰ ਵਾਲੀ। ਡਾਟਾ ਇੰਜੀਨੀਅਰ 'ਚ ਤਾਂ ਕੀ ਸਕੋਪ ਆ, ਮਤਲਬ ਇੱਥੇ ਆਪਣਾ ਬਾਹਰ ਵੀ ਇਹਨਾਂ ਦਾ ਹੈਗਾ ਸਕੋਪ, ਇੰਡੀਆ ਤੋਂ ਬਾਹਰ? हाँ जी, बिल्कुल, बिल्कुल। डेटा इंजीनियर देखो हर जगह, मैं ਤੁਹਾਨੂੰ ਦੱਸਦਾ, ਡੇਟਾ ਇੰਜੀਨੀਅਰ ਅਗਰ ਜੌਬ ਲੈਣੀ ਹੈ ਤੇ ਕੰਪਨੀ ਦਾ ਮਤਲਬ ਨਾਮ ਪੜ੍ਹ ਕੇ ਦੇਖ ਸਕਦੇ ਹੋ ਕਿ ਅਗਰ ਜਿਵੇਂ ਫਾਈਨੈਂਸ ਦੀ ਹੈਗੀ ਹੈ, ਵੱਡੀ ਕੰਪਨੀ ਹੈ, ਹਾਂ, ਉਹ ਡੇਟਾ ਹੈਂਡਲ ਕਰੇਗੀ। ਡਾਟਾ ਚਾਹੀਦਾ ਹੋਗਾ, ਜੀ, ਯੈਸ। ਹਨਾ? ਕੋਈ ਏਵੀਏਸ਼ਨ ਵਰਗੀ ਜਿਸ ਤਰ੍ਹਾਂ ਸਾਡੀ ਹੈਗੀ ਆ, ਹੂੰ, ਉਹ ਵੀ ਕਰੇਗੀ।
ਯੈਸ, ਜਿੰਨੀ ਯੈਸ। ਵੱਡੀਆਂ ਕੰਪਨੀਆਂ ਡੇਟਾ ਵਾਲੀਆਂ ਕਰਦੀਆਂ ਮਤਲਬ ਤੁਹਾਡੀ ਡੇਟਾ ਇੰਜੀਨੀਅਰ ਜੌਬਸ ਬਹੁਤ ਰੋਲਸ ਹੁੰਦੇ, ਬਹੁਤ ਜ਼ਿਆਦਾ। ਹਾਂ, ਤੇ ਯਾਰ ਸਕਿੱਲਸ ਵੀ ਮਤਲਬ ਕੋਈ ਇੰਨੇ ਵਾਸਟ ਨਹੀਂ ਹੈਗੇ, SQL, ਹੂੰ, ਹੂੰ, ਪਾਈਥਨ। ਹੂੰ। ਮੇਰੇ ਖਿਆਲ ਮਤਲਬ ਜਿਨ੍ਹਾਂ ਦਾ ਬਹੁਤਾ ਕੋਰ ਕੋਡਿੰਗ ਸਟਰੋਂਗ ਵੀ ਨਹੀਂ ਹੈਗਾ, ਉਹ ਵੀ ਇਸ ਪਾਸੇ ਪੰਗਾ ਲੈ ਸਕਦੇ ਹਨਾ। ਬਿਲਕੁਲ, ਹਾਂ ਜੀ, ਇਹ ਹੋ ਸਕਦਾ। ਹਾਂ, ਬਿਲਕੁਲ, ਬਿਲਕੁਲ। ਜਿਹੜੇ ਹੁਣ ਕੁਛ ਡੇਟਾ ਇੰਜੀਨੀਅਰ ਹੁੰਦੇ ਮੇਰੇ ਵਰਗੇ ਕੋਰ ਡੇਟਾ ਇੰਜੀਨੀਅਰ, ਕੁਛ ਹੂੰ, ਹੁੰਦੇ ਆ ਜਿਹੜੇ ਥੋੜੇ ਉੱਪਰੋਂ ਕੰਮ ਕਰਦੇ, ਸਿਰਫ SQL ਲਿਖਦੇ ਹੋ, ਹੂੰ, ਟਰਾਂਸਫਾਰਮੇਸ਼ਨ SQL ਹੂੰ, ਕਹਿੰਦੇ ਇਹਨੂੰ ਹੀ। ਹੂੰ, ਤੋ ਮਤਲਬ ਉਹਨਾਂ ਦਾ ਅਗਰ ਕੋਡਿੰਗ 'ਚ ਇੰਨਾ ਐਕਸਪੋਜ਼ਰ ਨਹੀਂ ਹੈਗਾ, ਕਰ ਸਕਦੇ ਨੇ। ਰਾਈਟ, ਰਾਈਟ। ਵਧੀਆ ਬਾਈ, ਦੇਖੋ ਇਹ ਤੁਹਾਡੇ ਵਾਸਤੇ ਨਾ ਬਈ ਜਿਹੜੇ ਸੁਣ ਰਹੇ ਨੇ, ਅੱਜ ਵਧੀਆ ਪੋਡਕਾਸਟ ਲੈ ਕੇ ਆਏ ਹਾਂ ਅਸੀਂ, ਬਹੁਤ ਵੈਲਿਊ ਵਾਲਾ ਪੋਡਕਾਸਟ। ਅੰਗਦ ਬਾਈ ਨੇ ਬਹੁਤ ਵਧੀਆ ਗੱਲਾਂ ਦੱਸੀਆਂ, ਤੇ ਹੋਪਫੁਲੀ ਤੁਸੀਂ ਪਸੰਦ ਵੀ ਕਰੋਗੇ। ਤੇ ਸਾਡਾ ਘੰਟਾ ਵੀ ਪੂਰਾ ਹੋਣ ਵਾਲਾ ਹੋ ਗਿਆ, ਇਹ ਤੋਂ ਵੱਧ ਨਾ ਤਾਂ ਤੁਸੀਂ ਝੱਲ ਪਾਓਗੇ, ਨਾ ਅਸੀਂ ਸੁਣਾ ਪਾਵਾਂਗੇ। ਮੈਨੂੰ ਪਤਾ ਸਾਡੇ ਵਾਲਿਆਂ ਦੇ ਜੀ। ਜਿਹੜੇ ਜਿਗਰੇ ਆ ਥੋੜੇ ਹੀ ਆ, ਇੰਨੀਆਂ ਭਾਰੀ ਭਾਰੀ ਗੱਲਾਂ ਇਹਨਾਂ ਦੇ ਹਜਮ ਘੱਟ ਹੀ ਹੋਣੀਆਂ। ਕਹਿਣਗੇ ਕੀ ਪੰਗਾ ਛੇੜ ਲਿਆ ਨਵਾਂ ਇਹ ਹੁਣ ਮੈਡੀਕਲ ਕੋਡਰ ਡਾਟਾ ਇੰਜੀਨੀਅਰ। ਸੋ ਹਾਂਜੀ, ਬਹੁਤ ਹਾਂਜੀ। ਬਹੁਤ ਧੰਨਵਾਦ ਤੁਹਾਡਾ ਅੰਗਦ, ਤੁਸੀਂ ਟਾਈਮ ਚੋਂ ਟਾਈਮ ਕੱਢਿਆ ਤੇ ਸਾਡੀ ਕੋਲ ਤੇ ਸਾਡੇ ਇਨਵੀਟੇਸ਼ਨ ਤੇ ਤੁਸੀਂ ਆਏ। ਬਹੁਤ ਥੈਂਕ ਕੁਝ ਯੂ ਸਰ। ਸਿੱਖਣ ਨੂੰ ਮਿਲਿਆ ਯਾਰ, ਮੈਨੂੰ ਵੀ ਬਹੁਤ ਸਿੱਖਣ ਨੂੰ ਮਿਲਿਆ, ਤੇ ਹੋਪਫੁਲੀ ਜਿਹੜੇ ਆਪਾਂ ਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਦੇਖਣ ਨੂੰ ਸਿੱਖਣ ਨੂੰ ਮਿਲਿਆ ਹੋਊਗਾ। ਹੂੰ, ਤੇ ਹੂੰ, ਆਪਣਾ ਜੇ 8ਵਾਂ ਪੋਡਕਾਸਟ ਆ, ਤੇ 10 ਪੋਡਕਾਸਟ ਤਕਰੀਬਨ ਜਿਹੜੇ ਆ ਪੂਰੇ ਹੋਣ ਜਾ ਰਹੇ ਆ। ਤੇ ਹੌਲੀ ਹੌਲੀ ਇਨਵਾਈਟ ਲੈਵਲ ਜਿਹੜਾ ਪੋਡਕਾਸਟਾਂ ਦਾ ਮੈਂ ਆਪ ਫੀਲ ਕਰ ਰਿਹਾ ਕਿ ਵੱਧ ਰਿਹਾ, ਕਿਉਂਕਿ ਹੂੰ, ਹੂੰ, ਪਹਿਲਾਂ ਸਟਾਰਟਿੰਗ 'ਚ ਸ਼ਾਇਦ ਲੱਗਿਆ ਹੋਊਗਾ ਲੋਕ ਜਿਹੜੇ ਵਧੀਆ ਨੇ ਵੀ ਛੱਡ ਹੂੰ, ਪਰਾਂ ਕਿਹੜਾ ਜਾਊਗਾ ਸਿਰਾ ਕੋਟਰ ਸ਼ੋਅ ਤੇ ਹੂੰ, ਹੂੰ, ਹੁਣ ਬੰਦਿਆਂ ਨੂੰ ਲੱਗ ਰਿਹਾ ਕਿ ਯਾਰ ਜੁੜਨਾ ਚਾਹੀਦਾ। ਤੇ ਬਹੁਤ ਇਹ ਸਾਰਾ ਕੁਝ ਤੁਹਾਡੇ ਕਰਕੇ ਹੀ ਹੋ ਰਿਹਾ, ਤੁਸੀਂ ਸੁਣਦੇ ਹੋ, ਇਹਨੂੰ ਵੱਡਾ ਬਣਾ ਰਹੇ ਹੋ ਤੁਸੀਂ, ਕਿਉਂਕਿ ਮੈਂ ਦੇਖਦਾ ਹੁਣ ਬੇਸਿਕਲੀ ਮੈਂ ਵਾਚ ਆਵਰਸ ਦੇਖਦਾ ਹੁੰਦਾ, ਮੈਂ ਵਿਊਜ਼ ਨਹੀਂ ਦੇਖਦਾ ਹੁੰਦਾ। ਤੇ ਵਾਚ ਆਵਰ ਹੂੰ, ਦੇਖ ਹੂੰ, ਕੇ ਮੇਰੀ ਖੁਦ ਦੀ ਕਈ ਵਾਰ ਮਤਲਬ ਐ ਹੋ ਜਾਂਦਾ ਵੀ ਯਾਰ ਇਹ ਇੰਨਾ ਦੇਖੀ ਜਾਂਦੇ ਆ ਲੋਕ। ਵੀ ਸੀਰੀਅਸਲੀ ਮੈਂ ਦੱਸਦਾ ਅੰਗਦ, ਮੈਂ ਜਦੋਂ ਸਟਾਰਟ ਕੀਤਾ ਸੀ ਨਾ ਕੰਮ ਜਾਏ, ਹਾਂਜੀ, ਹਾਂਜੀ। ਪੋਡਕਾਸਟ ਥੋੜਾ ਸੌਖਾ ਕੰਮ ਹੈ ਤੁਹਾਨੂੰ ਸਹੀ ਦੱਸਾਂ, ਹੂੰ, ਕਿਉਂਕਿ ਹੁਣ ਆਪਾਂ ਹੂੰ, ਹੂੰ, ਦੇਖਿਆ ਆਪਾਂ 2:30 ਵਜੇ ਬੈਠੇ ਆ ਤੇ 3:30 ਵਜੇ ਫ੍ਰੀ ਹੋ ਗਏ, ਤੁਸੀਂ ਫ੍ਰੀ ਹੋ ਗਏ, ਮੈਂ ਫ੍ਰੀ ਹੋ ਗਿਆ, ਤੇ ਬਾਅਦ ਚੱਕ ਕੇ ਚੁੱਪ ਕਰਕੇ YouTube ਤੇ ਪਾ ਦੇਣਾ। ਜੀ। ਹੋਪਫੁਲੀ ਕੁਝ ਕੱਟ ਲੱਗਣਾ ਨਹੀਂ ਆ ਪੋਡਕਾਸਟ ਤੇ। ਸਭ ਤੋਂ ਵੱਡਾ ਡਰ ਮੈਨੂੰ ਇਹੀ ਹੁੰਦਾ ਵੀ ਕੋਈ ਕੱਟ ਨਾ ਕਰਾ ਦੇ ਯਾਰ। ਕਈ ਵਾਰ ਬਾਈ ਨਾਲ ਕੀਤਾ ਸੀਗਾ, ਲੈਟ ਲੂਟ ਚਲੀ ਗਈ ਸੀ, ਪਰ ਐਡੀਟਿੰਗ ਕਰਨੀ ਪੈ ਜਾਂਦੀ ਆ, ਉੱਥੇ ਮੇਰੀ ਤਸੱਲੀ ਹੂੰ, ਹੋ ਹੂੰ, ਜਾਂਦੀ ਆ। ਤੇ ਇਹਦੇ 'ਚ ਕੁਝ ਹੂੰ, ਖਾਸ ਹੂੰ, ਕਰਨਾ ਨਹੀਂ ਪੈਂਦਾ, ਚੱਕ ਕੇ ਆਪਾਂ ਇਸ ਤਰ੍ਹਾਂ ਹੀ ਬਣਿਆ ਬਣਾਇਆ ਪਾ ਦੇਣਾ, ਕੋਈ ਤੁਹਾਡੇ ਵਾਂਗੂ ਡਾਟਾ ਇੰਜੀਨੀਅਰਿੰਗ ਨਹੀਂ ਕਰਨੀ ਇਹਦੇ ਤੇ, ਐਂ ਚੱਕਣਾ ਤੇ ਐਂ ਹਾਂਜੀ, YouTube ਤੇ ਹਾਂਜੀ। ਪਾ ਦੇਣਾ। ਤੇ ਯਾਰ ਇਹਦਾ ਯਾਰ ਬੰਦੇ ਦੇਖ ਹੀ ਬਹੁਤ ਰਹੇ ਆ ਯਾਰ, ਮਤਲਬ ਇਹ ਡਿਮਾਂਡ ਆ ਪੰਜਾਬ 'ਚ, ਪੰਜਾਬੀ ਜੋ ਬੋਲਦੇ ਆ ਸਮਝਦੇ ਆ ਲੋਕ, ਸਿੱਖਣਾ ਚਾਹੁੰਦੇ ਆ ਵੀ ਇਹ ਹੂੰ, ਵੀ ਕੋਈ ਅਨਐਕਸਪਲੋਰਡ ਚੀਜ਼ ਆ ਜਿਹੜੀ ਹੂੰ, ਜਿੱਥੇ ਕਿਤੇ ਗੱਲ ਹੋਈ ਹੋ ਨਹੀਂ। ਸੋ ਸਾਡਾ ਹੂੰ, ਤਾਂ ਹੂੰ, ਭਾਈ ਇਹੀ ਮੋਟਿਵ ਹੈ ਵੀ ਤੁਸੀਂ ਪੰਜਾਬ ਦਾ ਬੱਚਾ ਜਿਹੜਾ IT ਪ੍ਰਤੀ ਜਾਗਰੂਕ ਹੋ ਜੇ, ਪਤਾ ਹੋਵੇ ਵੀ ਡਾਟਾ ਇੰਜੀਨੀਅਰ ਕੀ ਹੈ। ਐਟਲੀਸਟ ਇਹ ਮੇਰਾ ਮੋਟਿਵ ਆ, ਘੱਟੋ ਘੱਟ ਇੰਨਾ ਕੁ ਤਾਂ ਅਸੀਂ ਕਰ ਸਕਦੇ ਹਾਂ। ਹੂੰ, ਅੰਗਦ ਹੂੰ, ਜੀ। ਵਰਗੇ ਬੰਦੇ ਜਿਹੜੇ ਹੈਗੇ ਨੇ ਵਧੀਆ ਇੰਡਸਟਰੀ 'ਚ ਬੈਠੇ ਆ, ਹੋਰ ਵੀ ਜਿਹੜੇ ਆਪਾਂ ਬੰਦੇ ਲੈ ਕੇ ਆ ਰਹੇ ਆ, ਤੁਸੀਂ ਦੇਖੋਗੇ ਜਿਵੇਂ ਜਿਵੇਂ ਆਪਣੇ ਗਿਣਤੀ ਵਧੂਗੀ ਉਵੇਂ ਉਵੇਂ ਲੈਵਲ ਵੀ ਪੋਡਕਾਸਟ ਦਾ ਹੋਰ ਵਧਾਵਾਂਗੇ। ਅੱਜ ਆਪਣੇ ਨਾਲ ਯੂਨਾਈਟਿਡ 에ਅਰਲਾਈਨਸ ਵਾਲੇ ਬੰਦੇ ਆਏ, ਕੱਲ ਨੂੰ ਮਿਟ ਵਾਲੇ ਵੀ ਆ ਸਕਦੇ ਆ, ਮਾਈਕਰੋਸਾਫਟ, ਗੂਗਲ ਵਾਲੇ ਸਾਰੇ ਲੈ ਕੇ ਆਉਂਗਾ ਮੈਂ। ਇਹ ਤਾਂ ਜਿਹੜੇ ਮੈਂ ਨਾਮ ਬੋਲ ਰਹੇ ਆ ਇਹ ਤਾਂ ਮੇਰੇ ਨੌਨ 'ਚ ਨੇ, ਉਹਨਾਂ ਹੂੰ, ਨੂੰ ਵੀ ਹੂੰ, ਹਲੇ ਵੇਟ ਆ ਵੀ ਚਲੋ ਥੋੜਾ ਜਿਹਾ ਹੋਰ ਵੱਡਾ ਹੋ ਜੇ, ਥੋੜਾ ਜਿਹਾ ਹੋਰ ਵੱਡਾ ਹੋ ਜੇ, ਫਿਰ ਅਸੀਂ ਵੀ ਜਾਂਦੇ ਸੋਹਣੇ ਲੱਗੀਏ। ਸੋ ਇਹ ਤਾਂ ਹੂੰ, ਹੀ ਆਉਣਗੇ ਬੰਦੇ ਜੇ ਤੁਸੀਂ ਹੱਲਾਸ਼ੇਰੀ ਦਿਓਗੇ ਸਾਡੇ ਪੋਡਕਾਸਟਾਂ ਨੂੰ, ਦੇਖੋਗੇ, ਫੈਲਾਓਗੇ ਇਹਨੂੰ, ਤੇ ਗਾਰੰਟੀ ਮੈਂ ਦਿੰਦਾ ਪੰਜਾਬੀ ਬੰਦੇ ਮੈਂ ਲੈ ਕੇ ਆਉਂਗਾ, ਗੂਗਲ 'ਚ ਲੈ ਕੇ ਆਉਂਗਾ, ਮਾਈਕਰੋਸਾਫਟ 'ਚ ਲੈ ਕੇ ਆਉਂਗਾ, ਮੈਟਾ 'ਚ ਲੈ ਕੇ ਆਉਂਗਾ, ਤੇ ਜਿਹੜੇ ਤੁਸੀਂ ਇਹ ਵੱਡੇ ਵੱਡੇ ਨਾਮ ਸੁਣੇ, ਤਿੰਨੇ ਕੰਪਨੀਆਂ 'ਚੋਂ ਮੈਂ ਬੰਦੇ ਲੈ ਕੇ ਆਉਂਗਾ, ਪੰਜਾਬੀ ਬੰਦੇ ਖਾਸ, ਹੂੰ, ਤੇ ਮੇਰੇ ਹੂੰ, ਨੋਨ ਨੇ ਉਹ। ਤੇ ਬਸ ਇਹੀ ਉਮੀਦ ਕਰਦਾ ਵੀ ਇਹ ਤੋਂ ਕੁਛ ਨਾ ਕੁਛ ਸਿੱਖੋ, ਇਹਨੂੰ ਫੈਲਾਓ ਵੱਧ ਤੋਂ ਵੱਧ। ਤੇ ਅੰਗਦ ਦਾ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਤੇਰਾ ਵੀਰੇ, ਤੁਸੀਂ ਇੰਨੇ ਵਧੀਆ ਗੱਲਾਂ ਦੱਸੀਆਂ ਸਾਨੂੰ। ਤੇ ਤੁਹਾਡੀ ਤੇ ਮੈਂ ਕਮੈਂਟ ਕਰੂੰਗਾ, ਤੁਹਾਡੀ ਪਰਸਨੈਲਿਟੀ ਬਹੁਤ ਵਧੀਆ ਯਾਰ, ਐਦਾਂ ਹੀ ਰਹੇ ਹੋ, ਮਤਲਬ ਸ਼ਾਂਤ ਇੱਕਦਮ, ਟਕਾਈ ਨਾਲ ਗੱਲ ਕਰਨ ਵਾਲੇ। ਜਿਵੇਂ ਤੁਸੀਂ ਕਿਹਾ ਕਿ ਮੈਨੂੰ ਜਿਹੜਾ ਨਾ ਵਧੀਆ ਕੰਮ ਵਧੀਆ ਲੱਗਦਾ ਹੈ, ਆਰਕੀਟੈਕਚਰ ਲੈਵਲ ਦਾ ਕੰਮ ਵਧੀਆ ਲੱਗਦਾ ਹੈ, ਇਹ ਕਿਸੇ ਕਿਸੇ ਗੁਣ ਹੂੰ, ਬੰਦੇ 'ਚ ਹੀ ਹੁੰਦਾ ਇਹ ਗੁਣ। ਤੇ ਜਿੱਦਾਂ ਹੂੰ, ਤੁਸੀਂ ਹੈਗੇ ਹੋ ਉੱਦਾਂ ਦੇ ਰਹੋ, ਤੇ ਬਹੁਤ ਬਹੁਤ ਪਰਮਾਤਮਾ ਕਰੇ ਤੁਸੀਂ ਤਰੱਕੀ ਕਰੋ, ਤੁਹਾਡੇ ਡ੍ਰੀਮਸ ਜਿਹੜੇ ਆ ਪੂਰੇ ਹੋਣ। ਤੇ ਬਸ ਥੈਂਕ ਯੂ ਸਿਰਾ ਸਰ, ਕੋਡਰ ਥੈਂਕ ਦਾ ਯੂ। ਪੋਡਕਾਸਟ ਜਿਹੜਾ ਦੇਖਣਾ ਨਾ ਭੁੱਲਿਓ, ਸਾਨੂੰ ਜ਼ਰੂਰ, ਜ਼ਰੂਰ ਜ਼ਰੂਰ। ਦੇਖਿਆ ਕਰੋ, ਤੇ ਸਾਡਾ ਇੰਸਟਾਗ੍ਰਾਮ ਚੈਨਲ ਫੋਲੋ ਕਰੋ, ਤੇ ਸਾਡੀਆਂ ਵਰਕਸ਼ਾਪ ਵੀ ਲਓ ਯਾਰ, ਚੈਟ GPT ਵਰਕਸ਼ਾਪ, ਐਂਡਰੋਇਡ ਐਪ ਡਿਵੈਲਪਮੈਂਟ ਵਰਕਸ਼ਾਪ, ਨੀਚੇ ਡਿਸਕ੍ਰਿਪਸ਼ਨ 'ਚ ਹੂੰ, ਜਿਹੜੀ ਡਿਟੇਲ ਦਿੱਤੀ ਹੋਈ ਆ, ਇਹਨੂੰ ਬਾਏ ਕਰੋ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਹੂੰ, ਸੁਣੋ, ਤੇ ਆਪਦੇ ਆਪ ਹੂੰ, ਨੂੰ ਜਾਗਰੂਕ ਕਰੋ। ਵਾਈ ਡੋਂਟ ਹੂੰ। ਯੂ ਜਾਗਰੂਕਿੰਗ ਯੋਰਸੈਲਫ। ਸੋ ਮੈਂ ਐਡ ਕਰ ਦਿੰਦਾ ਤੁਹਾਡੀ ਚੈਟ ਜੀਪੀਟੀ ਦੀ, ਮਤਲਬ ਦੇਖੋ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਨਹੀਂ, ਹਾਂਜੀ, ਸਿਰਫ ਵਰਕਸ਼ਾਪ ਦੀ ਇੱਥੇ ਐਡ ਦੀ ਗੱਲ ਨਹੀਂ ਗੀ, ਚੈਟ ਜੀਪੀਟੀ ਬਹੁਤ ਇੰਪੋਰਟੈਂਟ ਚੀਜ਼ ਹੈ। ਜੋ ਤੁਸੀਂ ਕੰਮ ਅਗਰ ਕਰ ਰਹੇ ਹੋ ਜੀ 4 ਘੰਟੇ 'ਚ, ਉਹ ਤੁਹਾਡਾ 1 ਘੰਟੇ 'ਚ ਹੋ ਸਕਦਾ। ਇੱਕ ਕਿਉਂਕਿ ਹੋਰ ਆ ਤੁਸੀਂ ਗਿਆ ਯਾਰ, ਚੈਟ GPT ਹਾਂ, ਨੂੰ ਛੱਡੋ, ਡੀਪ ਸੀਕ ਆ ਗਿਆ ਇੱਕ। ਹਾਂ ਜੀ, ਹਾਂ। ਚੈਟ GPT ਦਾ ਡੈਡੀ, ਉਹਦੇ ਦੀ ਵੀ ਵਰਕਸ਼ਾਪ ਲਾਣੀ ਪੈ ਜੂਗੀ। ਉਹ ਚੈਟ GPT ਅਮਰੀਕਨ ਹੈ ਕੰਪਨੀ ਹੈ, ਤੇ ਡੀਪ ਸੀਕ ਕਿਹਦਾ ਹੈ? ਚਾਈਨੀਜ਼ ਹੈ, ਹਾਂਜੀ, ਹਾਂਜੀ। ਚਾਈਨੀਜ਼ ਹੈ, ਗੈਸ ਵਾਟ। ਤੇ ਤੁਹਾਨੂੰ ਹੂੰ, ਪਤਾ ਦੋਹਾਂ ਦੀ ਆਪਸ ਚ ਭਿੜਦੀ ਆ, ਤੇ ਬਾਈ ਡੀਪ ਸੀਕ ਕਹਿੰਦੇ ਨੈਕਸਟ ਲੈਵਲ ਹੀ ਕੱਢਤਾ, ਉਹਦੇ ਨਾਲੋਂ ਸਸਤਾ
ਮਤਲਬ ਜਮੀ ਸਸਤਾ ਯਾਰ, $2 ਚ ਸ਼ਾਇਦ ਉਹਦੀ ਸਬਸਕ੍ਰਿਪਸ਼ਨ ਹੈ। ਤੇ ਡੀਪ ਥਿੰਕ ਕਰਦਾ ਉਹ, ਪਤਾ ਨਹੀਂ ਕੀ ਕੁਝ ਕਰੀ ਜਾਂਦਾ, ਉਹਦੇ ਬਾਰੇ ਵੀ ਚਾਨਣਾ ਪਾਵਾਂਗੇ ਹੌਲੀ ਹੌਲੀ। ਪਹਿਲਾਂ ਤੁਸੀਂ ਜਿਹੜਾ ਅਸੀਂ ਆਹ ਦੱਸਿਆ ਇਹ ਡਾਈਜੈਸਟ ਕਰੋ, ਹਜਮ ਕਰੋ ਚਾਹ ਚੁ ਪੀ ਕੇ, ਰੁਕ ਰੁਕ ਕੇ ਦੇਖਿਓ, ਲਗਾਤਾਰ ਨਾ ਦੇਖ ਲਿਓ ਪੋਡਕਾਸਟ ਕਿਤੇ ਤੇ 2 ਦਿਨ ਕਮਲੇ ਹੀ ਹੋ ਕੇ ਬੈਠੋ। ਹੌਲੀ ਹੌਲੀ ਬ੍ਰੇਕਸ ਲੈ ਲੈ ਕੇ ਦੇਖਿਓ ਇਹਨੂੰ। 15 ਮਿੰਟ ਦਾ ਦੇਖ ਲਿਆ, ਫਿਰ ਬ੍ਰੇਕ ਲੈ ਲਈ 15 ਮਿੰਟ ਦਾ, ਫਿਰ ਦੇਖ ਲਿਆ, ਫਿਰ ਦੇਖ ਲਿਆ, ਇਦਾਂ ਕਰਕੇ ਦੇਖੋ, ਫਿਰ ਗੱਲਾਂ ਸਮਝ ਆਉਣਗੀਆਂ ਹੌਲੀ ਹੌਲੀ। ਮੇਨ ਗੱਲ ਚਲੋ ਹਾਸੀ ਤੋਂ ਟਲ ਕੇ ਮੈਂ ਦੱਸਦਾ ਯਾਰ, ਆਹ ਫੀਲਡ ਹੈ ਨਾ ਜਿਹੜਾ ਡਾਟਾ ਐਨਾਲਿਟਿਕਸ, ਡਾਟਾ ਇੰਜੀਨੀਅਰ, ਡਾਟਾ ਸਾਇੰਸ, ਇਹ ਬਹੁਤ ਜਿਹੜਾ ਆਉਣ ਵਾਲਾ ਦੌਰ ਆ ਇਸ ਫੀਲਡ ਦਾ, ਕਿਉਂਕਿ ਚੀਜ਼ਾਂ ਬਹੁਤ ਡਾਟਾ ਡਰਿਵਨ ਹੋ ਰਹੀਆਂ ਨੇ। ਏਆਈ ਦਾ ਯੁੱਗ ਹੈ ਤੇ ਸਾਰਾ ਏਆਈ ਜਿਹੜੀ ਆ ਇਹਦੇ ਤੇ ਬੇਸ ਹੈ। ਡਾਟਾ ਹੋਊਗਾ ਤਾਂ ਏਆਈ ਨੂੰ ਕੁਝ ਸਿਖਾਓਗੇ, ਨਹੀਂ ਹੋਊਗਾ ਤਾਂ ਕਿੱਥੋਂ ਸਿੱਖੂਗੀ ਏਆਈ, ਹਨਾ। ਸੋ ਇਹ ਉਹ ਵੀ ਕੋਡਿੰਗ ਵੀ ਘੱਟ ਚਾਹੀਦੀ ਹੈ, ਪਰ ਜੇ ਤੁਹਾਡਾ ਇੰਟਰਸਟ ਹੈਗਾ ਤੁਸੀਂ ਇਸ ਫੀਲਡ 'ਚ ਵੀ ਆ ਸਕਦੇ ਹੋ। ਪੈਸਾ ਬਹੁਤ ਹੈ, ਪੈਸੇ ਦੀ ਤਾਂ ਕੋਈ ਕਮੀ ਹੈ ਹੀ ਨਹੀਂ, ਪੈਸਾ ਤਾਂ ਭੁੱਲ ਜਾਓਗੇ ਤੁਸੀਂ, ਹੋਰ ਚੀਜ਼ਾਂ ਦੇ ਬੰਦੇ ਦਾ ਦਿਮਾਗ ਹੋ ਜਾਂਦਾ ਵੀ ਹੋਰ ਮੈਂ ਕੀ ਸਿੱਖਾਂ ਬਸ। ਸਹੀ ਹੈ। ਸੋ ਠੀਕ ਹੈ ਵੀਰੇ, ਕਰਦੇ ਹਾਂ ਆਪਾਂ ਸਮਾਪਤੀ। ਅੰਗਦ ਦੁਬਾਰਾ ਤੋਂ ਫਿਰ ਧੰਨਵਾਦ, ਤੇ ਤੁਸੀਂ ਸਾਡੇ ਚੈਨਲ ਨੂੰ ਥੈਂਕ ਯੂ ਸਰ। ਸਬਸਕ੍ਰਾਈਬ ਕਰ ਲਓ ਯਾਰ। ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਦੇਖ ਕੇ ਸਾਈਡ ਤੇ ਹੋ ਜਾਂਦੇ ਹੋ ਸਾਡੇ। ਸਬਸਕ੍ਰਾਈਬ ਕਰ ਲਓ, ਕਮੈਂਟ ਕਰ ਦਿਓ, ਵਧੀਆ ਲੱਗਾ ਹੋਵੇ ਸ਼ੇਅਰ ਕਰ ਦਿਓ, ਗਾਹ ਪਾ ਦਿਓ ਬਸ। ਥੈਂਕ ਯੂ, ਓਕੇ, ਥੈਂਕ ਯੂ ਸੋ ਬਾਏ ਮਚ। ਬਾਏ, ਸਤਿ ਸ਼੍ਰੀ ਟਾਟਾ, ਅਕਾਲ। ਸਤਿ ਸ਼੍ਰੀ ਅਕਾਲ।